और भाई नाश्ता की थी? हाँ कर लिया कहाँ किधर गई फरजाना? वदियों सी हाँ गला खराब होया खला मेरा मेरी बहन, मैं आज फरजाना ना बता, जुकाम ही लग गया। मैं सिरप लाया उसा ते मैं अपनी बहन एक दो ढक्कन लेने ठीक हो जाने, कोई नहीं हाँ मसला बनता। वो मुड़े मौसम चेंज होता पहले तो उसकी वजह तो मुड़ा गले खराब तो जुकाम है चलो सही तो तेन। फरजाना, ओ फरजाना, देखने आनी आई। हाँ जी क्या गला मेरा भी बेड़ा बुड्ढा खड़ोता गल, होया जो इन नवा में दुआ में चा इदुआ में बह जा। नहीं मैं तेन हम आए पानी पीऊ नहीं पानी भी दे पिला, इन्हें चा पिवा तो मैं नहीं पिवा, इन नमाज पा के कपड़े च चेंज करे आ। ओ करवा लेनी है चेंज ते कपड़े ते ओ प्यास दी है मेरे ना गले ने दर्द हुंदी पई है ओ दस्या भाई नु मैं हुन जैसे कि हम बाजार सिरप लेई उसा गया, हकीकत ते दवाइयां ले आउणियां पीने। पी लो पहले पी लो ओ पी ले, नहीं पी बने लो बने पी ले कुछ नहीं, अल्लाह जिंदगी करो। सो बहना तो जड़िया ना बहुत निमाना रिश्ता होंदा है, ये चिड़िया होंदिया ने एक दिन ना उड़ जाना होंदा है। समुड़ बिरावां दे बुए मैं तेरे किधर तो उड़ना मैं तो ताई बैठी हूँ हूँ जी, ये दसो रिश्ता तो एक ना हेलो एक दिन होना है तो करना तेरा क्या करना खैर ही। किसे को नहीं करना मैं बिरा तेरा मैं तो दुआई मंगता रहना, जैसे भी नमाज पढ़ा मैं दुआ मंगना मेरी बहन दे नसीब बच्चे होवन, ते ये भी मंगी दी दुआ पे हर दे बहन बिरा दे नसीब बच्चे होवन। ते मैं कदी कह कर दुआ वो गलत कदी नहीं मंगी, ते मुड़ मेरा तो मुड़ तेन पता जरा किसे कण दुआ चंगी मंगता है ना उन दो खुद दे भी नसीब अच्छे होंदे। अल्लाह माफी दे लेकिन तू कड़ा साढ़े उत्ते बोझ होई बैठी है भी जेड़ा असी तेन हुणे पर ना छड़ी बोझ ही तो हाँ कोई नहीं साढ़े ना उत्ते बोझ कंबली ना सियाणी बोझ आ पर रख जा कुछ होती पई रहती है थोड़ा कौन कोट छड़ा कर कुछ भी नहीं मैं होता, अगे दे कोल नहीं तेरी बैठी रही वंगा हूँ भाई पूछ जी मैं तो लो ना तेरे छल्ले लांदे नहीं नहीं कोई नहीं कुछ भाभी भी नहीं नहीं होता। बस ठीक है तेरे ही नहीं सु नौकरी देनी तो कहीं दी देनी सु। नहीं नहीं कोई मसला ही हाँ मैं नहीं थोड़े तो पहले रोटी भी खवा के हाँ गई बैठ हाँ करन ते को बैठी भी रही हाँ मैं हूं ही अंदर गई तो हाँ सब आ आई जावा ना आखी नहीं वेख्या तुसी कुछ भी नहीं काटी को आया। तो वे तुसी बाहर होंदे हो तानू की पता हो छोरे बार ले भी मैं ही करने नो, तू टूट दी हो मैं आ, तू मेरी बहन ना होना तू मेरा भिरा होना, कल कर दे काम तो संभाले बाहर ले चलो मैं चक्कर आऊं। जी वो तो मुड़ फर्ज आई खैर कोई नहीं दे ए सदा एक नहीं रहते, मौसम होंगे रब दे हर मौसम रब दा बर्दाश्त करना पड़ता है, जितने भी भाई योजना मेरे से टूरन वास्ते बहुत दिल लाना है लेकिन की करना टूरिंदा ही नहीं मैं गल कीती है वो जड़ी होंगी ना ना ओ रेड़ी जी होंगी पी वाली तो साइड ते लगा होंगे सही करके हाँ वो चलो घर हल्का हल्का लगी बत्ते ते एक आस्ता आस्ता लात लग आई हल्दी भी नहीं काम ही नहीं कर दी हो जासी मैंने इतने दसिया है एक डॉक्टर हो सके भी नाल नाल ना उन्होंने रोज दा देसी अंडा वो उन्होंने ना मैंने कि खवाओ भी ते दूध च फेंट के कालपी निसरी लेके नीम गरम करके उन्होंने मैंने तो उन्होंने आखना भी कोशिश कर भी लत्त बाहर पा ते अल्लाह करसी नहीं पमदा ना
ਹੋ ਜਾਸੀ ਨਾ, ਕਿਸੇ ਡਾਕਟਰ ਨੂੰ ਵਿਖਾ ਪੋਆ। ਜਿਹੜੀ ਹੁੰਦੀ ਨਾ ਮਾਯੂਸੀ, ਉਹ ਗੁਨਾਹ ਹੁੰਦਾ। ਅੱਲਾ ਦੇ ਘਰ ਚ ਆਸ ਲਾਈ ਰੱਖ, ਰੱਬ ਤੇਰਾ ਸੋਹਣਾ ਘਰ ਵੀ ਬਣਾਈ ਸੀ ਨਾ, ਲੱਤਾਂ ਤੋਂ ਟੁਰਨਾ। ਘਰ ਭਾਈ, ਘਰ ਦਾ ਨਾਂ ਨਾ ਲਓ, ਕਿਹਦੇ ਬਣਨਾ ਹੈ ਜਾਂ ਕਾਹ ਕਰਨਾ ਮੇਰੇ ਨਾਲ। ਉਹ ਕੰਬਲੀਏ, ਮੈਂ ਉਤਨ ਤੱਕ ਆਰਾਮ ਪੇ ਖਾਨਾ ਜਿੱਤਾਂ ਤੱਕ ਤੂੰ ਮੇਰੇ ਬੂਹੇ ਤੇ ਬੈਠੀ। ਇਹ ਫਰਜ਼ ਹੈ, ਇਹ ਫਰਜ਼ ਅਦਾ ਕਰਨਾ ਹੁੰਦਾ। ਉਦੋਂ ਨਵੀਂ ਜ਼ਿੰਦਗੀ ਸ਼ੁਰੂ ਹੁੰਦੀ ਇਨਸਾਨ ਦੀ। ਚਲੋ ਤੂੰ ਵੀ ਕੋ ਕੱਪੜੇ ਚੇਂਜ ਕਰ ਲਾ, ਆ ਇੱਕ ਖੱਟੀ ਕੀਤੀ ਹੁੰਦੀ ਹੈ, ਮੈਂ ਉਤਲੀ ਜਾਈ। ਨਾਲੇ ਚਾਦਰ ਵੱਡੀ ਸਾਰਾ ਦਿਨ ਕੰਮ ਵਿੱਚ ਹੁੰਦੀ ਹੈ, ਪਰ ਜਾਈ ਕੀ ਕਰੇ, ਕਦੀ ਅੰਦਰ ਚਲ ਜਾਂਦੀ, ਸਾਰੇ ਕੰਮ ਤੇ ਮੇਰੇ ਸਿਰ ਤੇ, ਤੁਸੀਂ ਵੀ ਤੂੰ ਲੜਦੇ ਰਹਿੰਦੀ ਹੋ ਵੀ ਮੈਨੂੰ ਉਹ ਕੋਈ ਅੱਲਾਮਾ ਦੇ ਪਿਆਰੀ ਕੋਈ ਨਹੀਂ। ਬੜੇ ਬੱਦਲ ਗੜਕਦੇ ਪਏ ਹੁੰਦੇ ਨੇ, ਵਸਦਾ ਕੋਈ ਕੋਈ, ਜਿਤਨਾ ਵੀ ਵਸੇ ਨਾ ਅਖੀਰ ਨੂੰ ਛਿੱਟਕੇ ਨਿਕਲਦੇ ਨੇ, ਅਖੀਰ ਨੂੰ ਖਰੇ ਆਉਂਦੇ ਨੂੰ। ਤੇ ਇਹ ਪਰੇਸ਼ਾਨੀ ਨਹੀਂ ਲੈਣੀ, ਉਹ ਮੈਂ ਇਹਨਾਂ ਨੂੰ ਨਹੀਂ ਛੱਡਣੀ। ਤੇ ਕੋਸ਼ਿਸ਼ ਕੀਤੀ ਕਰ ਸਵੇਰੇ ਨਾ ਬਈ ਸਾਰਿਆਂ ਨਾਲ ਵੀ ਨਮਾਜ਼ ਪੜ੍ਹੀ ਕਰ, ਨਮਾਜ਼ ਇਨਸਾਨ ਤੇ ਲਾਜ਼ਮ ਹੈ। ਮੈਂ ਵੀ ਗਫਲਤ ਕਰ ਜਾਂਦਾ, ਫੇਰ ਗਫਲਤ ਕਰ ਜਾਂਦਾ, ਤੈਨੂੰ ਆਂਦਾ ਰਹਿੰਦਾ ਆਪ ਕਿਸੇ ਪੜ੍ਹਦਾ, ਪਰ ਇਹਨੂੰ ਮਾਰੋ ਸਰੋੜ ਆਪ ਖਲੋ ਰਹਿੰਦਾ। ਇਹਨੂੰ ਟੁੱਕੋ ਸ਼ੁਕਰ ਗਤੇ ਕੋਈ ਨਾ, ਰੋਟੀ ਪਾਈ ਪਾਈ ਹੈ ਰੋਟੀ ਇੱਕ, ਇਹਨੂੰ ਲਾਜ਼ਮੀ ਗਤੇ ਕਰ। ਇਹ ਵੇਖਣਾ ਹੁਣ ਇਹ ਨਾਂਦੀ ਤੇ ਜ਼ਬਾਨ ਕੋਈ ਨਹੀਂ ਜਿਹਨੇ ਮੰਗਣਾ ਇਹਨੇ ਬਸ ਟੁੱਕੋਰ ਦੇ, ਤੇ ਨਾਂਦੀ ਇਸ ਦੀ ਕੋ ਕੁੱਤੇ ਦੀ ਤੇ ਬਿੱਲੀ ਦੀ ਰੱਬ ਜਲਦੀ ਸੁਣਦੇ। ਨਹੀਂ ਮੈਂ ਪੈਨੀ ਹੈ ਰੋਟੀ ਉਹਦੀ ਬੱਕਰੀ ਪਕਾਈ। ਹਾਂ ਰੋਟੀ ਛੋਟੀ ਉਹਨਾਂ ਨੂੰ ਕੁੱਤੇ ਨੂੰ ਗਤੀ ਕਰੋ। ਕਿਹਦੇ ਜਾਊਗਾ ਭਾਈ ਅੱਜ, ਦਿਲ ਤਹਾ ਮੈਂ ਇੱਥੇ ਫੈਤਾ ਡਾਣਾ ਵਗ ਜਾਂਦੂ। ਜੇ ਮੈਂ ਅੱਜ ਰਹਿ ਗਿਆ ਮੇਰਾ ਕੁੱਲਾ ਤੂੰ ਰਹਿ ਗਿਆ, ਤੇ ਮੁੜ ਮੈਂ ਝਾੜੀਏ ਤੋਂ ਵੀ ਰਹਿ ਜਾ ਜਾਣਾ, ਮੂੰਹ ਤੇ ਆ ਮੂੰਹ ਤੇ ਜਵੀ ਕੋਈ ਨਹੀਂ ਆਇਆ। ਜੇ ਅੱਜ ਮੈਂ ਕੁੱਲਾ ਤੋਂ ਵੀ ਰਹਿ ਗਿਆ ਤੇ ਮੈਂ ਝਾੜੀਏ ਤੋਂ ਵੀ ਰਹਿ ਜਾਣਾ। ਨਹੀਂ ਤੁਸੀਂ ਵਗ ਜਾਓ। ਹਾਂ ਨਿਕਲਦਾ ਤੇ ਮੁੜ ਬਹਿਣ ਦਾ ਖਿਆਲ ਹੁੰਦਾ, ਤੇ ਮੈਂ ਬਹਿਣ ਤੁਹਾਡੀ ਜਿੱਥੇ ਬੈਠੀ ਹੋਈ ਤਾਂ ਹੀ ਬੈਠੀ ਹੋਈ, ਮੈਂ ਦੇ ਕੋਲ ਆ, ਤੁਸੀਂ ਹੋ ਜਾਓ ਜਾ ਕੇ, ਮੈਂ ਹੁਣ ਨਹੀਂ ਜਾ ਸਕਦਾ। ਤੁਸੀਂ ਵਗ ਜਾਓ, ਹੋਏ ਮੈਂ ਮੁੜ ਉਹਨਾਂ ਨੂੰ ਵੀ ਚੰਗਾ ਲੱਗ ਸੀ ਵੀ ਆ ਗਿਆ ਨਾ ਜਾਸ। ਚਲੋ ਮੈਂ ਮੁੜ ਹੋਈ ਆ, ਹੋਈ ਆ ਤੁਸੀਂ ਜਾਓ ਜਲਦੀ ਆ। ਸਫਤ ਕੋਈ ਨਹੀਂ ਚਿੱਟਾ ਦੋਤਾ ਦੋਤਾ ਕੋਈ ਨਹੀਂ, ਆਜ ਕੱਪੜੇ ਧੋਵਣੇ ਜੇ ਤੁਸੀਂ ਆਜ ਵਿਆਹ ਨਾ ਮੋਨ ਤੋਲੇ। ਸਫਾ ਤੇ ਸੋਟੀ ਇਹ ਸਾਡੇ ਸਿਆਣੇ ਆ ਗਏ ਨੂੰ ਇਹ ਚੰਗਾ ਹੁੰਦਾ ਹੈ। ਸਫਾ ਤੋਂ ਆ ਕਿਦੀ ਬਾਰਿਸ਼ ਹੋਈ ਤਾਂ ਕੋਈ ਕੰਮ ਆ ਗਿਆ, ਸੋਟੀ ਹੱਥੇ ਚੋ ਕੁੱਤਾ ਛੁੱਤਾ ਨਹੀਂ ਪਾਉਂਦਾ ਰਾਹ, ਸੌ ਗੱਲ ਬਾਤ ਹੋ ਜਾਂਦੀ। ਇਹ ਗਫਲਤ ਨਾ ਕਰੀ ਹੁਣ। ਚਲੋ ਛੋਰੇ ਮੈਂ ਮੁੜ ਮੁੜ ਵੀ ਆ। ਨਹੀਂ ਭਾਈ ਤੁਸੀਂ ਟੈਨਸ਼ਨ ਨਾ ਲਓ, ਮੈਂ ਟੈਨਸ਼ਨ ਰਹਿਣੀ ਹੈ ਜਿਤਨੀ ਦੇਰ ਮੈਂ ਬਾਣਾ, ਮੈਂ ਟੈਨਸ਼ਨ ਰਹਿਣੀ ਹੈ ਕਿ ਮੇਰੀ ਬਹਿਣ ਕਾ ਸ਼ਖਤ ਦੀ ਕਾਈ ਨਾ ਭਰਜਾਈ ਹੈ, ਤੁਹਾਡੇ ਤੋਂ ਦੇਰ ਭਰਜਾਈ ਖਿਆਲ ਰੱਖਦੀ ਹੈ, ਇਹ ਤਾਂ ਆਂਦੇ ਪਤਾ ਨਹੀਂ ਖਿਆਲ ਹੀ ਨਹੀਂ। ਅੱਛਾ ਮੈਂ ਸਿਰਪ ਲਈ ਆਉਂਸਾਂ ਤੇ ਉੱਥੇ ਮੈਂ ਰੱਖੇ ਨੀ ਮਿੱਠੇ, ਉਹ ਇਹਨੇ ਕੱਟ ਕੇ ਦੇਵੀ ਹੈ ਇਹਦੇ ਵਾਸਤੇ। ਚੰਗੇ ਠੀਕ, ਚਲੋ ਠੀਕ।
ਅਸਾਂ ਬੰਦਿਆਂ ਦਾ ਵੀ ਕੋਈ ਨਹੀਂ ਦੀਨ ਇਮਾਨ। ਸਿਆਲਾ ਹੋਵੇ ਤਾਂ ਅਸੀਂ ਆਉਂਦੇ ਹਾਂ, ਉਨਾਲਾ ਆਵੇ ਤੇ ਜੇ ਉਨਾਲਾ ਆਇਆ ਤਾਂ ਹੁਣ ਸੇਖ ਤੂੰ ਜਿੰਦ ਪਈ ਨਿਕਲਦੀ ਹੈ। ਹਵਾ ਤਾਂ ਉੱਕਾ ਹੀ ਮੁੜੋ ਲੁੱਕ ਗਈ ਹੋਈ ਹੈ, ਪਰ ਪਤਾ ਨਹੀਂ ਇੰਨਾ ਹੀ ਪਾਤਰ ਵੀ ਹਲਦਾ ਪਿਆ, ਪਰ ਮੋੜ ਵੀ ਅੱਲਾ ਵਾਰਿਸ ਹੈ। ਪਰ ਅੱਜ ਦੀ ਗਰਮੀ ਜੇ ਬੰਦਾ ਨਾ ਪਚਾ ਜਾਵੇ ਤਾਂ ਠਾਠ ਕਿਵੇਂ ਪਚਾਵੇ? ਮਾਮਾ ਜੀ ਔਰ ਤਕੜੋ ਕੇ ਫਿਰ ਟੋਕੇ ਬਾਹੋ, ਅਸੀਂ ਪਤਾ ਲੱਗੇ ਬਈ ਉਹਨੂੰ ਪਤਾ ਹੀ ਕੋਈ ਨਹੀਂ ਵੀ ਗਰਮੀ ਕਿਹਦੇ ਹੈ ਤੇ ਕਿਹਦੇ ਨਹੀਂ। ਫਿਰ ਤਾਂ ਉਹ ਤਾਂ ਪਤਾ ਲੱਗਣਾ ਬਈ ਗਰਮੀ ਹੈ। ਕਰਮਾਲਾ ਗਿਆ ਹਾਈਆ ਪਤਾ ਕਰੇ, ਅੱਲਾ ਕਰੇ ਉਹਦੀ ਨੌਕਰੀ ਲੱਗ ਜਾਵੇ। ਜਿਹੜੀ ਮੇਰੀ ਸ਼ੁਰੂ ਤੋਂ ਖਵਾਇਸ਼ ਆ ਨਾ, ਬਿਸਮਿਲਾ ਬਿਸਮਿਲਾ ਬਿਸਮਿਲਾ, ਮੇਰਾ ਪੋਤਰਾ ਆ ਗਿਆ। ਬਾਬਾ ਠੀਕ ਹੋ? ਹਾਂ ਠੀਕ ਹੈ ਮੇਰਾ ਬਾਬਾ, ਨਾ ਸੱਜਾ ਕਾ ਮੈਨੂੰ ਪਿਓ ਸੱਜਾ ਕਾ, ਮੈਂ ਤੈਨੂੰ ਨਿੱਕੇ ਜਿਹੇ ਨੂੰ ਪਾਲ ਕੇ ਕਮਲਿਆ ਲਾਇਆ ਆਂਦਾ ਤੇ ਮੈਨੂੰ ਵੀ ਸ਼ੌਕ ਆਉਂਦੀ ਕਿ ਮੈਨੂੰ ਪਿਓ ਸੱਦੇ। ਠੀਕ ਹੈ ਜੀ, ਅੱਬੂ ਜੀ ਸੱਦ ਲਿਆ ਕਰ। ਹਾਂ ਸ਼ਾਬਾਸ਼ ਸ਼ਾਬਾਸ਼ ਮੇਰੇ ਪੁੱਤ। ਤੇ ਮੈਂ ਨਾ ਹੁਣ ਇਸ ਇੰਤਜ਼ਾਰ ਵਿੱਚ ਬੈਠਾ, ਮੋਟਰ ਵਾਲ ਮੈਂ ਕੋਈ ਨਹੀਂ ਗਿਆ, ਚਲੋ ਪਾਣੀ ਅਗਾਂ ਵੰਨਾ ਛੋੜ ਦਿੱਤਾ ਤੇ ਮੈਂ ਕਿਹਾ ਮੇਰਾ ਪੁੱਤ ਰਮਦਾ ਨਾ, ਨੌਕਰੀ ਦਾ ਸੁਣਾ ਨੌਕਰੀ ਦਾ ਕੀ ਹਰ ਗਿਆ ਹਰ ਗੱਲ ਤੂੰ ਕੀ ਹੋਇਆ ਕੀ ਬਣੇ? ਬਸ ਮੇਰਾ ਸੋਚ ਹੀ ਨਾ ਆ ਸਕਦਾ, ਜਿਤਨੀ ਮਿਹਨਤ ਕੀਤੀ ਹੈ ਮੈਂ ਉਸਦਾ ਅਜਰ ਹੀ ਨਹੀਂ ਮਿਲਿਆ ਮੈਨੂੰ। ਹੋਏ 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 ਹੋਏ, ਤੇ ਜਿਹੜੀਆਂ ਮੈਂ ਮਿਹਨਤਾਂ ਕੀਤੀਆਂ ਧੱਕੇ ਲਏ, ਮੇਰਾ ਤਾਂ ਫਜ਼ੂਲ ਗਿਆ ਮੇਰਾ ਪੁੱਤ। ਇਹ ਤੁਹਾਡੀ ਤੇ ਮੇਰੀ ਗੱਲ ਹੋਈ ਹੋਈ ਆ ਨਾ ਬਈ, ਜੇ ਅਗਰ ਮੈਨੂੰ ਨੌਕਰੀ ਲੱਭ ਗਈ ਤਾਂ ਮੁੜ ਛੋਕਰੀ ਲੱਭਣੀ ਹੈ। ਹਾਂ ਮੈਂ ਗੱਲ ਕੀਤੀ ਆ, ਬਤੇ ਨੌਕਰੀ ਜੇ ਫਿਰ ਲੱਭ ਗਈ ਉਸ ਵੇਲੇ ਮੈਂ ਤੇਰਾ ਰਿਸ਼ਤਾ ਕਰਾਈ ਸੰਗੇ ਆ। ਨੌਕਰੀ ਵੀ ਗਈ ਤੇ ਛੋਕਰੀ ਵੀ ਗਈ, ਮੁੜ ਦੋ ਨੁਕਸਾਨ ਹੋ ਗਏ ਮੇਰੇ ਤਾਂ। ਇਹ ਹੁਣ ਇਹ ਤਾਂ ਗੱਲ ਇਵੇਂ ਹੀ ਬਣ ਗਈ ਤੇ ਕੀ ਹੋਇਆ ਉਹਨਾਂ ਕੀ ਆਖਿਆ ਕੀ ਹੈ? ਤੇ ਮੈਂ ਅਜੇ ਆਖਿਆ ਦੋ ਸਾਲ ਹੋਰ ਪੜ ਲਾ ਮੇਰਾ ਪੋਤਰੋ, ਦੋ ਸਾਲ ਆਖਿਆ ਦਮੀ ਆਪਣਾ ਬੈਗ ਸ਼ੈਗ ਚਾਹ ਕੇ ਤੇ ਆ ਜਾਵੀਂ ਡਿਊਟੀ ਤੇ। ਹਾਂ ਮੇਰਾ ਬਖਤਾ ਵਾਲਾ ਪੋਤਰੋ, ਮੈਂ ਆਨਾ ਕਿ ਮੇਰਾ ਪੁੱਤ ਏਡਾ ਬਖਤਾ ਵਾਲਾ ਹੈ, ਤੈਨੂੰ ਨਾ ਕਿਵੇਂ ਹੋ ਸਕਦੀ ਹੈ? ਤੁਸੀਂ ਹੁਣ ਪਰੇਸ਼ਾਨੀ ਜਿਹੜੀ ਹੈ ਨਾ ਉਹ ਲੈਣੀ ਬੰਦ ਕਰੋ, ਹੁਣ ਸਾਰੀਆਂ ਪਰੇਸ਼ਾਨੀਆਂ ਮੇਰੇ ਗੱਲ ਇਨਸ਼ਾਅੱਲਾ ਤੁਸਾਂ ਉੱਕਾ ਬਖਾ ਕੇ ਤੇ ਰੰਗੀਨ ਮੰਜੀ ਤੇ ਸਿਰਾਣਾ ਸੋਹਣਾ ਫੁੱਲਾਂ ਵਾਲਾ ਉਹ ਲਾ ਕੇ ਟੇਕ ਲਾ ਕੇ ਬੈਠੋ, ਜਿਹੜੇ ਵਿਹਲੇ ਬਾਬੇ ਨੀ ਥੇਂਦੇ ਆਪਣੇ, ਉਹਨਾਂ ਨੂੰ ਤੁਸੀਂ ਆਖਣਾ ਬਈ ਇੱਥੇ ਮੇਰੇ ਕੋਲ ਚਾਹ ਪਾਣੀ ਵੀ ਲੱਭਦਾ ਨੇ ਤੇ ਉੱਕਾ ਐਂ ਕੌੜੇ ਤਮਾਕੂ ਵਾਲਾ ਬਖਾ ਕੇ ਤੁਸਾਂ ਇਹ ਡੇਰਾ ਚਲਾਈ ਰੱਖਣਾ, ਬਾਕੀ ਕੰਮ ਮੈਂ ਜਾਣਾ ਤੇ ਮੇਰਾ ਕੰਮ ਜਾਣਾ। ਮੇਰਾ ਪੁੱਤ ਮੈਨੂੰ ਐਂ ਬਾਹਰ ਛੱਡਣ ਤੇ ਮੈਂ ਤਾਂ ਬਿਮਾਰ ਹੋ ਜਾਣਾ। ਬਿਮਾਰ ਨਾ ਹੋਇਆ ਹੈ ਨਾ, ਉਹਨਾਂ ਦੇ ਨਾਲ ਦੌੜ ਲਾਈ ਐਂ ਜਿਹੜਾ ਨਾ ਉਹ ਹਲਾ ਹਲਾ ਬਾਬੇ ਜੀ ਦੇ ਗੱਲ ਬੇਲੀ ਯਾਰ ਬੇਲੀ ਵੱਜਿਆ। ਨੌਕਰੀ ਕਿਹਦੇ ਵੇਲੇ ਲੱਗੀ ਪੁੱਤ? ਨੌਕਰੀ ਯੂਨੀਅਨ ਕੌਂਸਲ ਏ ਲੱਗ ਗਈ ਹੈ ਆਪਣੀ, ਨਹੀਂ ਭੱਲੋ ਵਾਲੀ ਯੂਨੀਅਨ ਕੌਂਸਲ। ਹਾਂ ਹਾਂ ਉਹਨਾਂ ਦੇ ਵਿੱਚ ਸਰਕਾਰੀ। ਵਾਹ ਵਾਹ, ਉਹ ਤੇ ਤਨਖਾਹ ਕਿਤਨੀ ਹੈ ਉਹਦੀ ਪੁੱਤ? ਤਨਖਾਹ ਸਟਾਰਟਿੰਗ ਤੋਂ ਤਾਂ ਹੁੰਦੀ ਹੈ ਥੋੜੀ 32,000 ਹੈ, ਲੇਕਿਨ ਉਹ ਨਾਲ ਨਾਲ ਹਰ ਸਾਲ ਬਜਟ ਹੈ ਤੇ ਅੱਗੇ ਪਿੱਛੇ ਵੱਧਦੀ ਵੱਧਦੀ ਅਗਾਂਹ ਟੱਪ ਜਾਂਦੀ ਹੈ। ਹਲਾ ਸ਼ੁਕਰ ਹੈ, 2-3 ਮਹੀਨੇ ਜਿਹੜੇ ਆ ਟ੍ਰੇਨਿੰਗ ਸ਼੍ਰੇਨਿੰਗ ਦੇ ਹੁੰਦੇ ਨੇ ਨਾ ਉਹ ਸਿੱਧ ਸੈਲਰੀ ਘੱਟ ਹੁੰਦੀ ਹੈ। ਅੱਲਾ ਕਰੇ ਸੀ ਅੱਲਾ ਪਾਕ ਤੈਨੂੰ ਕਾਮਯਾਬੀਆਂ ਦੇ ਸੀ ਮੇਰਾ ਪੁੱਤ। ਇੱਕ ਵਾਅਦਾ ਪੂਰਾ ਹੋ ਗਿਆ ਉਹ ਮੈਂ ਕਰ ਛੱਡਿਆ, ਤੇ ਦੁਆ ਮੈਂ ਕਰੇ ਸਾਂ ਛੋਕਰੀ ਵਾਲਾ ਤਾਂ ਮੋੜ ਤੋਂ ਕਰਨਾ। ਕਮਲਿਆ ਮੈਂ ਪੜ੍ਹੀ ਲਿਖੀ ਆਪਣੇ ਜਿਵੇਂ ਤੂੰ ਇਹਨੇ ਪੜ੍ਹਿਆ ਲਿਖਿਆ ਨੌਕਰੀ ਵਾਲਾ, ਮੈਂ ਜਿਹੜਾ ਨਾ ਮੈਂ 9ਵੀਂ ਨੌਕਰੀ ਆਈ ਦੌੜਨੀ ਜਿਹੜੀ 16 ਪੜ੍ਹੀ ਹੋਈ ਲੱਭ ਗਈ ਹੈ ਕਿ ਹਾਂ ਲੱਭ ਗਈ ਹੈ, ਤੁਸਾਂ ਬਸ ਜਾ ਕੇ ਯੈਸ ਕਰਨਾ। ਤੂੰ ਮੈਨੂੰ ਉਹ ਘਰ ਦੱਸ, ਤੇ ਇਸ ਸਮੇਂ ਮੈਂ ਸ਼ਾਮੀ ਉਹਨਾਂ ਦੇ ਬੂਹੇ ਤੇ ਬੈਠਾ। ਘਰ ਤਾਂ ਤੁਹਾਡੇ ਅੱਖੀ ਦੇ ਸਾਹਮਣੇ ਰਹਿੰਦਾ, ਤੁਹਾਡੀ ਤਾਕ ਨਹੀਂ ਪਾਉਂਦੀ। ਇੱਥੇ ਸਾਡੇ ਇੱਥੇ ਜੇ ਪੜ੍ਹੇ ਹੋਏ ਪੜ੍ਹੀ ਹੋ ਛੇਰ ਕਾਈ ਨਹੀਂ ਪੜ੍ਹੀ ਹੋਈ ਨੂੰ ਅੱਗ ਲਾਣੀ ਹੈ ਜਿੰਦ ਵਿੱਚ ਹੋਰ ਕੋਈ ਨਾ ਹੋਵੇ।
ਕਿਉਂ ਮੇਰਾ ਪੁੱਤਰ ਵੀ ਪੜਿਆ ਹੋਇਆ, ਮੇਰੀ ਨੂੰਹ ਵੀ ਪੜੀ ਹੋਈ, ਅਸੀਂ ਬਜ਼ੁਰਗਾਂ ਦਾ ਇਤਰਾਮ ਭੁੱਲ ਜਾਂਦੀਆਂ। ਮੈਂ ਉਹ ਵੀ ਵੇਖੀਆਂ ਜਿਹੜੀਆਂ ਬਿਲਕੁਲ ਅਲਿਫ ਬੇ ਵੀ ਨਹੀਂ ਪੜੀ ਹੋਈਆਂ, ਉਹ ਮਾਸ਼ਰੇ ਦੇ ਵਿੱਚ ਮਿਸਾਲ ਬਣ ਗਈਆਂ ਨਾ, ਔਰ ਉਹ ਘਰ ਦੇ ਵਿੱਚ ਇਤਨੀਆਂ ਕਜਾਕ ਤੇ ਇਤਨੀਆਂ ਪੜੀਆਂ ਲਿਖੀਆਂ ਨੂੰ ਭਰਾਂ ਕਰ ਛੱਡਦੀਆਂ, ਔਰ ਇਹਦੀ ਮਿਸਾਲ ਮਰਦ ਵੀ ਐਵੇਂ ਤਰ੍ਹਾਂ ਦੇ। ਅੱਲਾ ਪਾਕ ਸ਼ੌਰ ਬਖਸ਼ਦਾ ਜਿਹਨੂੰ ਸ਼ੌਰ ਬਖਸ਼ ਛੱਡੇ। ਹਾਂ ਪੜ੍ਹਾਈ ਬਹੁਤ ਜ਼ਰੂਰੀ ਹੈ, ਪੜ੍ਹਾਈ ਇਨਸਾਨ ਨੂੰ ਐਵੇਂ ਸਮਝੋ ਇਤਨੀ ਜ਼ਰੂਰੀ ਹੈ ਜਿਵੇਂ ਹਨੇਰੇ ਦੇ ਵਿੱਚ ਰੋਸ਼ਨੀ ਜ਼ਰੂਰੀ ਹੈ। ਹਲਾ ਹਾਂ, ਲੇਕਿਨ ਸ਼ੌਰ ਜਿਹੜਾ ਨਾ, ਸ਼ੌਰ ਬੜੀ ਚੀਜ਼ ਹੈ। ਇਨਸਾਨ ਜੋ ਪ੍ਰੈਕਟੀਕਲ ਜਿਹੜਾ ਹੈ ਨਾ, ਜਿਹੜਾ ਉਹਦੇ ਨਾਲ ਆਪਣੇ ਨਾਲ ਹੁੰਦਾ ਨਾ, ਉਹ ਜਿਹੜਾ ਸਬਕ ਹਾਸਿਲ ਕਰਦਾ ਨਾ, ਉਹ ਕਿਤਾਬਾਂ ਹੀ ਸਬਕ ਹਾਸਿਲ ਕਦੀ ਵੀ ਨਹੀਂ ਹੁੰਦਾ। ਹਾਂ ਪੜ੍ਹਿਆ ਹੁੰਦਾ ਆ ਸੁੱਖ ਤਾਂ ਹੁੰਦਾ ਹੈ, ਜਿੱਥੋਂ ਬੰਦੇ ਨਾ ਪਤਾ ਲੱਗੇ ਅਨਪੜ੍ਹ ਨੂੰ, ਉਹ ਬੰਦਾ ਦੱਸ ਤਾਂ ਲੈਂਦਾ ਹੈ ਨਾ। ਹੁਣ ਮੈਂ ਜੋ ਅਨਪੜ੍ਹ ਆ ਮੇਰਾ ਪੁੱਤ, ਮੈਨੂੰ ਕੀ ਪਤਾ ਬਈ ਇਹ ਕੀ ਹੁੰਦਾ ਕੀ ਨਹੀਂ ਹੁੰਦਾ। ਤੇ ਇੱਥੇ ਸਾਡੇ ਇੱਥੇ ਵਸੇ ਵਿੱਚ ਕਿਹੜੀ ਸਾਡੀ ਬਿਰਾਦਰੀ ਤੇ ਰਿਸ਼ਤਾ ਬੈਠਾ ਜਿਹੜਾ ਆਪਣੀ ਨਹੀਂ ਪ੍ਰੇਮੀ ਦੀ ਭੈਣ ਉਹ ਲੂਲੀ ਬੇੜਾ ਚਬੋੜ ਮੇਰਾ ਪੁੱਤ ਰੋਸਦਾ। ਹੁਣ ਤੂੰ ਤਾਂ ਮੈਂ ਉਹਦੀ ਕਰਸਾ ਜਾਂ ਅਸੀਂ ਕੋਈ ਆਪਣੀ ਕਰਸਾ। ਅੱਛਾ ਬਾਬਾ ਮੈਨੂੰ ਤੁਸੀਂ ਪੜ੍ਹਾਇਆ ਛੜਾਇਆ ਸਾਰਾ ਕੁਝ ਕੀਤਾ, ਇਹ ਮੈਂ ਸ਼ੌਰ ਹਾਸਿਲ ਕੀਤਾ, ਇਸ ਸ਼ੌਰ ਨੂੰ ਮੈਂ ਇਸਤੇਮਾਲ ਕਰਨਾ ਹੈ ਜਾਂ ਮੈਂ ਉਹ ਦਰਿੰਦਗੀਆਂ ਵਾਲੀ ਉਹ ਸੋਚ ਰੱਖਣੀ ਹੈ ਵੀ ਇਹ ਲੂਲਾ ਹੈ, ਇਹ ਕੰਜੋਰ ਹੈ, ਇਹ ਬਗੈਰਤ ਹੈ, ਇਹ ਫਲਾਣ ਹੈ, ਇਹ ਦੀਵਾਨ ਹੈ, ਉਹ ਫਾਲਟ ਹੀ ਕੱਢੀ ਰੱਖਣੇ ਨਾ ਇਨਸਾਨ ਦੇ ਵਿੱਚ। ਮੇਰਾ ਇਹ ਮੇਰਾ ਪੁੱਤ ਇਹ ਦੱਸੋ ਤੁਸੀਂ ਦੁੱਖ ਸੁੱਖ ਤੇ ਵੀ ਜਾਣਾ, ਸ਼ਾਦੀ ਸ਼ੁਦੀ ਤੇ ਵੀ ਜਾਣਾ ਨੇ, ਤੇ ਉਹਨੂੰ ਕਿਵੇਂ ਨਾਲ ਲੈ ਜਾਸੇ, ਉਹਨੂੰ ਚਾਹ ਕੇ ਲੈ ਜਾਸੇ। ਅੱਛਾ ਅੱਛਾ, ਖੁਦਾ ਨਾ ਖਾਸਤਾ ਮੈਂ ਲੁਲਾਵਾਂ ਮੇਰੀ ਤੁਲਾ, ਅੱਲਾ ਨਾ ਕਰੇ, ਅੱਲਾ ਨਾ ਕਰੇ, ਮੇਰਾ ਅੱਲਾ ਨਾ ਕਰੇ, ਤੇ ਮੈਨੂੰ ਕੋਈ ਜਿਹੜਾ ਹੈ ਰਿਸ਼ਤਾ ਦੇਵੇਂ ਲੱਗਿਆ ਆਖਿਆ ਹੈ ਲੁਲਾ ਪਰ ਬੇੜੀ ਪੋੜੋ ਤਾਂ ਤਕਲੀਫ ਹੋਣੀ ਆ, ਜਾਂ ਤੁਸੀਂ ਮੈਨੂੰ ਆਖੋ ਆ ਵੀ ਇਹ ਬੇਕਾਰ ਹੈ ਇਹਨੂੰ ਤਾਂ ਪਰੰਪਰਾ ਜਿਹੜਾ ਹੈ ਦਫਾ ਕਰ ਛੱਡੋ। ਨਹੀਂ ਅੱਲਾ ਨਾ ਕਰੇ ਮੇਰਾ ਪੁੱਤਰ, ਇਹ ਕਿਹੋ ਜਿਹੀ ਗੱਲਾਂ ਕਰਿੰਦਾ ਪਿਆ ਤੇ ਮੁੜ ਉਹ ਵੀ ਕਿਸੇ ਦੀ ਔਲਾਦ ਹੈ ਤੇ ਧੀ ਹੈ, ਇਹ ਅੱਲਾ ਪਾਕ ਦੇ ਵੱਸ ਹੈ ਇਨਸਾਨ ਨੂੰ ਜੋ ਦੇਵੇ ਜਾਂ ਲੈ ਲਵੇ, ਇਹ ਸਾਰਾ ਕੁਝ ਅੱਲਾ ਦੀ ਦੇਣ ਹੈ। ਅਸੀਂ ਅੱਜ ਸਲਾਮਤ ਬੈਠੇ ਹਾਂ, ਮੈਂ ਜਾਂਦਾ ਜਾਂ ਤੁਸੀਂ ਜਾਂਦੇ ਹੋ, ਕਿਤੇ ਐਕਸੀਡੈਂਟ ਹੋ ਜਾਂਦਾ, ਕੋਈ ਚੀਜ਼ ਖਰਾਬ, ਬਾਜ਼ੂ ਤਰੁੱਟ ਜਾਂਦਾ ਹੈ, ਲੱਤ ਖਰਾਬ ਹੋ ਜਾਂਦੀ ਹੈ, ਅੱਖ ਖਰਾਬ ਹੋ ਜਾਂਦੀ ਹੈ, ਤੇ ਦੁਨੀਆਂ ਹੈ, ਦੁਨੀਆਂ ਦੇ ਵਿੱਚ ਸਾਰਾ ਕੁਝ ਚੱਲਦਾ ਰਹਿੰਦਾ, ਕਿ ਆਪਾਂ ਅੱਜ ਜਿਹੜੇ ਹੈ ਨਾ ਉਹਨਾਂ ਨੂੰ ਮੁੜ ਛੱਡ ਛੱਡਦੇ ਹਾਂ ਜਾਂ ਪਿੱਛਾ ਕਰ ਛੱਡਦੇ ਹਾਂ। ਬਲਕਿ ਮੈਂ ਤੇ ਆਖਸਾਂ ਇਹੋ ਜਿਹੀ ਔਰਤ ਨਾਲ ਸ਼ਾਦੀ ਕਰਨਾ ਅੱਲਾ ਪਾਕ ਨੂੰ ਰਾਜ਼ੀ ਕਰਨ ਵਾਲੀ ਗੱਲ ਹੈ, ਔਰ ਅੱਲਾ ਪਾਕ ਇਹੋ ਜਿਹੇ ਨਾਲ ਸ਼ਾਦੀ ਅਗਰ ਇਨਸਾਨ ਕਰੇ ਨਾ ਜਾਂ ਉਹਨੂੰ ਅਪਣਾਵੇ ਜਾਂ ਉਹਨੂੰ ਸਹਾਰਾ ਦੇਵੇ ਤੇ ਅੱਲਾ ਪਾਕ ਨੂੰ ਰਾਜ਼ੀ ਹੁੰਦਾ। ਅਈਓ ਤਾਂ ਪੜ੍ਹਿਆ ਲਿਖਿਆ ਦਾ ਅਜ਼ਾਬ ਹੋਇਆ, ਨਵੀਂ ਨਵੀਂ ਪੜ੍ਹਾਈ ਕੀਤੀ ਰੱਖੀ, ਆਪਣੀ ਜ਼ਿੰਦਗੀ ਨੂੰ ਨਾ ਵੇਖਿਆ। ਜਿਹੜੇ ਪੜ੍ਹੇ ਲਿਖਿਆ ਦੇ ਅਜ਼ਾਬ ਹੁੰਦੇ ਨੇ ਉਹ ਪਤਾ ਕੀ ਕਰਦੇ ਨੇ, ਆਹ ਬੁੱਢਾ ਹੋ ਗਿਆ, ਇਹ ਉੱਕਾ ਛਿੱਕਦਾ, ਇਹਦੀ ਬਰਮਾਤ ਆਉਂਦੀ, ਇਹਨੂੰ ਖਾ ਗਮ ਦੀ ਪਈ, ਇਹਨੂੰ ਚਾਹ ਕੇ ਬਾਹਰ ਵਗਾਓ, ਇਹਦੀ ਮੰਜੀ ਪਰਾਂ ਜਾਨਵਰਾਂ ਕੋਲ ਸੱਟੋ, ਇਹਨੂੰ ਐਂ ਕਰੋ, ਫਲਾਣ ਕਰੋ, ਦੀਵਾਨ ਕਰੋ, ਤੇ ਮੈਂ ਅਲਹਮਦੁਲਿਲਾ ਮੈਨੂੰ ਇਹ ਅੱਲਾ ਪਾਕ ਸ਼ੌਰ ਦਿੱਤਾ, ਤੇ ਮੈਂ ਤੁਹਾਨੂੰ ਪਿਆਨਾ ਕਿ ਤੁਸੀਂ ਚਾਰ ਆਪਣੇ ਜਿਹੜੇ ਬੇਲੀ ਜਿਹੜੇ ਉਹਨਾਂ ਦੀ ਪਾਵੋ, ਸਾਰਾ ਕੁਝ ਕਰੋ, ਤੁਸੀਂ ਟਿਕ ਕੇ ਇੱਥੇ ਬੈਠੇ ਰਹੋ, ਮੈਂ ਜਾਣਾ ਮੇਰਾ ਕੰਮ ਜਾਣੇ, ਮੈਂ ਕੰਮ ਕੀਤੀ ਵਸਾਂ ਗਿਆ। ਤੇ ਐਵੇਂ ਤਰ੍ਹਾਂ ਉਹ ਵੀ ਜਿਹੜਾ ਨਾ ਉਹਨਾਂ ਦੀ ਧੀ ਹੈ, ਉਹਨੂੰ ਜਿਸ ਵੇਲੇ ਨਾ ਦਰਦੇ ਉਸੇ ਨੂੰ ਬੰਦੇ ਤੇ ਨਾ ਲੈਂਦੇ ਉਸੇ ਨੂੰ, ਜਾਂ ਉਹਨਾਂ ਦੇ ਜ਼ਹਿਨ ਜਾਂਦੀ ਹੋਣੀ ਵੀ ਸਾਡੀ ਧੀ ਆਪਾਂ ਆ ਜੇ, ਹਾਂ ਪ੍ਰੇਮੀ ਸ਼ੋਦਾ ਸੋਚਦਾ ਹੋਣਾ ਵੀ ਮੇਰੀ ਭੈਣ ਜਿਹੜੀ ਹੈ ਉਹ ਮਜ਼ਦੂਰ ਹੈ ਤੇ ਲੈਂਦਾ ਹੀ ਕੋਈ ਨੀ ਰਿਸ਼ਤਾ, ਉਹਨਾਂ ਦੇ ਦਿਲ ਤੇ ਕੀ ਗੁਜ਼ਰਦੀ ਉਸ ਸੀ, ਤੇ ਅੱਲਾ ਪਾਕ ਮੁੜ ਨਾਰਾਜ਼ ਸਾਡੇ ਉੱਤੇ ਹੋਣਾ ਜਾਂ ਨਹੀਂ ਹੋਣਾ।
ਹਾਲਾ ਠੀਕ ਹੈ ਮੇਰਾ ਪੁੱਤ, ਜਿਵੇਂ ਤੂੰ ਆਂਦਾ ਪਿਆ ਨਾ ਇਵੇਂ ਉਸੇ ਉਹ ਅਛੂਏ ਦਾ ਰਿਸ਼ਤਾ ਮੈਂ ਜਾ ਮੰਗਦਾ। ਮੋਢਾ ਸਿੰਘ ਤੁਸੀਂ ਮੰਗੋ ਰਿਸ਼ਤਾ, ਤੇ ਹੁਣ ਇਹਦਾ ਜਾਮਣਾ ਕਦੋਂ ਆਣਾ ਨੌਕਰੀ ਤੇ? ਨੌਕਰੀ ਤੇ ਮੈਂ ਅਗਲੇ ਹਫ਼ਤੇ ਨਿਕਲ ਜਾਣਾ, ਛੇ ਦੇ ਸਾਡੇ ਕੋਲ ਪਏ। ਤੁਸੀਂ ਜਾਓ, ਮੈਂ ਹੁਣ ਨਾ ਛਾਲਵਾਂ ਮੋਟਰ ਚੱਲੀ ਹੋਈ ਨਾਲ ਆ ਮੇਰਾ ਪੁੱਤ, ਤੇ ਇਹ ਅੱਜ ਹੀ ਤੁਸੀਂ ਜਾਓ। ਚਲੋ ਨਾ ਦੱਸੋ ਬਈ ਹੁਣ ਦੀ ਨੌਕਰੀ ਲੱਗ ਗਈ ਹੈ ਬਈ ਹੁਣ ਉਹ ਵਿਹਲਾ ਕੋਈ ਨੀ ਰਿਹਾ, ਇਨਸ਼ਾਅੱਲਾ ਉਹ ਖੁਸ਼ ਹੋ ਸੇ ਤੇ ਅੱਲਾ ਦੀ ਜ਼ਾਤ ਸਾਥ ਤੇ ਖੁਸ਼ ਹੋ ਸੇ। ਚਲੋ ਠੀਕ ਹੈ, ਮੈਂ ਮੇਰਾ ਪੁੱਤ ਜਾਣਾ। ਠੀਕ ਹੈ ਤੇ ਆ ਕੋਈ ਥਾਂ ਮੇਰੇ ਕੋਲ ਚਾਰਜਰ ਜਿਹਾ ਕੋ ਸੱਟ ਗਿਆ, ਇੱਕ ਲੁੱਟ ਛੋਰ ਵੀ ਸੱਚਾ ਬਈ, ਜੇਕਰ ਉਹ ਸਾਕ ਲਵਾਂ ਤਾਂ ਦੋ ਮੁਰਬੇ ਪਹੁੰਚਦੇ, ਇੱਕ ਮੁਰਬਾ ਉਹਦਾ ਬਿਰਾ ਦਾ ਤੇ ਇੱਕ ਉਹਦੀ ਭੈਣ ਦਾ। ਇਹਦਾ ਮਤਲਬ ਹੈ ਕਿ ਉਹ ਰਿਸ਼ਤਾ ਲਵਾਂ ਤਾਂ ਮੁਰਬਾ ਪਹੁੰਚਦਾ ਵੀ ਨਾਲ ਆਉਂਦਾ। ਸ਼ਾਬਾ ਅਮਨ ਸ਼ੇਰ ਸ਼ਾਬਾ, ਤੂੰ ਇਵੇਂ ਨੂੰ ਮੈਨੂੰ ਤੋਂ ਸਮਝ ਆਇਆ, ਪਰ ਮੈਂ ਵੀ ਬੂੜਾ ਬੰਦਾ, ਮੈਂ ਵੀ ਨਿਚੋੜ ਤੇ ਅਪੇੜ ਗਿਆ, ਜੇ ਮੁਰਬਾ ਪਹੁੰਚਦਾ ਉਹ ਜੁੜ ਜਾਵੇ ਤਾਂ ਸਾਰੀ ਜ਼ਿੰਦਗੀ ਬਿਸ਼ੱਕ ਠਿੱਕ ਕੇ ਦਿੱਤੀ ਰੱਖੋ, ਮੀਆਂ ਬੀਵੀ ਬਾਹ ਕੇ ਖਾਂਦੇ ਰਹੋ, ਇੱਕ ਨੁਕਲਾਣੀ ਰੱਖ ਲਓ ਤੂੰ ਨੌਕਰੀ ਤੇ। ਕਰਮਾ ਵਾਲੀ ਫੋਨ ਹੀ ਕੋਈ ਨੀ ਚੇਂਦੀ ਪਈ, ਪਤਾ ਨੀ ਕਿਤੇ ਮਸਰੂਫ ਹੋਵੇ। ਨੋਕੀਆ ਉਹ ਨੋਕੀਆ ਹੋਰ ਆਵੇ ਨਾ। ਹਾਂਜੀ ਭਾਈ, ਆ ਦੇਣ ਸਲਾਹ, ਘਰ ਤੂੰ ਵੀ ਲੈ ਲੈਣੀ ਚਾਹੀਦੀ ਏ, ਤੇ ਤੂੰ ਤਾਂ ਮੁੜ ਮੇਰਾ ਸੱਕਾ ਵਿਰਾਹ ਹੋਇਆ ਤੇ ਹੋਇਆ ਨਿੱਕਾ ਤੇ ਪਿਆਰਾ ਵੀ ਬਹੁ ਹੋਇਆ। ਇਹ ਤਾਂ ਗੱਲ ਹੈ, ਤੇਰੇ ਨਾਲ ਇੱਕ ਸਲਾਹ ਕਰੂੰ ਆਮ ਖੈਰ ਦੀ, ਜਿਵੇਂ ਸੋਹਣੀਆਂ ਸੋਹਣੀਆਂ ਜੁਗਤਾਂ ਮੈਂ ਰਹਿੰਦਾ ਹੈ ਨਾ, ਐਵੇਂ ਸਲਾਹ ਵੀ ਮੈਨੂੰ ਸੋਹਣੀ ਜਿਹੀ ਤੇ ਚੰਗੀ ਜਿਹੀ ਦੇਵੀ। ਬੇਫਿਕਰ ਹੋ ਜਾਓ ਭਾਈ, ਜੇ ਮੇਰੇ ਵੱਸ ਦੀ ਹੋਈ ਤਾਂ ਮੈਂ ਚੰਗਾ ਮਸ਼ਵਰਾ ਦੇਸਾਂ। ਤੇ ਉਹ ਰਾਗੇ ਰੇ ਉਹ ਬਾਓ ਪਿੱਛਾ ਡਾਨਾ ਜੀ ਭਾਈ, ਗੱਲ ਇਹ ਬਈ ਤੂੰ ਨੀ ਚਾਹੁੰਦਾ ਬਈ ਮੈਂ ਹੁਣ ਸ਼ਾਦੀ ਕਰ ਲਵਾਂ? ਮੈਂ ਤਾਂ ਚਾਹੁੰਦਾ ਤੁਹਾਨੂੰ, ਤੁਸੀਂ ਆਉਂਦੇ ਹੋ ਇੱਕ ਮਿੰਟ ਠਹਿਰ ਜਾ, ਸਬਰ ਕਰ, ਕੁਝ ਬਣਾਵਣ ਦੇ ਜੇ ਤੇ ਵੋ, ਆਪਣੀਆਂ ਟੰਗਾਂ ਤੇ ਮੈਨੂੰ ਖਲੋਵਣ ਦੇ, ਤੁਸੀਂ ਆਉਂਦੇ ਹੋ ਮੈਂ ਤਾਂ ਆਉਂਦਾ ਬਈ ਤੁਸੀਂ ਅੱਜੋ ਹੀ ਪੜਨੇ ਹੋ। ਕਮਲਿਆ ਅੱਗੇ ਤਾਂ ਮੈਂ ਆਉਂਦਾ ਆਮਨਾ ਆਪਣੇ ਪੈਰਾਂ ਤੇ ਖਲੋਵਣ ਦੇ, ਤੇ ਹੁਣ ਜੇ ਸਮੇਂ ਪਰ ਜਿਸ ਵੇਲੇ ਮੈਂ ਪਰਦੀ ਜਾਵਣਾ ਹਲਾ ਪੈਰਾਂ ਤੇ ਤਾਂ ਮੈਂ ਖਲੋ ਰਹਿਣਾ ਹੋਇਆ। ਕੋਈ ਪਸੰਦ ਤਾਂ ਨਹੀਂ ਆ ਗਈ? ਪਸੰਦ ਤਾਂ ਹੈ ਹਲਾ, ਕਿਹੜੀ? ਆ ਪ੍ਰੇਮੀ ਵੇਦਾ ਪਿਆ ਹਾਂ, ਉਹਦੀ ਭੈਣ ਨਹੀਂ ਬੈਠੀ ਜਵਾਨ ਹੋ ਓਏ, ਉਹ ਤਾਂ ਲੁੱਲ ਨਹੀਂ ਹੈ ਓਏ, ਉਹਦੇ ਮੁਥਾਜੀ ਵਾਲੂ ਵੀ ਖੀਵੇ ਨਾ, ਉਹ ਮੁਥਾਜੂ ਹੈ ਤਾਂ ਮੋੜ ਜ਼ਿੰਦਗੀ ਗੋਲ ਕਰਨੀ ਹੈ। ਨਾ ਨਾ ਭਾਈ ਜਾਣ ਦੋ, ਇਹਦੇ ਨਾਲ ਤਾਂ ਕਦੇ ਤੁਸੀਂ ਨਾ ਹੀ ਕਰੋ ਸ਼ਾਦੀ ਤੱਕ, ਉਹ ਥੋੜਾ ਜਿਹਾ ਲੰਮਾ ਧਿਆਨ ਮਾਰੋ। ਕਈ ਗੱਲ ਆਈਏ ਜ਼ਿਹਨ ਵਿੱਚ, ਕੋ ਚੋਖੜੀ ਬੋਏ ਉਹਦੇ ਵਿਆਹ ਦੇ ਨਾ, ਹੋਰ ਤਾਂ ਮੈਂ ਬੋਏ ਸਿਆਣਾ ਤਾਂ ਤੂੰ ਹੈ, ਓਏ ਅਸਾਂ ਉਹਨੂੰ ਕੀ ਕਰਨਾ ਹੈ, ਜਿਸ ਵੇਲੇ ਪਰਨਾ ਕੇ ਲਾ ਜਾਂਦੀ ਹਲਾ ਬੋਏ ਉਹਦੇ ਕੋਲ ਕਰਵਾਈ ਸਾਂ ਆਪਣੇ ਨਾ, ਦੋਵੇਂ ਮੁਰੱਬੇ ਪ੍ਰੇਮੀ ਤੇ ਦੋਵੇਂ ਮੁਰੱਬੇ, ਇੱਕ ਮੁਰੱਬਾ ਹੀ ਉਹਦਾ ਪ੍ਰੇਮੀ ਦਾ ਤੇ ਇੱਕ ਮੁਰੱਬਾ ਉਹਦੀ ਬਹਿਣ ਦੇ ਹਿੱਸੇ ਚੰਦੇ। ਮੁਰ ਭਾਈ ਮੇਰੀ ਸਲਾਹ ਹੈ ਤੁਸੀਂ ਕਰ ਲਿਓ ਨਿਕਾ, ਠੀਕ ਹੈ ਜਲੇ ਬੋਨਾ ਹੋ ਗਈ ਤਰਾਗ ਦੇ ਸਟੈਪ ਜਾ ਸਟੈਪ, ਤੁਸੀਂ ਨਵੀਂ ਸ਼ਾਦੀ ਕਰ ਲਵਿਆ, ਤਲਾਕ ਕੇ ਦੇਣੀ ਹੈ ਗਾਰੇ ਚ ਵਧੀਰਾ ਸੀ ਕੇ ਮੰਜੀ ਤੇ ਪਿਆ ਰਾਣਾ ਇਸੋਂ। ਹਾਂ ਉਹ ਨਾ ਉਸ ਕੜਾ ਬਜਣਾ ਤੇਰੇ ਵਾਲੇ ਤੇਨ ਮਾਰਨ ਬਜਣਾ, ਹਾਂ
ਤੇ ਸ਼ਾਦੀ ਮੁੜ ਗਈ, ਤੇਰਾ ਵੀਰਾ ਆਪਣੀ ਪਸੰਦ ਦੀ ਵੀ ਕਰਸੀ ਗਿਆ। ਇਹ ਤਾਂ ਉਹਦੇ ਮਤਲਬ ਹੈ ਕਿ ਬੋਹਾਂ ਦੇ ਪਿੱਛੇ ਕਰਨੀ ਹੈ। ਹਲਾ ਮੈਨੂੰ ਹੁਣ ਇੱਕ ਰੋਲਾ ਹੈ, ਪਤਾ ਨਹੀਂ ਉਹ ਹਾਂ ਕਰੇ ਸੀ ਵੀ ਜਾਂ ਨਹੀਂ। ਖੈਰ ਨੇ ਬਾਈ, ਮਨ ਕੋ ਲੰਗੜੇ ਲੈਂਦਾ ਕੋਈ ਨਹੀਂ, ਪੈਸ ਤੋਂ ਨਾ ਕਰ ਸਕਣੀ ਭਾਵੇਂ ਜੀ ਉਹਦਾ ਅੱਗੋਂ ਬੰਦਾ। ਚਲੋ ਕੋਈ ਹੀਲਾ ਮਰੇਂਦੇ ਆ, ਹੀਲੇ ਨਾਲ ਵਸੀਲਾ ਹੁੰਦਾ। ਪ੍ਰੇਮੀ ਨੂੰ ਮੈਂ ਟੱਕਰਦਾ ਤਾਂ ਹਾਂ, ਜਿਹੜੀ ਗੱਲ ਕੀਤੀ ਉਸ ਮੁੜ ਤੈਨੂੰ ਨਹੀਂ ਦੱਸੇ, ਸੌਣ ਗਾਰ ਇਦੋਂ ਮੈਂ ਜੀ ਤਾਂ ਹਾਂ। ਕਰੀਆ ਤਾਂ ਹੈ ਕੋਈ ਨਾ, ਅਸਾਂ ਇੱਕ ਦੂਜੇ ਨਾਲ ਨਹੀਂ ਕਰਨੀ ਤਾਂ ਹੋਰ ਕਿਹਦੇ ਨਾਲ ਕਰਨੀ। ਬਾਈ ਮੂੰਹ ਮੈਂ ਸਕਿੰਦਾ ਪਿਆ, ਅੱਗੇ ਵੀ ਹੋਟਲ ਤੋਂ ਲੈ ਕੇ ਖਾਂਦੇ ਆ, ਅੱਗੇ ਮੁੜ ਹੋਟਲ ਤੋਂ ਲੈ ਕੇ ਖਾਣੀ ਪੈਂਦੀ। ਇਹ ਵੀ ਗੱਲ ਤੇਰੀ ਸਹੀ ਹੈ ਬਈ, ਉਹਨੂੰ ਜੋ ਪਰਨਾ ਕੇ ਲਾਇਆ ਆਉਣਾ ਉਸ ਤਾਂ ਮੰਜੀ ਤੇ, ਅੱਗੇ ਦੋਵੇਂ ਜਣੇ ਆ, ਹੁਣ ਕਰੀਏ ਦੀ ਵੀ ਨਾਲ ਲਿਆਵਣੀ ਪਊਸੀ, ਕੁਝ ਪਾਵਣ ਵਾਸਤੇ ਨਾ ਕੁਝ ਖੋਣਾ ਪਾਉਂਦਾ। ਚਲੋ ਠੀਕ ਹੈ, ਚਾਰ ਦਿਨ ਕਰਨੀ ਪੈ ਗਈ, ਇਸ ਲਈ ਬੋਝ ਨਾ ਹੋ ਗਈ। ਅਯਾਸ਼ੀ ਮਰਸਾਂ ਮੇਰਾ ਤਾਂ ਦਿਲ ਲਿਓ ਵੇਚ ਵਟਾ ਕੇ ਤੇ ਉਂਝ ਸ਼ਹਿਰ ਨਿਕਲ ਜੇ ਸਾਂ, ਉੱਥੇ ਕੋਈ ਚੰਗੀ ਸਵਾਣੀ ਵੇਖ ਕੇ ਉਹਦੇ ਨਾਲ ਨਿਕਾਹ ਠੋਕ ਸਕਦੇ। ਇਹ ਵੀ ਠੀਕ ਹੈ, ਸਹੀਂ ਆਪਣਾ ਘਰ ਬਾਰ ਬਣਾ ਕੇ ਆਓ ਤੇ ਕੋਠੀ ਜਾ ਵੇ ਤੇ ਸਾਂ, ਚੰਗੀ ਉੱਚੀ ਕੋਠੀ ਨਹੀਂ ਹੁੰਦੀ ਮੰਜ਼ਲਾਂ ਵਾਲੀ, ਸਾਰੇ ਬਿਲਡਿੰਗਾਂ ਹੁੰਦੀਆਂ ਹੀ ਨਹੀਂ ਜੇ ਤੇ ਢੇਰ ਮੰਜ਼ਲਾਂ ਹੋਵੇ ਨਾ ਉਹ ਬਿਲਡਿੰਗਾਂ ਹੁੰਦੀਆਂ ਹੀ ਤੂੰ ਆਪ ਵੀ ਬੰਨਾ ਹੈ ਸ਼ਹਿਰ ਕਿਹੜੇ ਵਿੱਚ ਬੜਾ ਮੁੜ ਜਾਣਾ, ਇਸਲਾਮਾਬਾਦ ਲਿਸਾਂ ਕੇ ਜਿੱਥੇ ਮਾਹੌਲ ਉਸ ਇਸਲਾਮਾਬਾਦ ਇੱਥੋਂ ਪਰ ਸਾਨੂੰ ਜਾਣਾ ਪੰਸੀ ਪਾਣੀ ਪਾਣੀ ਚੁਬਾਣਾ ਪੰਸੀ ਬਸ ਤੇ ਹਾਂ ਅਗਾ ਪਤਾ ਨਹੀਂ ਕਿਤਨਾ ਸਫਰ ਉਸੇ ਇੱਥੋਂ ਜਾਣਾ ਪੰਸੀ ਭਾਣੇ ਭਾਣੇ ਬਸਾਂ ਬਸ ਤੇ ਮੋੜੋ ਜਾਸੀ ਜਾਮਿਆਬਾਦ ਜਾਮਿਆਬਾਦ ਤੋਂ ਜਾਸੀ ਅਗਾ ਪੰਗੂ ਮੋੜ ਤੇ ਪੰਗੂ ਮੋੜ ਤੋਂ ਅਗਾ ਜਾਸੀ ਵਿੱਚ ਕੋਈ ਨਹੀਂ ਸਿੱਧਾ ਮੋਟਰ ਵੇ ਤੇ ਗਿਣਣ ਬਹਿ ਗਿਓ ਤਾਂ ਰਾਜ ਪਤਾ ਨਹੀਂ ਕਿਤਨੇ ਥੇ ਤੇ ਸ਼ਹਿਰ ਅਮ ਦੇਣਾ ਨਹੀਂ ਬਾਇਓ ਇਕੱਠਾ ਮੋਟਰ ਵੇ ਤੇ ਬਸਾਂ ਅਗਾ ਧੂਮ ਮਚਾਲੇ ਮਚਾਲੇ ਧੂਮ ਮਾਤੇ ਚੰਗ ਚਲ ਠੀਕ ਹੈ, ਹੁਣ ਘਰੋਂ ਬਾਹਰ ਨਾ ਨਿਕਲੀ ਮੈਂ ਰੋਟੀ ਲਈ ਆਵਾਂ ਤੇ ਮਾਇ ਮਾਇ ਜਾਣਾ ਭਾਈ ਤੁਸੀਂ ਬੋਗਾ ਮਾਇ ਮਾ ਦਾਈ ਕੋ ਲੈ ਆਂ ਜਾ ਤੰਦੂਰੀ ਮਿੱਠਨੇ ਖਾਜਦੀ ਹੁੰਦੇ ਤਾਂ ਕੋ ਰੋ ਜਾਂਦੇ ਕੀ ਤੇਰਾ ਜ਼ਹਿਨ ਹੋਇਆ ਵਦਾ ਚੱਟ ਤਾਂ ਨਹੀਂ ਹੋਇਆ ਵਦਾ ਅਖੇ ਮੈਂ ਦਾਈ ਕੋ ਲੈ ਆਂ ਨਾ ਤੇ ਤੰਦੂਰ ਦੀਆਂ ਮੈਥੋਂ ਨਹੀਂ ਖਾਜਦੀਆਂ ਤੇ ਦਾਈ ਕਿਹੜੀ ਸ਼ਾਤ ਲੈਂਦੀ ਉਹ ਮੱਕਾ ਹੋਟਲ ਦੀਆਂ ਨਹੀਂ ਖਾਜਦੀਆਂ ਤੇ ਐਂ ਸਿੱਧਾ ਬਕਵਾਸ ਕਰ ਖਾਂ ਪੰਜਾਬੀ ਚੋਂ ਵੀ ਤੰਦੂਰੀ ਆਂਦੇ ਨੂੰ ਤੇਰਾ ਵੀ ਤਾਂ ਦਿਲ ਨਹੀਂ ਕਰਦਾ ਵਦਾ ਪਰਨੀਵਣ ਕਾ ਤਾਂ ਬਾਈ ਅੱਲਾ ਬਾਈ ਇਹ ਗੱਲਾਂ ਤਾਂ ਕਰਨਗੇ ਵੇਖਦੇ ਤਾਂ ਪਰਨੀਵਣ ਹੀ ਆਈ ਤੂੰ ਮਰਤਾ ਹੋ ਲਵੇ ਮੈਂ ਆਪਣੇ ਪੈਰਾਂ ਤੇ ਨਾਲ ਖਲੋ ਤਾਂ ਐਵੇਂ ਜਿਹੜਾ ਹੈ ਨਾ 5-1 ਇੰਚ ਹੋਰ ਤੇਰਾ ਕੱਦ ਵੱਧ ਗਿਆ ਨਾ ਮੈਂ ਤੈਨੂੰ ਪਰਨਾ ਕੱਢਣਾ ਉਠੀ ਬਾਜ ਲਾਇਆ ਰੋਟੀਆਂ ਕਿਹੜੇ ਇੰਜ ਦੀ ਗੱਲ ਕਰਨ ਦੇ ਪੈ ਤੇ ਕਿਹੜੇ ਕੱਦ ਦੀ ਦੂਰ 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 ਸਿੱਕੇ ਦੀ ਕਾਲ ਤੂੰ ਜਾਵੇਂ ਨਾ ਰੋਟੀਆਂ ਲਾਇਆ ਉਹ ਗੱਲ ਤਾਂ ਸੁਣ ਮੈਂ ਸੁਣਨੀ ਹੁਣ ਕਿਹੜੀ ਮਸ਼ੂਕ ਤੇਰੀ ਦੀ ਕਾਲ ਏ ਓਏ ਮੈਂ ਅਗਾਂ ਪਰਨਿੰਦਾ ਵਦਾ ਤੇ ਮਸ਼ੂਕਾਂ ਬਣਾਈ ਵਦਾ ਜਾ ਉਠੀ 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 ਜਲਦੀ ਜਾ ਮੈਨੂੰ ਵੀ ਫੋਨ ਇੱਕ ਲਾਇਆ ਤੇ ਮੈਂ ਮਸ਼ੂਕਾਂ ਨਾਲ ਗੱਲਾਂ ਕਰਨੀਆਂ ਆਉਂਦੀਆਂ ਦੂਰ ਦੂਰ ਆਪ ਕਰੇਂਦਾ ਤੇ ਮੈਨੂੰ ਆਦਾ ਤੂੰ ਚੱਲ ਆਇ ਕਰਿਆ ਤੂੰ ਆਇ ਕਰਿਆ ਆਪ ਨੂੰ ਅੱਬਾ ਵਾਂਗ ਬੇਚਾਰਾਂ ਦੇ ਯੋ ਆ ਲੱਖ ਦੀ ਲਾਨਾ ਤੇ ਉਹ ਖੰਜੀਰ ਆ ਘੰਟਾ ਕਰਦਾ ਰਿਹਾ ਉਸ ਚਾਇਆ ਨਹੀਂ ਜੇ ਹੁਣ ਕਾਲ ਆਈ ਹੈ ਤੇ ਤੂੰ ਬਕਵਾਸ ਕਰਨ ਲੱਗ ਗਿਆ ਹੁਣ ਉਹ ਵੀ ਕਟੀ ਗਈ ਹੈ।
ਨਹੀਂ ਠੱਡਾ ਵੀ ਮੋਟਰ ਦਾ ਸੁੱਖ ਆ ਗਿਆ, ਮੈਂ ਤਾਂ ਮਰਦਾ ਪਿਆ ਮੂੰਹ ਤੇਰੇ ਤੋਂ ਸਾਹ ਪੈ ਪੜਥੀਂਦਾ। ਓਏ ਹੋਏ ਹੋ ਵਾਹ ਮੌਲਾ, ਸਾਰੇ ਤੇਰੇ ਰੰਗ ਹੀ ਹਨ, ਮੇਰੀ ਤੂਣੇ ਜਿੰਦ ਨਿਕਲ ਜਾਣੀ ਹੈ ਕਮਾਂ ਦੇ ਚੋਂ। ਪੱਠੇ ਵੱਜਣਾ ਵੀ ਬੜਾ ਸੁਲੋ ਮੈਂ, ਕੀ ਕਰੀ ਮੁੜੇ ਇੰਨਾ ਗੋਂਗ ਮਾਲ ਨੂੰ ਕੀ ਪਤਾ ਹੋਵੇ ਤਾਂ ਮਾਲ ਰੱਖਿਆ ਹੋਇਆ ਨੰਦ ਮੁੜ ਗਤਣੇ ਨੂੰ, ਇੱਕ ਬੰਦੇ ਦਾ ਵੀ ਕੋਈ ਨਹੀਂ ਹਾਲ। ਚੰਗਾ ਸਵਾਣੀ ਮੇਰੀ ਗਈ ਹੈ, ਲੱਗ ਪਤਾ ਨਹੀਂ ਕਿਹੜੀ ਲਾਮ ਨੂੰ ਆ ਕੇ ਹੋ, ਤੂੰ ਕਿਤੇ ਲੱਗ ਗਈ ਆ? ਮੈਂ ਅੱਜ ਦੇ ਕਮਰੇ ਲੈ ਗਈ ਆ, ਮੈਂ ਹੋਰ ਕਿਤੇ ਜਾਵਣਾ ਕੰਮ ਥੋੜਾ। ਮੈਂ ਘੰਟਾ ਲਾਇਆ ਨਵਣ ਤੇ ਤੇ ਤੂੰ ਅਜੇ ਕੋਠੇ ਹੀ ਵੜੀ, ਮਰੂ ਜੱਬੂ ਤੈਨੂੰ। ਮੈਂ 10 ਪਹਿਲੇ ਤੇਰੀ ਭੈਣ ਦੀ ਕਰਦੀ ਰਹੀ, ਹਲਾ ਮੋੜ ਅੰਦਰ ਗਈ, ਅੰਦਰ ਸਫਾਈ ਕੀਤੀ ਏ, ਹਾਂ ਹੁਣ ਮੇਰੇ ਸਿਰ ਤੇ ਸਾਰੇ ਵਜ਼ਨ ਨੇ। ਮੈਨੂੰ ਇਹ ਦੱਸ ਮੈਂ ਕਿੱਧਰ ਕਿੱਧਰ ਆਵਾਂ, ਕਦੀ ਤੂੰ ਆ ਨਾ ਕਿਤੇ ਗਈ ਏ ਕਿਤੇ ਨਹੀਂ ਗਈ, ਤੂੰ ਅਜੇ ਪੁੱਛਦਾ ਰਹਿਣਾ। ਮੇਰਾ ਕਿਸੇ ਕਿਸਲ ਤਾਂ ਦਿਲ ਆਉਂਦਾ ਈ, ਇੱਕ ਸੀਰੀ ਰੱਖ ਲਵਾਂ ਔਖ ਸੌਖ ਹੋ ਜਾਵੇ ਤੇ ਮੁੜ ਮੈਂ ਆਉਣਾ, ਬਈ ਜਿਹੜਾ ਕੰਮ ਆਪ ਕਰਨਾ ਹੁੰਦਾ ਉਹ ਸੀਰੀ ਨਹੀਂ ਕਰਦੇ। ਤੇ ਮੈਂ ਅੱਜ ਜਾਮਨੇ ਪੇਕਿਆਂ ਲੈ ਕਿ ਉਹਦਾ ਕੀ ਹੋਇਆ, ਕਿੰਨਾ ਚਿਰ ਹੋ ਗਿਆ, ਮੈਂ ਤੇ ਗਈ ਵੀ ਕੋਈ ਨੀ, ਮੈਂ ਉਹਨਾਂ ਨੂੰ ਮਿਲਣ ਜਾਵਣੀ, ਹੋਰ ਕੀ ਕਰਨ ਜਾਵਣੀ। ਉਹਦੇ ਵਿੱਚ ਖੈਰ ਅੱਲਾ ਦੀ ਹੈ, ਖੈਰ ਤੇ ਮੋੜ ਵਗ ਜੇ ਸਾਂ ਕਿ ਅੱਛਾ ਹੁਣ ਮੈਂ ਤੇਰੀ ਭੈਣ ਦੀ ਕਰਦੀ ਰਹਾਂ ਤਾਂ ਮੋੜ ਮੈਂ ਥਾਈ ਬੈਠੀ ਰਹਾਂ, ਪੇਕਿਆਂ ਤਾਂ ਮਿਲਾ ਹੀ ਨਾ ਜਾ ਕੇ, ਹਨਾ। ਹੁਣ ਇਹ ਦੱਸ ਉਹਦੇ ਕੋਲ ਕੌਣ ਹੈ, ਹੁਣ ਉਹਦੇ ਕੋਲ ਤਾਂ ਕਿਸੇ ਰਹਿਣਾ, ਉਹਦੇ ਕੰਨ ਕੋਈ ਨੁਕਰਾਨੀ ਰੱਖ ਦੇ। ਹੁਣ ਮੈਂ ਤੂੰ ਕੋਈ ਨੂੰ ਹੁੰਦਾ, ਮੈਂ ਘਰ ਦਾ ਵੀ ਕਰਾਂ, ਉਹਦੀ ਵੀ ਕਿਸਮਤ ਕਰਾਂ, ਤੇਰੀ ਵੀ ਕਰਾਂ, ਮੈਨੂੰ ਦੱਸ ਮੈਂ ਕਿੱਧਰ ਕਿੱਧਰ ਆਵਾਂ। ਮੇਰੀ ਨਾ ਕਰੀ ਤੇ ਮਿਹਰਬਾਨੀ ਕਰੋ, ਉਹਦੀ ਖਿਦਮਤ ਹੁਣ ਹੁਣ ਮੈਂ ਕੀ ਨੁਕਰਾਨੀ ਵੀ ਰੱਖਾਂ, ਇੱਕ ਮਿਸਾਲ ਹੈ, ਉਸ ਕੋ ਜਿਵੇਂ ਤੂੰ ਕਰੇ ਨੀ ਉਸ ਕੋ ਕਰਨੀ। ਉਹਦੀ ਵਜ੍ਹਾ ਤੋਂ ਤਾਂ ਮੈਂ ਕੁਝ ਵਿੰਦਾ ਕੋਈ ਨਹੀਂ ਪਿਆ, ਕਿਤੇ ਘਰ ਦੇ ਵਿੱਚ ਵੱਜ ਕੇ ਬੈਠੀ ਰਹਿੰਦੀ ਆ। ਓਏ ਅੱਲਾ ਕੋਈ ਢਾਉਣ ਨਹੀਂ ਬਈ ਸੀ ਤੇ ਅੱਲਾ ਕਰ ਸੀ ਤੇ ਹੋ ਜਾ ਸੀ ਇਹਦਾ, ਤੇ ਅਸਾਂ ਜਦੋਂ ਪਰਨਾ ਕੇ ਦੇ ਛੱਡ। ਨਹੀਂ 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 ਕੋਈ ਨਹੀਂ, ਅਗਲ ਆ ਗਿਆ ਤੇ ਚਾਚਾ ਮਾਮਾ ਯਾਰ। ਹੋਰ ਚਾਚਾ ਸਾਰੇ ਘਰਾਂ ਖੈਰ ਆ? ਅੱਲਾਹ ਪਾਕ ਦਾ ਸ਼ੁਕਰ ਹੈ ਮੇਰਾ ਪੁੱਤਰ। ਪਰ ਮਾਮਲੇ ਗੱਲ ਸੁਣਾ। ਹਾਂ ਬੜਾ ਸੋਹਣਾ ਵਕਤ ਗੁਜ਼ਰਦਾ ਪਿਆ ਨੇ, ਤੇਰੇ ਹਾਲ ਅਰੂਜ ਤਾਂ ਨਹੀਂ, ਮੋਰ ਗੁਜ਼ਾਰਾ ਚੱਲਿਆ ਹੀ ਹੈ ਸਾਰਿਆਂ ਦਾ। ਬਸ ਅਸੀਂ ਵੀ ਹੁਣ ਕੀ ਕਰ, ਕੱਲੇ ਬੰਦੇ ਦਾ ਖੇੜਾ ਹੁੰਦਾ ਹੀ, ਹਾਂ ਤਾਂ ਮੈਂ ਵੀ ਟੰਗੇ ਹੋਇਆ। ਹੁਣ ਇੱਕ ਗੱਲ ਹੈ ਪ੍ਰੇਮੀ, ਤੇਰੇ ਪਿਓ ਜਦਾਦ ਬਹੁ ਬਣਾਈ ਬਲਾ ਮੁਕਦਰਾਂ ਚ ਮੋਰ ਇੱਕ ਆ। ਹਾਂ ਅਗਾ ਅੱਲਾ ਪਾਕ ਇੱਕ ਦਾ ਲੱਖ ਕਰ ਸੇ ਨਾ। ਇਹ ਸਾਡੀ ਨਾ, ਇਹ ਸਾਡੀ ਨਾ ਚਾਚਾ, ਤੇਰੇ ਮੂੰਹ ਗੱਲ ਆ। ਤ੍ਰੀ ਪੀੜੀ ਹੈ, ਮੇਰਾ ਦਾਦਾ ਇੱਕ ਆਈ ਹੈਗਾ, ਪਿਓ ਇੱਕ ਆਈ ਆ, ਆ ਮੈਂ ਵੀ ਮਾਂ ਪਿਓ ਤੇ ਇੱਕ ਆ। ਤੇ ਅਗਾ ਹੁਣ ਮੁੜ ਮੈਨੂੰ, ਮੈਂ ਤਾਂ ਦੋਵਾਂ ਮੈਂ ਉਸ ਦਾਦੀ ਮੇਰੀ ਆਉਂਦੀ ਆ, ਸੱਤਾਂ ਪੁੱਤਰਾਂ ਵਾਲਾ ਹੋਵੇ, ਸੱਤਾਂ ਪੁੱਤਰਾਂ ਵਾਲਾ ਪਤਾ ਨਹੀਂ ਹੁਣ ਕਦੋਂ ਸੱਤਾਂ ਸਾਤ ਪੁੱਤਰੇ ਹੋਣੇ ਨੂੰ। ਜਿਸ ਵੇਲੇ ਅਮਰ ਹੋਣਾ ਹੈ ਨਾ ਪੁੱਤਰ, ਹਾਂਜੀ ਉਸੇ ਢੇਰ ਕਾ ਹੀ ਨਹੀਂ ਲੱਗਣੀ। ਹੁਣ ਵੇਖ ਲਾ, ਮੈਨੂੰ ਅੱਲਾ ਦੀ ਜ਼ਾਤ ਨਹੀਂ ਦਿੱਤਾ, ਮੈਂ ਉਹ ਬਤਰੀਆ ਚਾ ਲਿਆ। ਹਾਂ ਮੈਂ ਸ਼ੇਰ ਮਾਸ਼ਾਅੱਲਾ, ਮੈਂ ਉਹ ਸ਼ੌਕ ਕੀਤੀ, ਉਹਨੂੰ ਪੜਾਇਆ, 16 ਜਮਾਤਾਂ ਪੜਾਈਆਂ। ਤੇ ਹੁਣ ਕੌਣ ਸਾਲ ਦੇ ਵਿੱਚ ਉਹ ਲੱਗ ਗਿਆ ਵੱਡਾ ਅਫਸਰ। ਮੈਂ ਸ਼ੁਕਰ ਹੈ ਸ਼ੁਕਰ ਹੈ, ਤੇ ਏਡਾ ਨਿੱਘਾ ਪੁੱਤਰ,
ਮੈਂ ਜਾਵਣਾ ਹੀ ਨਹੀਂ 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 ਚੰਗਾ ਸੁਣੀਂਦਾ ਪਿਆ ਚੰਗਾ ਛੋਰ ਮੈਂ ਤੇ ਇੱਕ ਅੱਧੀ ਵਾਰੀ ਉਹਦੇ ਕਦੇ ਮੱਥੇ ਲੱਗਾ ਹਾਂ ਆਪਣੀ ਗੱਲ ਯਾਦ ਆ ਜਾਂਦੀ ਜਦੋਂ ਸੱਥ ਜਵਾਨੀ ਅਸੀਂ ਕਿਸੇ ਦੀ ਨਸ ਸੱਤੇ ਮਾਂ ਪਿਓ ਦੀ ਨਸ ਸੁਣਦੇ ਐਵੇਂ ਗੱਲ ਚਾਚਾ ਬਾਬਾ ਤੂੰ ਦੂਰ ਦੀ ਗੱਲ ਹਲਾ ਹੁਣ ਮੈਂ ਇਸ ਵਾਸਤੇ ਪੁੱਤ ਆਇਆ ਬਈ ਆਪਣੀ ਧੀ ਨੀ ਮੇਰੀ ਤੇਰੀ ਭੈਣ ਹੋ ਨੌਕਰੀ ਵੀ ਆਈ ਸੋ ਤੇ ਕਿਸੇ ਚੀਜ਼ ਦੀ ਥੋੜ ਵੀ ਕਾਇ ਨੀ ਸੋ ਤੇ ਉਹ ਹਾਲਾਂਕਿ ਉਹ ਆਂਦਾ ਬਈ ਮੈਥੋਂ ਨਾ ਮੈਨੂੰ ਕਿਹੜੀ ਪੜ੍ਹੀ ਲਿਖੀ ਹੋਈ ਲੱਜ ਮੈਂ ਚੋਚਾ ਗੱਲ ਨਹੀਂ ਤਾਂ ਮੈਂ ਕਿਹਾ ਆਪਣੀ ਬਿਰਾਦਰੀ ਚ ਨਹੀਂ ਚੁਹੇਰ ਬੈਠੀ ਹੋਈ ਭਲਾ ਵੀ ਭਲਾ ਮਤਲਬ ਮੈਂ ਉਹਨਾਂ ਕੋਲ ਲਾਮੇ ਤੈਨੂੰ ਪਰਨਾ ਆਵਣਾ ਚਾਚੇ ਨੂੰ ਮੇਰੇ ਖਿਆਲ ਪਤਾ ਹੈ ਬਈ ਉਹ ਮੁਥਾਜ ਹਾਂ ਤੇ ਮੁੜ ਮੁਥਾਜ ਕੀ ਗੱਜ ਦੀਆਂ ਮੁੜ ਸੜ ਛੜੀ ਹੈ ਨਹੀਂ ਮੁੜ ਉੱਥੇ ਗੱਲ ਗੱਲ ਨਾ ਮੇੜੇ ਦੇਣੇ ਹੀ ਨੇ ਤੇ ਮੁੜ ਅੱਜ ਕੌੜੀਆਂ ਕੀਤੀਆਂ ਬਿਹਤਰ ਹੈ ਕੱਲ ਨੂੰ ਕੰਡੇ ਕੱਢਣੇ ਪੈ ਜਾਵੇ ਕੰਡੇ ਕੇ ਕੱਢਣੇ ਨੂੰ ਕੰਡਿਆਂ ਕੱਢਣ ਦੀ ਲੋੜ ਹੀ ਕਾਈ ਨਹੀਂ ਹੁੰਦੇ ਆਪਣੇ ਪਿਓ ਦੀ ਜਾਇਦਾਦ ਦਾ ਹੱਥ ਦਾ ਹਿੱਸਾ ਉਸ ਲੈ ਜਾਵਣਾ ਉਹ ਕੱਲ ਨੂੰ ਨੁਕਰਾਣੀ ਰੱਖ ਸਕਦੀ ਹੈ ਉਹ ਕੱਲ ਨੂੰ ਠੇਕੇ ਚ ਬੋਏ ਆਪਣੀ ਦੇਵੇ ਹੁਣ ਮੁਰਬਾ ਬੋਏ ਦਾ ਵੀ ਹੈ ਉਹਦੇ ਵੰਡੇ ਦਾ ਤਾਂ ਉਹ ਚਾ ਉਹ ਠੇਕੇ ਦੇਵੇ ਉਹ ਸਾਰੀ ਜ਼ਿੰਦਗੀ ਬਾਹ ਕਿਉਂ ਤਾਂ ਅਮਨ ਸ਼ੇਰ ਦੇ ਮੁਥਾਜ ਹੋਣ ਦੀ ਵੀ ਲੋੜ ਕਾਈ ਨਹੀਂ ਨਾ ਮੇਰੀ ਮੁਥਾਜੀ ਨਾ ਅਮਨ ਸ਼ੇਰ ਦੀ ਮੁਥਾਜੀ ਮੁਰੋ ਦਾ ਸਾਈਂ ਵੇਖ ਉਸ ਵੀ ਕਮਾਈ ਘਰ ਲਾਇਆ ਆਵਣੀ ਹੈ ਤੇ ਜੇ ਮੈਂ ਕਾਸ਼ਾ ਬਾਰੂ ਕਮਾ ਕੇ ਲੈ ਆਵਣੀ ਮੈਂ ਵੀ ਘਰ ਲਾਇਆ ਆਵਣੀ ਉਸੇ ਚੀਜ਼ ਦੇ ਹੱਥੇ ਚੋਵਣੀ ਹੈ ਕੋਈ ਉਸ ਤੋਂ ਨਹੀਂ ਆਉਂਦਾ ਮੈਨੂੰ ਪਤਾ ਹੈ ਤਾਂ ਉਹ ਵਿਸ਼ਾਖ ਤੇ ਚਾਰ ਨੁਕਰਾਣੀਆਂ ਚਾਹਵੇ ਉਹ ਰੱਖ ਸਕਦੀ ਇਹਦੇ ਬੈੜਾ ਪਵਣ ਦੀ ਲੋੜ ਕਾਹੀ ਨਹੀਂ ਕਿਉਂਕਿ ਇੱਕ ਬੰਦਾ ਭੁੱਖਾ ਪਾਣਾ ਹੋਵੇ ਨਾ ਮੋੜ ਬੰਦਾ ਉਹਦੀ ਗੱਲ ਕਰਦਾ ਹੈ ਮੈਂ ਪਤਾ ਨਹੀਂ ਇਹਨੂੰ ਰੱਖਸੇ ਨਾ ਰੱਖਸੇ ਜੁਗਾ ਬਣਸੀ ਨਾ ਬਣਸੀ ਕੋਈ ਉਸ ਆਪਣੇ ਸਿਰ ਤੇ ਪਾਣਾ ਹੈ ਅਮਨ ਸ਼ੇਰ ਤਾਂ ਚਾਚਾ ਮਾਸ਼ਾਲਾ ਚੰਗਾ ਵੀ ਹੈ ਚਲੋ ਪੜ੍ਹਿਆ ਲਿਖਿਆ ਵੀ ਹੈ ਹਾਂ ਮਸਲਾ ਇਸ ਗੱਲ ਦਾ ਮੈਂ ਨਾ ਗਰੀਬ ਘਰ ਚ ਵੀ ਹੋ ਜਾਵੇ ਨਾ ਤੇ ਮੇਰੀ ਭੈਣ ਕੋ ਨਾ ਮੇਣਾ ਕੋਈ ਨਾ ਦੇਵੇ ਕੋਈ ਦੱਸੋ ਵੀ ਉਸ ਤਾਂ ਸ਼ੋਦੀ ਕਰਨਾ ਕੁਝ ਵੀ ਨਹੀਂ ਉਸ ਤਾਂ ਤੁਹਾਨੂੰ ਉੱਠ ਕੇ ਪਾਣੀ ਗੱਤ ਕੇ ਵੀ ਨਹੀਂ ਦੇ ਸਕਦੀ ਲੱਤਾਂ ਚ ਨਾਲ ਕੇ ਇਹਨੂੰ ਸ਼ਰੀਰ ਦੇ ਮੁਰ ਅੱਲਾ ਪਾਕ ਜੋ ਬੇਨਿਆਜ਼ ਹੈ ਬੜੀ ਤਕਲੀਫ ਹੁੰਦੀ ਹੈ ਹਾਂ ਭੈਣ ਹੋਈ ਅੱਖੀ ਦੇ ਸਾਹਮਣੇ ਜੋਖੀਆਂ ਬਣੀ ਹੋਈ ਹੈ ਅੱਖੀ ਦੇ ਸਾਹਮਣੇ ਸੋਲੀ ਬਣੀ ਹੋਈ ਹੈ ਐਵੇਂ ਐਵੇਂ ਗੱਲ ਹੈ ਤੇ ਬਸ ਮਰ ਜਾਵਣ ਵਾਲੀ ਮਾਂ ਜਿਹੜੀ ਹੈ ਸਾਡੀ ਉਹ ਅੱਲਾ ਉਹਨੂੰ ਜੰਨਤ ਜਾ ਦੇਵੇ ਉਹ ਆਂਦੀ ਹੁੰਦੀ ਆ ਇਹ ਮੇਰਾ ਪੋਤਰ ਵੀ ਹੈ ਤੇ ਮੇਰੀ ਧੀ ਵੀ ਇਸ ਗੱਲ ਕੋੜ ਵੀ ਕੋਈ ਆ ਮੈਂ ਨਾ ਪ੍ਰੇਮੀ ਤੇਰੇ ਹਵਾਲੇ ਕੀਤੇ ਜਾਂਦੀ ਹਾਂ ਮੈਂ ਉਹਨਾਂ ਕਿਹਾ ਮੈਂ ਅੱਲਾ ਦੇ ਹਵਾਲੇ ਤੇ ਉਸ ਆਖਿਆ ਬਈ ਇਹਨੂੰ ਜਿਵੇਂ ਮੈਂ ਲਾਡ ਪਿਕ ਰਹਿੰਦੀ ਹਾਂ ਨਾ ਇੰਜੇ ਲਾਡ ਕਰਾਵੀ ਤੇ ਐਵੇਂ ਰੱਖੀ ਹੁਣ ਉਹਦੇ ਵਾਲੇ ਕੰਮ ਸਾਥੋਂ ਨਹੀਂ ਹੁੰਦੇ ਪਏ ਮੋੜ ਮਾਂ ਪਿਓ ਵਾਲੇ ਭਲਾ ਹੁੰਦੇ ਨੇ ਮੇਰਾ ਪੋਤਰ ਨਾਲੇ ਤੂੰ ਹਿਕਾਰਾ ਬੰਦਾ ਮਾਲ ਮੰਨੇ ਵੀ ਤੋਂ ਰੱਖੀ ਹੋਏ ਉਹਦੇ ਤੋਂ ਸੀਰੀ ਵੀ ਰੱਖੇ ਹੋਏ ਮੈਂ ਹੁਣ ਉਹ ਤੂੰ ਨੌਕਰਾਂ ਦੇ ਕੋ ਪਤਾ ਸੋਰ ਕਰੇ ਬੋਏ ਦਾ ਪਤਾ ਸੋਰ ਕਰੇ ਕਿਹੜੀ ਕਿਹੜੀ ਪਾਸੇ ਆਪਣੇ ਬਾਕੀ ਆ ਤੇਰੀ ਗੜ ਦੀ ਇਹ ਸ਼ੋਦੀ ਵੀ ਬਸ ਮੁੜ ਉਡੇਕ ਮੁਡੇਕ ਕੇ ਆਪਣਾ ਕੰਮ ਟੋਰੀ ਵਧੀ ਹੈ ਘਰ ਦਾ ਤੇ ਕਿੱਦਾਂ ਤੇ ਸ਼ੋਦੀ ਇਹ ਬਾਹਰ ਚਾਹੀ ਰੱਖ ਸੀ ਉਹਦਾ ਉਹ ਤਾਂ ਮੈਨੂੰ ਹੁਣ ਵੀ ਲੜਦੀ ਪਈ ਆ ਉਸ ਪੇਕਿਆਂ ਨੂੰ ਜਾਣਾ
ਤੇ ਅੱਜ ਚੌਥੀ ਦਿਨ ਹੋ ਗਿਆ ਤਿਆਰ ਹੁੰਦੀ ਰਹਿ ਜਾਂਦੀ, ਤਿਆਰ ਹੁੰਦੀ ਰਹਿ ਜਾਂਦੀ। ਮੈਂ ਉਹਨੂੰ ਬਹਿੰਦਾ ਵੀ ਤੂੰ ਜੋ ਛੱਡ ਜਾਸੇ, ਹੁਣ ਆਖਿਰ ਬਹਿਣ ਸ਼ਰੇ ਚ ਕੋਈ ਨੀ ਸ਼ਰਮ, ਜੋ ਤੈਨੂੰ ਪਤਾ ਉਹ ਮੈਂ ਨਹੀਂ ਕਰ ਸਕਦਾ, ਹੈਂ ਬਿਲਕੁਲ ਨਹੀਂ। ਉਹਨੂੰ ਚਾਹ ਕੇ ਲੈ ਜਾਣਾ ਜਾਂ ਬਾਹਰ ਲੈ ਜਾਣਾ ਜਾਂ ਵਾਸ਼ਰੂਮ ਤਾਈ ਲੈ ਜਾਣਾ, ਮੈਂ ਨਹੀਂ ਕਰ ਸਕਦਾ। ਨਾ ਕਿੱਥੇ, ਮੈਂ ਡੇ ਸਾਰਾ ਉਖਾਂ, ਲੇਕਿਨ ਅੱਲਾ ਅੱਗੇ ਕਦੀ ਨਹੀਂ ਸ਼ਿਕਵਾ ਕੀਤਾ। ਬਈ ਜਿਹੜੇ ਹਾਲ ਚ ਵੀ ਰੱਖੇ ਅਲਹਮਦੁਲਿਲਾ, ਉਹਦਾ ਸ਼ਿਕਵਾ ਕਰਨ ਗੁਨਾਹ ਹੈ। ਮੈਂ ਸ਼ਿਕਵਾ ਕਦੀ ਨੀ ਕੀਤਾ ਅੱਲਾ ਤਾਲਾ ਤੇ, ਜਿਵੇਂ ਰੱਖੇ ਠੀਕ ਹੈ ਠੀਕ ਹੈ। ਦੱਸੋ ਬਈ ਜਿਹੜਾ ਮਾਲ ਹੈ ਉਹ ਛੇਵੇਂ ਵਧੀਆ ਨਾਲ ਵਧੀਆ ਵੀ ਹੈਗਾ ਹੈ ਨਹੀਂ? ਮਾਲ ਢੇ ਸਾਰਾ ਮਾਸ਼ਾਅੱਲਾ, ਮਾਸ਼ਾਅੱਲਾ ਢੇ ਸਾਰਾ। 4 ਵਜੇ ਤਾਂ ਮੋੜੋ ਉਹਨੂੰ ਵੀ ਦੇਵਣੀ ਹੋਈ ਆ ਹਿੱਸੇ ਦੀਆਂ, ਕਿਉਂਕਿ ਉਹਦਾ ਵੀ ਪਿਓ ਦੇ ਘਰ ਚ ਹੱਕ ਬਣਦਾ ਹੈ ਬਈ। ਦੋ 4 ਮੱਝੀ ਉਹ ਸੋ ਦੁੱਧ ਆਪਣਾ ਘਰ ਦਾ, ਬਾਕੀ ਕੋ ਆਪਣਾ ਪਰ ਮਾਲ ਵਾਸਤੇ 2-4 ਕਿੱਲੇ ਡੱਕ ਲੈ ਸਣ ਗਏ ਤੇ ਪੱਠੇ ਛੱਤੇ ਗਾੜ ਲਏ। ਚਾਚਾ ਕਾਵੇ ਨਾ ਕਾਵੇ ਨਾ ਕਰੀ, ਕਿਉਂ ਮੇਰਾ ਪੁੱਤ ਤੁਹਾਡਾ ਆਪਣਾ ਤਰਕਾ ਹੈ, ਮੈਂ ਕੋਈ ਗੱਲ ਕਰ ਸਕਦਾ? ਇੱਕ ਤਮ ਬਹਿਣ, ਤੈਨੂੰ ਪਤਾ ਵੱਟੇ ਵਾਲੀ ਤੇ ਇੱਥੇ ਗੱਲ ਕੋਈ ਨਹੀਂ। ਨਹੀਂ ਨਹੀਂ ਅੱਲਾ ਵਾਸਤੇ, ਦੂਈ ਗੱਲ ਇਹ ਹੈ ਮੈਂ ਇਹਨੂੰ ਕੋਈ ਸ਼ਾਇ ਵੀ ਨਹੀਂ ਦੇਣੀ, ਜੇ ਕੋਈ ਸ਼ਾਇ ਵੀ ਨਹੀਂ ਦੇ। ਹਾਂ ਹੋ ਸਕਿਆ ਤਾਂ ਕੋਈ ਬਾਂਡਾ ਟਿੰਡੋਰ ਜੇ ਵਾਲੀ ਗੱਲ ਹੈ, ਵਰਨਾ ਮੈਂ ਕੁਝ ਵੀ ਨਹੀਂ ਦੇਣਾ। ਹਸਨ ਹਰ ਵੇਲੇ ਕੀਤੀ ਰੱਖਿਆ ਗੱਲ, ਮੇਰਾ ਪੁੱਤ ਬਹਿਣ ਦਾ ਜਿਹੜਾ, ਤੂੰ ਕਿਉਂ ਤੂੰ ਖਾਵਣਾ, ਤੈਨੂੰ ਕਾ ਲੋੜ ਹੈ? ਤੂੰ ਤਾਂ ਤੂੰ ਆਪਣੀ ਸਰਜੂ ਕਾਸ਼ਾ ਦੇਵਣੀ ਮੇਰੀ ਬਹਿਣ ਨਾਲ ਜਾਵੇ ਤੇ ਤੂੰ ਉਹ ਗੱਲ ਤੇਰੀ ਠੀਕ ਹੈ, ਲੇਕਿਨ ਸਾਰੀਆਂ ਦਸਿੰਦੀਆਂ ਵੀ ਨਹੀਂ ਹਨ ਮੇਰੇ ਕੋਲ, ਜੋ ਵੀ ਤਰਕਾ ਮੈਂ ਉੱਥੋਂ ਕੁਛ ਹੀ ਨਹੀਂ ਦੇਣੀ। ਐਡੇ ਵੱਡੇ ਘਰ ਦੇ ਵਿੱਚੋਂ ਇਤਨੀ ਜਾਇਦਾਦ ਦੇ ਹੁੰਦਿਆਂ ਤੂੰ ਬਹਿਣ ਨੂੰ ਕਾਸ਼ਾ ਵੀ ਨਹੀਂ ਦੇਵਣੀ? ਨਹੀਂ ਕਾਸ਼ਾ ਨਹੀਂ ਦੇਣੀ। ਚਾਚਾ ਸਹੀ ਗੱਲ ਕਰਦਾ, ਮੇਰੀ ਘਰ ਦੀ ਵੀ ਹੈ, ਮੈਂ ਜਿਹੜੀ ਉਸ ਖਿਦਮਤ ਹੁੰਦੀ ਹੁਣ ਤੱਕ ਕੀਤੀ ਹੈ ਉਸ ਉਹ ਐਵੇਂ ਖਿਦਮਤ ਕਰਦੀ ਰਹੀ। ਹਾਂ ਉਹ ਤੇਰੀ ਬਹਿਣ ਦਾ ਜਿਹੜਾ ਹਿੱਸਾ ਹੈ ਉਹ ਤੂੰ ਘਰ ਦੇ ਦੇਸੇ ਚ ਆ, ਗੁਰਬਾ ਬਵਾਨ ਦਾ ਵੀ ਘਰ ਦੇ ਨੂੰ, ਮਾਲ ਵੀ ਉਹਦੇ ਹੱਥ ਦਾ ਘਰ ਦੇ ਨੂੰ, ਜਿੰਨੇ ਕ ਘਰ ਦੀ ਆਸ਼ਾ ਘਰੇ ਹੀ ਰੱਖੋ ਆ ਤੇ ਨਾਲੇ ਹੁਣ ਮੈਂ ਵੀ ਸੋ ਅਸੀਂ ਆਪਣੀ ਉਮੀਦ ਘਰ ਬੈਠੀ ਹੋਈ ਨੂੰ ਉਮੀਦ ਹੋ ਪਰ ਪੰਨੀ ਮਨ ਤੂੰ ਪਹਿਲੇ ਮੈਂ ਆਪਣੀ ਗੱਲ ਦੀ ਗੱਲ ਪਕੜਨਾ ਤੁਸੀਂ। ਅੱਛਾ ਮੈਂ ਮੇਰਾ ਪੁੱਤ ਮੈਂ ਬੋੜਾ ਬੰਦਾ ਮੁਰ ਨਹੀਂ ਮੇਰਾ ਅਖੋਰ ਰਿਹਾ। ਅੱਛਾ ਸ਼ੁਕਰ ਤੇ ਅਲਹਮਦੁਲਿਲਾ ਅੱਲਾ ਪਾਕ ਤੁਹਾਨੂੰ ਸੰਭਾਲੇ ਮੇਰਾ ਪੁੱਤ ਤੇ ਮੈਂ ਹੁਣ ਅੱਲਾ ਪੁੱਤਰ ਦੇਵੇ ਜ਼ਿੰਦਗੀ ਵਾਲਾ ਤੇ ਮੈਂ ਆਪਣੇ ਪੁੱਤਰਾਂ ਦੀ ਜਦਾਤ ਉਹਨਾਂ ਨੂੰ ਦੇਣੀ ਹੈ। ਮੇਰੇ ਤਾਂ ਹੁਣ ਪੁੱਗਾ ਖਲੋਤਾ, ਹੁਣ ਕਿਹੜੀ ਜ਼ਿੰਦਗੀ ਰਹਿ ਗਈ, ਢੇਰ ਨਿਭ ਗਈ ਹੈ, ਥੋੜੀ ਰਹਿ ਗਈ ਹੈ ਤੇ ਪਤਾ ਨੀ ਕਹਿ ਮੋੜ ਤੇ ਮੁੱਕ ਜਾਣੀ ਹੈ ਤੇ ਮੈਂ ਆਪਣੇ ਔਲਾਦ ਦੇ ਤਰਕਾ ਨਾ ਕਰੇ ਸਾਂ ਤੇ ਆਪਣੀ ਘਰ ਦੀ ਦੇਸਾਂ। ਇਸ ਤੋਂ ਵੱਡੀ ਤਾਂ ਮੋੜ ਗੱਲ ਨਹੀਂ ਕਾਈ ਨਹੀਂ, ਮੁੜ ਜਿਹੜਾ ਕੋਈ ਰਿਸ਼ਤੇ ਵਾਲਾ ਆਵੇ ਉਹਨੂੰ ਆਖਿਆ ਤਾਂ ਬਹਿਣ ਪਰਨਾਮ ਨਹੀਂ ਕਾਈ ਨਹੀਂ, ਉਹਨੂੰ ਪਰਨਾ ਹੀ ਨਹੀਂ, ਮੁੜ ਉਹਨੂੰ ਕੀ ਕਰਨਾ ਹੈ, ਉਹ ਕਿਸੇ ਨੂੰ ਉਹ ਮੁਥਾਜ ਨੂੰ ਕਿਹਦੇ ਲੈ ਜਾਵਣਾ ਜਦੋਂ ਤੋਂ ਦੇਵਣੀ ਕਾਸ਼ਾ ਨਹੀਂ। ਮੇਰਾ ਪੁੱਤ ਜਿੱਥੇ ਤੇਰਾ ਸਵਾਂਝ ਬਣੇ ਨਾ ਉੱਥੇ ਆਪਣੀ ਮਰਜ਼ੀ ਨਾਲ ਰਿਸ਼ਤਾ ਦੇ ਰਵੀ, ਮੈਂ ਤਾਂ ਆਇਆ ਬਸ ਚਲੋ ਗੱਲ ਦੀ ਦੀਆਂ ਗਾਰੇ ਮੈਂ ਲਾ ਲੈਸਾਂਗੇ ਆ। ਵੇਖੋ ਨਾ ਬਹਿਣ ਦਾ ਹੱਕ ਆਵੇਂ ਲੱਗ ਪਿਆ, ਵੇਖੋ ਨਾ ਅਹਿਸਾਨ ਕਰਨਾ ਹੀ ਅਹਿਸਾਨ ਕਰਨਾ ਹੀ ਤੇ ਮੁੜ ਤੂੰ ਤੂੰ ਵੀ ਤੇ ਚੀਜ਼ਾਂ ਨਾ ਨਾ ਵੇਖ ਤੇ ਅਹਿਸਾਨ ਅੱਲਾ ਵਾਸਤੇ ਕੀ ਅੱਲਾ ਵਾਸਤੇ ਕਈ ਨੂੰ ਆਂਦੇ ਅੱਲਾ ਵਾਸਤੇ ਕੋ ਵੱਟਾ ਸੱਟਾ ਕਰਨਾ ਕੋਈ ਨਹੀਂ ਕਰਨਾ, ਕੋਈ ਨਹੀਂ ਕਰਨਾ ਅੱਲਾ ਵਾਸਤੇ ਦਾ ਲੈਣੀ ਮੈਂ ਕਹਾਂ ਅੱਲਾ ਵਾਸਤੇ ਦਾ ਲੈਣੀ ਤੇ ਮੁੜ ਕੇ ਤੇ ਮੁੜ ਬਹਿਣ ਦਾ ਹੱਕ ਡੱਕਦਾ ਕਿਉਂ ਪਿਆ ਹੈ ਉਹ ਬਹਿਣ ਮੈਂ ਕਿਹਦੇ ਡੱਕਿਆ ਕਿਹਦੇ ਡੱਕਿਆ ਤੇ ਪਿਆ ਨਾ ਮੈਂ ਆਪਣੇ ਗਾਰਡਨ ਨੂੰ ਦੇ ਸਕਦਾ ਉਸ ਖਿਦਮਤ ਨਹੀਂ ਆਂਦੇ ਉਹਦੀ ਕੀਤੀ। ਅੱਛਾ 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 ਮੁੜ ਸਾਰੀ ਜ਼ਿੰਦਗੀ ਨਾ ਸਵਾਣੀ ਨੂੰ ਆਖ ਉਹਦੀ ਖਿਦਮਤ ਕੀਤੀ ਰੱਖੇ ਉਸ ਬਹਿਣ ਨੂੰ ਬੂਹੇ ਤੇ ਬਾਈ ਰੱਖ, ਮੈਂ ਗਲਤੀ ਕਰ ਬੈਠਾ ਜਿਹੜਾ ਮੈਂ ਤੇਰੇ ਲਾ ਬੈਠਾ ਨਾ
ਇਹ ਰਿਸ਼ਤਾ ਜਿਹਦੇ ਮਰਜ਼ੀ ਕਰੀ ਮੇਰਾ ਪੁੱਤ ਦੇ ਲਵੀ। ਤੇ ਚਾਚਾ ਕੱਢੀ ਤਾਂ ਹਾਂ ਕੋਈ ਨਾ, ਖਿਦਮਤ ਮੈਂ ਹੀ ਕਰਦੀ ਪਈ ਆ। ਚਲੋ ਤੇ ਮੇਰਾ ਪੁੱਤ ਮਕਾਸ਼ਾ ਲਈ ਜਾਣਾ, ਜਿਵੇਂ ਆਇਆ ਐਵੇਂ ਨਹੀਂ ਮੂੰਹ ਜਾਂਦਾ ਪਿਆ। ਤੋ ਵੀ ਸਾਡੇ ਕੋਲ ਹੀ ਆ, ਸਾਨੂੰ ਤੱਕੇ ਤਾਂ ਕੋਈ ਨਹੀਂ ਮਰੇਂਦੇ ਪਏ, ਬੇਸ਼ੱਕ ਨਾ ਰਹੋ ਲਵੋ ਰਿਸ਼ਤਾ। ਅੱਲਾ ਪਾਕ ਨਸੀਬ ਕਰਸਨੇ ਇਥਾਂ ਹੀ ਘਰੇ ਬੈਣ ਕੋਲ ਬਾਇਓ ਤੇ ਇਥਾਂ ਹੀ ਉਸੇ ਦੀ ਕਮਾਈ ਖਾਓ। ਜਿੰਨੀ ਤੱਕ ਜ਼ਿੰਦਗੀ ਐ ਸੋ ਤਾਂ ਬੈਠੀ ਰਹਾ ਸੀ। ਅੱਲਾ ਨੂੰ ਤੋਫੀਕ। ਹਾਂ ਬੈਣਾ ਕਿਸੇ ਤੇ ਬਾਹਰੋਂ ਨਹੀਂ ਆਉਂਦੀਆਂ, ਹੁਣ ਕੀ ਕਰੀਏ? ਜਿਹਨੂੰ ਦੇਵਣਾ ਹੀ ਉਹਨਾਂ ਲਾਲਚ ਤੇ ਲਵਣਾ ਹੀ, ਵੀ ਜ਼ਮੀਨ ਵੀ ਹੈ ਤਾਂ ਮਾਲ ਮੰਨੀ। ਉਹ ਤਾਂ ਛੰਡ ਕੇ ਵਗਾ ਗਿਆ। ਜੇ ਜ਼ਮੀਨ ਨਾਵੇਂ ਕਰਾ ਛੱਡਦਾ ਤਾਂ ਰਿਸ਼ਤਾ ਵੀ ਲੈ ਜਾਵੇ। ਕਿਸ ਵਾਸਤੇ, ਕਿਸ ਵਾਸਤੇ ਉਹਨੂੰ ਪੁਆਇੰਟ ਨਾ ਕਰਾਣੀ? ਤੇ ਯਾਰ ਪਾਗੇ ਲੈ ਸੀ ਹੁਣ ਪਰਨਾਣਾ ਤੇ ਉਹਦਾ ਹਿੱਸਾ ਤੇ ਅੱਲਾ ਵਾਸਤੇ ਰਿਸ਼ਤਾ ਲੈਣਾ ਤੇ ਮੁਲਕਾ ਸ਼ਬ ਪੁਆਇੰਟਾਂ ਚ ਕਰਾਵੀ ਹੁੰਦੇ। ਅਗਾ ਵੇਖ ਤੇ ਸਹੀ ਅਗਲੇ ਕਰਨਾ ਕੀ ਹੈ ਲਾ ਕੇ, ਜਦੋਂ ਉਹਨੇ ਕੰਮ ਨਹੀਂ ਕਰਨਾ ਉੱਠ ਕੇ, ਉਹਨਾਂ ਨੇ ਆਖਰ ਖਿਦਮਤ ਤੇ ਉਹਨਾਂ ਨੇ ਇਹਦੀ ਕਰਨੀ। ਖਿਦਮਤ ਸਾਰੀ ਜ਼ਿੰਦਗੀ ਕੰਡੇ ਕੱਢੇ ਦੇ ਵਤੀ ਮੁੜੋ ਬੋਏ ਤੱਕ ਹੀ ਹੋਵੇ, ਬਾਅਦ ਵਿੱਚ ਬੜੇ ਸਾਡੇ ਵਾਕੇ ਵੀ ਨਾ। ਮੈਨੂੰ ਨਹੀਂ ਪਤਾ, ਤੈਨੂੰ ਸਾਰੀਆਂ ਗੱਲਾਂ ਦਾ ਪਤਾ ਹੈ। ਜ਼ਮੀਨ ਤੂੰ ਕੀ ਕਰਨਾ, ਚੁੱਪਣਾ ਜਦੋਂ ਭੈਣ ਘਰ ਬੈਠੀ ਰਵੇ। ਇਹੀ ਬਸ ਇਤਨਾ ਕੱਖੋ ਲਈ, ਜਿਤਨਾ ਅਕੋ ਲਈ ਉਤਨਾ ਹੀ ਇਸਤੇਮਾਲ ਕਰਨੀ, ਬਾਅਦ ਦੋ ਕੋਲ ਤੋਂ ਕਿਹਦੇ ਇਸਤੇਮਾਲ ਕਰਨਾ। ਚਲੋ ਮੇਰੇ ਲੋ ਬੈਠੀ ਰਵੇ, ਮੈਂ ਨਹੀਂ ਜ਼ਮੀਨ ਜਿਹਨੂੰ ਦੇਵਣੀ ਉਸੇ ਰਿਸ਼ਤਾ ਦਾ। ਵਾਹ ਅੱਲਾ ਕੀ ਜ਼ਿੰਦਗੀ ਬਣਾਈ ਹੈ ਮੇਰੀ, ਅੱਜ ਤੇ ਮੇਰੀ ਭਰਜਾਈ ਮੇਰੇ ਤੋਂ ਤੰਗ ਹੋ ਗਈ ਹੈ। ਮੇਰੇ ਭਰਾ ਨੂੰ ਗੱਲਾਂ ਮੇਰੇ ਕੋਲ ਨਹੀਂ ਹੁੰਦਾ ਕੰਮ, ਮੇਰੇ ਭਰਾ ਦੇ ਵਾਸ ਸੁਣੀ ਨਾ ਤੇ ਉਹ ਮੇਰਾ ਸਾਰਾ ਕਰਦਾ, ਮੈਨੂੰ ਕਿਦਾਂ ਹੀ ਇੰਜ ਨਾ ਬੋਲਣ ਹੀ ਨਾ ਦਿੰਦਾ, ਲੇਕਿਨ ਮੇਰੀ ਭਰਜਾਈ ਅੱਜ ਬੜੀਆਂ ਗੱਲਾਂ, ਬੜਾ ਦੁੱਖ ਲੱਗਿਆ। ਪ੍ਰੇਮੀ ਵਧਾ ਹੈ? ਕੋਈ ਨਹੀਂ ਵਧਾ, ਆ ਜਾਓ। ਕੀ ਹਾਲ ਹੈ ਸਿਤਾਰਾ? ਠੀਕ ਠਾਕ। ਆ ਥੋੜੀਆਂ ਜਿਹੀਆਂ ਲੱਤਾਂ ਪਰ ਆਕਾਰ ਨਹੀਂ ਆਉਂਦੀਆਂ। ਸੁਣਾ ਕਿਵੇਂ ਜ਼ਿੰਦਗੀ ਗੁਜ਼ਰਦੀ ਪਈ ਹੈ? ਤੁਹਾਡੇ ਸਾਹਮਣੇ ਹੀ ਜ਼ਿੰਦਗੀ ਹੈ ਜਿਵੇਂ ਗੁਜ਼ਰਦੀ ਪਈ। ਹੋਰ ਕਿਹਦੇ ਗਏ ਹੋਏ ਨਾ ਸਾਰੇ? ਭਰਜਾਈ ਅੰਦਰ ਵਧੀ ਤੇ ਬਾਈ ਵਧੋ ਸੀ ਕਿਰਾਂ। ਮੈਂ ਤਾਂ ਆਇਆ ਇਸ ਤੂੰ ਆਮੋ ਬਈ, ਹੁਣ ਕੋ ਗੱਲ ਕਰਾਂ ਤੇਰੇ ਭਰਾ ਨਾਲ ਸ਼ਾਦੀ ਦੀ? ਸ਼ਾਦੀ ਦੀ ਕਿਹਦੇ ਕਰੂੰ? ਕਿਹਦੇ ਕਰਨੀ ਹੈ ਕਮਲੀਆ? ਤੇਰੇ ਨਾਲ ਹੀ ਕਰਨੀ, ਹੋਰ ਮੈਂ ਕਿਤੇ ਹੀ ਹੋਰ ਕਰ ਸਕਦਾ? ਹੋਰ ਕੀ ਹੈ ਤੇ ਕੋਈ ਨਹੀਂ। ਖੈਰ ਐਵੇਂ ਨਾ ਗੱਲਾਂ ਨਹੀਂ ਕਰੀਨੀਆਂ, ਮਜ਼ਾਕ ਨਹੀਂ ਬਣੀ ਦੇ ਬੰਦੇ ਨੇ, ਮੇਰੇ ਨਾਲ ਤੂੰ ਸ਼ਾਦੀ ਕਰਨੀ? ਤੈਨੂੰ ਇਹ ਮਜ਼ਾਕ ਲੱਗਦਾ ਪਿਆ? ਹਾਂ ਮਜ਼ਾਕ ਹੀ ਲੱਗਦਾ ਪਿਆ। ਓਏ ਤੂੰ ਕੋਈ ਜਾਣ ਬੁੱਝ ਕੇ ਮੰਜੀ ਤੇ ਤਪਈ ਹੋਈ ਕੋਈ ਨਹੀਂ, ਇਹ ਦੁੱਖ ਸੁੱਖ ਹਰ ਦੇ ਨਾਲ ਹੁੰਦਾ। ਤੇ ਖੈਰ ਕੀ ਹੋਇਆ, ਤੇਰੀਆਂ ਲੱਤਾਂ ਨਹੀਂ ਕੰਮ ਕਰਦੀਆਂ ਤਾਂ ਮੈਨੂੰ ਕੋਈ ਪਰਵਾਹ ਨਹੀਂ। ਤੇ ਸੁਣਾ ਕੋਈ ਵੀਰਾ ਤੂੰ ਹਿੱਸਾ ਉਸਾ ਲੈ ਕੋਈ ਨਾ? ਕਿਹੜਾ ਹਿੱਸਾ? ਅਜੇ ਦਾਦ ਦਾ ਪਹਿਲੇ ਹਿੱਸੇ ਦੀ ਪੈ ਗਈ। ਓਏ ਉਂਝ ਪੁੱਛਦਾ ਪਿਆ, ਤੇਰਾ ਜੋ ਹੱਕ ਬਣਦਾ ਹੈ। ਮੈਂ ਤਾਂ ਇਸ ਤੂੰ ਪੁੱਛਿਆ ਬਈ। ਨਹੀਂ ਮੈਂ ਭਾਇ ਆਪਣੇ ਵੀਰਾ ਕੋਲ ਕਾਸ਼ ਲਵਣੀ ਕੋਈ। ਇਹ ਤੂੰ ਕੀ ਪਿਆ? ਨਹੀਂ ਮੈਂ ਕਾਸ਼ਾ ਹੀ ਨਹੀਂ ਲਵਾਂ। ਉਹ ਤੇ ਤੇਰਾ ਹੱਕ ਬਣਦਾ ਹੈ। ਮੇਰਾ ਹੱਕ ਬਣਦਾ ਹੈ ਲੇਕਿਨ ਮੈਂ ਲਵਣੀ ਕਾਸ਼ਾ ਨਹੀਂ। ਕਿਉਂ ਕਾਲ ਨੂੰ ਕਿਦਾਂ ਹੀ ਹੋਰ ਦੇ ਵਿੱਚ ਵਟਾ ਛੱਡ ਸੀਆ ਤੇ ਮੋੜ ਰਾਜ ਲੈ। ਉਹਦੀ ਮਰਜ਼ੀ ਲੇਕਿਨ ਮੈਂ ਕਾਸ਼ਾ ਨਹੀਂ ਲੈਣੀ ਉਹਦੇ ਕੋਲ। ਤੇ ਉਹਦੀ ਕੋਈ ਵਜ੍ਹਾ ਤਾਂ ਮੈਨੂੰ ਦੱਸ ਨਾ। ਜਿੰਨਾ ਕਰਨਾ ਹੋਇਆ ਉਹ ਕਰ ਲਈ ਸਨ, ਜਿੰਨਾ ਨਾ ਕਰਨਾ ਹੋਇਆ ਨਾ ਕਰੇ, ਲੇਕਿਨ ਮੈਂ ਤਾਂ ਕੁਛ ਨਹੀਂ ਲਾਉਣੀ ਉਹਦੇ ਕੋਲ। ਇਹ ਤਾਂ ਤੇਰਾ ਹੱਕ ਬਣਦਾ ਹੈ
ਲਵਿਆ ਨਾ ਤੇ ਚੰਗੀ ਰਾਹ ਜਾਵੇ ਕੱਲ ਨੂੰ ਉਹ ਜਿਹੜੀ ਹੈ ਤੇਰੀ ਭਰਜਾਈ ਉਹਦੇ ਪੇਕਿਆਂ ਨੂੰ ਹਰ ਬਲਾਂ ਖਵਾਈ ਖਲਾਵੇ ਮੈਂ ਤਾਂ ਇਸ ਗੱਲ ਤੂੰ ਪਿਆ ਨਾ ਹੋਰ ਅੱਲਾ ਮਾਫੀ ਦੇਵੇ ਮੈਨੂੰ ਮੁੜ ਕੀ ਏ ਮੁੜ ਕੀ ਦੇ ਛੱਡੇ ਮੈਂ ਕੀ ਕਰਨਾ ਕਿਸ ਸ਼ਾਇਦ ਕਿਉਂਕਿ ਇੱਕ ਦੋ ਵਾਰੀ ਮੈਨੂੰ ਦੱਸਦਾ ਪਿਆ ਆਈ ਨਾ ਬਈ ਉਹਦੇ ਵੀ ਖਰਚਾ ਖੁਰਚਾ ਗਲਣਾ ਹੁੰਦਾ ਹੈ ਬਈ ਸਹੁਰਾ ਮੇਰਾ ਮੰਜੀ ਤੇ ਪਿਆ ਤੂੰ ਹੁਣ ਪਹਿਲਾਂ ਮੈਨੂੰ ਦੱਸ ਕਿਹੜੀ ਗੱਲ ਵਾਸਤੇ ਆਇਆ ਤੂੰ ਜਿਹੜੀ ਗੱਲ ਵਾਸਤੇ ਆਇਆ ਤੂੰ ਉਹ ਗੱਲ ਕਰ ਮੈਂ ਤਾਂ ਇਸੇ ਗੱਲ ਵਾਸਤੇ ਆਇਆ ਬਈ ਆਹ ਇੱਕ ਤਾਂ ਨਾ ਬਹੁ ਔਖੜਾ ਜਿਹਾ ਹੈ ਪ੍ਰੇਮੀ ਪ੍ਰੇਮੀ ਨਾਲ ਗੱਲ ਕਰਾਂ ਤੇ ਠੋ ਠੋ ਨਿਪਟਾਈਆ ਤੇ ਬਾਕੀ ਕੋਈ ਜੇ ਜ਼ਮੀਨ ਨਹੀਂ ਕਰਨੀ ਹੈ ਇਹ ਮੇਰੇ ਬਾਰੇ ਚ ਕਰਨੀ ਕਰਨੀ ਤੇ ਤੇਰੇ ਬਾਰੇ ਆ ਤੇ ਤੇਰਾ ਜੇ ਜੂ ਇਸ ਕੋਈ ਨਹੀਂ ਸੁ ਬਣਾਇਆ ਮੈਂ ਆ ਕੇ ਮੈਂ ਕੌਲੀ ਨਹੀਂ ਲੈਣੀ ਫਿਰ ਆ ਕੋ ਤੇ ਜਿਹਦੇ ਪਰ ਜੋ ਉਸ ਦੇ ਛੜੇ ਉਹ ਲੈ ਲੈਣਾ ਨਹੀਂ ਤੇ ਬੋਲ ਕੇ ਨਹੀਂ ਆਖਣਾ ਮੈਂ ਲੈਣੀ ਚੀਜ਼ਾਂ ਲੈਣੀ ਜੋ ਉਹਦੇ ਕੋਲ ਹੋਇਆ ਮੈਂ ਉਹ ਲੈ ਲੈਸਾਂ ਉਹ ਖਾਲੀ ਹੱਥੀ ਕਿਸੇ ਵੀ ਘਰ ਜਾਵੇ ਨਾ ਤੇ ਤੈਨੂੰ ਉਹ ਨਜੀਵਾ ਨੀ ਕੋਈ ਨੀ ਦੇਣਾ ਤੇ ਤੂੰ ਆਪਣੇ ਭਰਾ ਨੂੰ ਆਖਾ ਉਹਨੂੰ ਆਪੂ ਸੋਚ ਕਾਹੇ ਨੀ ਆਈ ਉਹ ਡਿੱਡੂ ਬੇਈਮਾਨ ਆਈ ਹੁਣ ਆਪ ਆਖ ਲੋ ਮੈਨੂੰ ਤਾਂ ਲੱਗਦਾ ਉਹ ਤੈਨੂੰ ਦੇਊ ਵੀ ਕਾਸ਼ਾ ਨੇ ਤੇ ਨਾ ਦੇਵੇ ਜਦੋਂ ਮੈਂ ਲੈਣੀ ਵੀ ਨਹੀਂ ਤੇ ਮੁੜ ਦੇਣੀ ਉਸ ਕਿ ਚਲੋ ਤੂੰ ਆਂਦੀ ਵੀ ਰਵੇ ਨਾ ਤੇ ਉਹਦਾ ਤਾਂ ਹੱਕ ਬਣਦਾ ਹੈ ਨਾ ਬਈ ਉਹ ਤਾਂ ਤੇਰਾ ਪੂਰਾ ਹਿੱਸਾ ਘਾਰੇ ਚ ਰੱਖੇ ਤੈਨੂੰ ਜੇ ਜੂਸ ਬਣਾ ਦੇਵੇ ਬੋਈ ਵੀ ਉਹਦਾ ਹੱਕ ਬਣਦਾ ਈ ਤੇਰੇ ਨਾਂ ਕਰਾ ਛੱਡਣੀ ਆ ਸੂਬੇ ਕੱਲ ਨੂੰ ਸੋਹਣੀ ਵੀ ਉੱਚੀ ਹੁੰਦੀ ਹੈ ਪਿੱਛੂ ਪਤਾ ਨੀ ਮੇਰੀ ਭੈਣ ਹੁਣ ਤੂੰ ਕਰਾ ਕੇ ਜਾਸੇ ਮੇਰੇ ਨਾਂ ਨਹੀਂ ਮੈਂ ਤਾਂ ਉਂਝ ਤੈਨੂੰ ਇੱਕ ਮਸ਼ਵਰਾ ਦੇਵਾਂ ਦੇਉ ਜੀ ਔਖਾ ਸੌਖਾ ਵਕਾ ਤੰਦਾ ਜਾਂਦਾ ਰਹਿੰਦੇ ਤੇ ਕੱਲ ਨੂੰ ਹੀ ਉਹ ਵਰਜਾਈ ਤੈਨੂੰ ਆਖੇ ਬਈ ਘਰੋਂ ਇਹਨੂੰ ਕੱਢੋ ਉਹ ਸਾਡਾ ਆਪਣਾ ਮਸਲਾ ਹੈ ਤੂੰ ਜਿਹੜੀ ਗੱਲ ਕਰਨੀ ਹੈ ਭਾਈ ਵਦਾ ਕੋਈ ਨਹੀਂ ਜਿਸ ਟਾਈਮ ਆ ਗਿਆ ਨਾ ਉਸ ਟਾਈਮ ਆ ਜਾ ਹੁਣ ਮੇਰੀ ਮੁੜੋ ਦੇ ਨਾ ਤੇ ਮੇਰੇ ਨਾਲ ਹੀ ਜੋ ਗੱਲਾਂ ਕਿਉਂ ਕਰਦਾ ਪੈ ਦੱਸ ਨਾ ਮੈਨੂੰ ਉਹ ਮੈਂ ਤੇ ਰਿਸ਼ਤੇ ਕਰਨ ਦੀ ਬੈਠੀ ਆ ਓਏ ਹਾਲਾਤ ਹੀ ਹੋ ਜਾ ਐ ਨਹੀਂ ਤੇ ਤੂੰ ਬੇਸ਼ੱਕ ਨਾ ਲਵੀ ਉਹਦੇ ਕੋਲ ਕਾਸ਼ਾ ਇੱਕ ਵਾਰੀ ਭਰਾ ਨੂੰ ਅਜ਼ਮਾ ਤਾਂ ਸਹੀ ਉਹਦੇ ਕੋਲ ਮੰਗ ਕੇ ਤਾਂ ਵੇਖੋ ਭਲਾ ਉਹ ਆਂਦਾ ਕੀ ਹੈ ਆਏ ਵੇਖ ਨਾ ਚਾਹ ਤੂੰ ਆਪਣੇ ਘਰ ਮੈਂ ਆਪਣੇ ਰਿਸ਼ਤੇ ਨਹੀਂ ਇੱਥੇ ਮੰਜੀ ਤੇ ਬਹਿ ਕੇ ਕਰੇਂਦੀ ਪਈ ਜੀ ਭਾਈ ਕੀ ਹਾਲ ਹੈ ਪ੍ਰੇਮੀ ਕੀ ਹਾਲ ਹੈ ਠੀਕ ਹੈ ਬਹੁ ਬਹੁ ਭਾਈ ਇੱਥੇ ਬਹਿ ਜਾ ਇੱਥੇ ਬਹੁ ਆਓ ਮੰਜੀ ਮੈਂ ਛੇਕ ਲੈਣਾ ਉਹ ਰੇੜੇ ਨਹੀਂ ਨਹੀਂ ਕੋਈ ਤੂੰ ਵੀ ਬਹੁਤ ਆਹ ਨਾ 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 ਹਾਂ ਭਾਈ ਚੱਲ ਬਹਿ ਜਾ ਕੋਈ ਨਹੀਂ ਇਸ ਗੱਲ ਤੋਂ ਟੈਨਸ਼ਨ ਨਾ ਲਈ ਕਰ ਨਹੀਂ ਤੇਰੀ ਖਿਦਮਤ ਕਰਨਾ ਮੈਨੂੰ ਬਹੁਤ ਚੰਗਾ ਲੱਗਦਾ ਮਨ ਬਹੁਤ ਢੇਰ ਤੇ ਮੈਨੂੰ ਤਾਂ ਨਹੀਂ ਨਾ ਚੰਗਾ ਲੱਗਦਾ ਕੰਬਲੀ ਨਾ ਸੈਣੀ ਮੈਂ ਤੇਰਾ ਵਿਰਾਹ ਨਹੀਂ ਵਿਰਾਹ ਹੈ ਲੇਕਿਨ ਨਹੀਂ ਜਦੋਂ ਨਹੀਂ ਪੈਰਾਂ ਨੂੰ ਤੁਸੀਂ ਹੱਥ ਲਾਓ ਕੋਈ ਨਹੀਂ ਕੋਈ ਨਹੀਂ ਨਹੀਂ ਪ੍ਰੇਮੀ ਹਾਂ ਪਹਿਲੇ ਹੁੰਦੀ ਸੁਣ ਲਓ ਤੁਸੀਂ ਹਾਂ ਮੁਬਸ਼ਰ ਨਹੀਂ ਆਇਆ ਪਾਣੀ ਛਾਣੀ ਪੀਤਾ ਸੀ ਕਿਤੇ ਗਈ ਫਰਜ਼ਾਨਾ ਮਿੰਟ ਮੇਰੀ ਗੱਲ ਸੁਣ ਲਿਓ ਲਾਮੇ ਤੋ ਸਹੀ ਰਸਤੇ ਹੋਰ ਆ
ਕਿਸੇ ਗੱਲ ਦੀ ਪਰੇਸ਼ਾਨੀ ਨਹੀਂ ਲੈਣੀ ਮੇਰੀ ਭੈਣ, ਜੋ ਰੱਬ ਕਰਨਾ ਨਾ ਉਹ ਬਿਹਤਰ ਹੈ। ਚਲੋ ਤੁਸੀਂ ਗੱਲ ਸੁਣ ਲਓ ਉਹਨਾਂ ਦੀ, ਉਹ ਕੋਈ ਦਿਲ ਤੇ ਅਸੀਂ ਨਹੀਂ ਲੈਣੀ ਗੱਲ। ਠੀਕ ਹੈ, ਹੁਣ ਖੁੱਲ ਕੇ ਗੱਲ ਕਰ, ਉਹਨੂੰ ਗੱਲ ਤਾਂ ਨਾ ਕੀਤੀ। ਨਹੀਂ ਨਹੀਂ, ਮੈਂ ਉਹਨੂੰ ਕੀ ਕਰਨੀ ਆ, ਮੇਰਾ ਦਿਮਾਗ ਖਰਾਬ ਹੈ। ਪਤਾ ਕੀ, ਉਹਨੂੰ ਪਰੇਸ਼ਾਨ ਹੁੰਦੀ ਹੈ। ਅਗਲੇ ਦੇ ਵੀ ਕੁਛ ਸਾਡੇ ਘਰ ਰਿਸ਼ਤੇ ਵਾਲਾ ਆਇਆ ਤੇ ਬਾਅਦ ਪੂਰਾ ਘੰਟਾ ਰੋਂਦੀ ਰਹੀ। ਨਹੀਂ ਨਹੀਂ, ਅੱਲਾ ਮਾਫ਼ੀ ਤੇ ਬਹਿਣਾ ਨਿਮਾਣੀਆਂ ਤੇ ਛੋਟੀਆਂ ਤੇ ਬਸ ਕੁਝ ਨਹੀਂ ਹੁੰਦਾ ਹੁੰਦਾ। ਇਸ ਵਜ੍ਹਾ ਤੋਂ ਉਹਦੇ ਸਾਹਮਣੇ ਚੰਗਾ ਕੀਤੀ, ਸਿਆਣਾ ਪਿਓ ਦਾ ਪੋਤਰੇ, ਚੰਗੀ ਗੱਲ ਕੀਤੀ ਜਿਹੜਾ ਬਣੇ। ਮੈਂ ਤਾਂ ਪ੍ਰੇਮੀ ਇਹ ਗੱਲ ਕਰੂੰ ਆਮ ਬਈ, ਹੁਣ ਜਿਹੜਾ ਨਾ ਨਿਕਾਹ ਕਰੇ ਚਾ, ਮੈਂ ਇਸ ਵਜ੍ਹਾ ਤੂੰ ਆਇਆ ਆਮ ਦੇ ਘਰ ਚ, ਅੱਗੇ ਅਸੀਂ ਦੋ ਜੀ ਆ ਤੇ ਬਾਕੀ ਤੂੰ ਵੀ ਫਰਜ਼ ਅਦਾ ਕਰਨਾ, ਕਿਤੇ ਹੀ ਨਾ ਕਿਤੇ ਹੀ ਤਾਂ ਕਰਨਾ ਹੀ ਆਈਆ। ਉਹ ਮਿੰਚ ਦੇਵੇਂ ਤੇ ਇਹਦੇ ਵਿੱਚ ਹਰਜ ਤਾਂ ਕੋਈ ਨੀ। ਦੋ ਤਰੇ ਰਿਸ਼ਤੇ ਆਏ ਖੋਤੇ ਆਂਦੇ ਹੈ, ਇਹਨੂੰ ਕਰਦਾ ਕੋਈ ਨੀ, ਇੱਕ ਨਾ ਮਜ਼ਾਕ ਵਾਲੀ ਗੱਲ ਬਣੀ ਖੋਤੀ ਹੈ। ਨਹੀਂ ਨਹੀਂ, ਮੈਂ ਅੱਲਾ ਬਿਹਤਰ ਹੈ ਬੇ ਸ਼ਕੀ ਨਾ ਸ਼ੋਮ ਚੰਗਾ ਨਾ ਨਾ ਤੁਰਾ ਦੇਵੇ ਜਵਾਬ। ਮੈਂ ਕੋਈ ਜੇ ਮੇਰੀ ਗੱਲ ਦਾ ਮਜ਼ਾਕ ਬਣਾਣੀ ਤੇ ਬਿਹਤਰ ਹੈ ਬਈ ਤੂੰ ਨਾ ਜਿਹੜੇ ਰਾਮਾਂ ਤੇ ਆਇਆ ਨਾ ਉਹਨਾਂ ਰਾਮਾਂ ਤੇ ਪਿਛਾ ਹਟ ਜਾ। ਨਹੀਂ ਮੈਂ ਕੋਈ, ਮੈਂ ਕੌਣ ਉਹਨਾਂ ਕਿਸੇ ਦਾ ਮਜ਼ਾਕ ਉਡਾਉਣ ਵਾਲਾ, ਤੇ ਮੇਰਾ ਵੀ ਦਿਲ ਲਾਈ ਪਈ ਹੈ ਮੇਰੇ ਘਰ ਹੀ ਵਸੇ ਤੇ ਬਾਕੀ ਸੁਣਾ ਕੋਈ ਬਣਾਇਆ ਹੀ ਜੇ ਜੂਸ ਲੈਣ ਦਾ ਕੋਈ ਨਾ। ਕੋਈ ਸਾਹ ਕੱਢੀ ਖੈਰ ਗੱਲ ਹੈ, ਰਿਸ਼ਤਾ ਵੱਟਾ ਹੋਣਾ ਜਾਂ ਵੱਟੇ ਵਾਲੀ ਤਾਂ ਗੱਲ ਕਰੀ ਅੱਲਾ ਵਾਸਤੇ। ਨਹੀਂ ਨਹੀਂ, ਅਸੀਂ ਤਾਂ ਦੋ ਆਏ ਸਾਥੇ, ਕਿਹੜਾ ਕੋਈ ਬਹਿਣ ਬੈਠੀ ਹੈ। ਇੰਝ ਹੀ ਹੈ ਨਾ, ਹਾਂ ਅੱਲਾ ਵਾਸਤੇ ਵਾਲੀ ਗੱਲ ਹੈ, ਇਹਨੂੰ ਆਉਂਦੇ ਨਾ ਵੀ ਅੱਲਾ ਵਾਸਤੇ ਲੈਣਾ, ਤੇ ਜਦੋਂ ਰਿਸ਼ਤਾ ਹੀ ਅੱਲਾ ਵਾਸਤੇ ਰਹਿੰਦੇ ਪਏ, ਮੈਂ ਨਹੀਂ ਇਹਨੂੰ ਦੇਣੀ ਲੋਣ ਦੇ ਫੁੱਲੇ ਵੀ। ਇਹ ਤੂੰ ਕੀ ਪਿਆਨਾ ਪ੍ਰੇਮ, ਬਸ ਮੇਰੀ ਬਹਿਣ ਹੈ, ਮੇਰੇ ਤੋਂ ਵੱਡਾ ਮੁੰਡਾ ਜਾਣਦਾ ਕੋਈ ਨਹੀਂ। ਉਹਦੀ ਹੁਣ ਤੇ ਖਿਦਮਤ ਕੀਤੀ ਮੇਰੀ ਘਰ ਦੀ। ਅੱਛਾ, ਉਹਦੀ ਖਿਦਮਤ ਮੇਰੀ ਘਰ ਦੀ ਦਾ ਵੀ ਕੋਈ ਹੱਕ ਹੈ। ਠੀਕ ਹੈ, ਅਗਰ ਆਹ ਹੁਣ ਮੈਨੂੰ ਲਾਜ ਦੇ ਸੀਗੇ ਸਾਡੇ ਘਰੋਂ ਮੈਂ ਦੇ, ਤੇ ਮੈਂ ਆਪਣੇ ਪੁੱਤਰ ਦੇ ਹਰਸ਼ ਨਾ ਕਰੇ ਸਾਂ। ਯਾਨੀ ਕਿ ਬਹਿਣ ਨੂੰ ਤੂੰ ਕਾਸ਼ਾ ਨਾ ਦੇਵੂ ਆਇਆ। ਪਰ ਨਹੀਂ, ਬਹਿਣਾ ਦਾ ਹੱਕ ਖਵਿੰਦਾ ਕੋਈ ਸਿਆਣਾ ਬਾਣੋ ਬਈ, ਉਹਦਾ ਜੋ ਹਿੱਸਾ ਬਣਦਾ ਤੇ ਤੇਰਾ ਕੰਮ ਆਈ ਬਈ ਉਹਨੂੰ ਧੂਮ ਧਾਮ ਨਾਲ ਪਰਨਾਵਣਾ। ਉਹਦਾ ਜਿਹੜਾ ਹਿੱਸਾ, ਉਹਦਾ ਜਿਹੜਾ ਹਿੱਸਾ ਹੋਇਆ ਨਾ, ਉਹ ਮੁਥਾਜ ਸਾਰੀ ਜ਼ਿੰਦਗੀ ਮੈਂ ਹੁੰਦੇ ਤੇ ਉਸ ਤੇ ਲਾਣਾ ਹੀ ਹੈ, ਉਹਦਾ ਹੱਕ ਉਸ ਤੇ ਹੀ ਜਾਂਦਾ ਪਿਆ। ਤੇ ਤੂੰ ਉਹਦੇ ਨਾ ਕਰਾ ਖਾਗਾ, ਜੇ ਇਸ ਦੇ ਘਰ ਜਾਵਣੀ ਉਹ ਜਾਣੇ ਤੇ ਉਹਨਾਂ ਦਾ ਕੰਮ ਜਾਣੇ, ਇਹਦੇ ਵਿੱਚ ਮੁੜ ਤੈਨੂੰ ਹੀ ਸੁਖਿਆਈ ਹੋ ਜਾਸੀ। ਉਹ ਮੁਥਾਜ ਉਹਦਾ ਪਤਾ ਨਹੀਂ ਕਿਸੇ ਇਲਾਜ ਵੀ ਕਰਨਾ ਕਿ ਨਹੀਂ, ਇਤਨੇ ਜੋਗਾ ਤਾਂ ਮੈਂ ਹੋਵਾਂ ਬਈ, ਇਲਾਜ ਤਾਂ ਮੈਂ ਕਰਾਂ ਨਾ। ਤੇ ਤੂੰ ਐਂ ਕਰ ਖਾਂ, ਤੂੰ ਯਕੀਨ ਨਹੀਂ ਤਾਂ ਮੁੜ ਉਹ ਜਿਹੜੀ ਉਹਦੇ ਮੇਰੇ ਚ ਨਾ ਕਰਾ, ਮੈਂ ਉਹਦੇ ਸਾਰੀ ਜ਼ਿੰਦਗੀ ਖਿਦਮਤ ਕਰਸਾਂ ਗਿਆ ਜ਼ਰੂਰ। ਔਰ ਪਰ ਬੰਦਿਆਂ ਕੋਲ ਝੱਗਾਂ ਲੈਣੀਆਂ ਨਹੀਂ, ਜਾਂ ਹਰ ਬੰਦੇ ਕੋਲ ਨਾ ਹੀ ਕਰਾਵਣੀ ਹੈ। ਮੈਂ ਨਾ ਮੁਬਸ਼ਰ ਜੇ ਇਤਨੀ ਮਿੱਥੇ ਬੋਏ ਨਾ, ਤਾਂ ਮੈਨੂੰ ਰੱਬ ਕੱਲ ਵੀ ਦਿੱਤਾ ਹੋਇਆ ਬੋਏ ਸ਼ੋਏ ਕੁਝ ਵੀ ਨਾ ਨਹੀਂ ਹੋਣਾ, ਮੈਂ ਕੁਝ ਵੀ ਨਹੀਂ ਦੇਣਾ। ਮੈਂ ਅੱਗੇ ਦੂਜੀ ਤੋਂ ਤੁਰੀ ਵਾਰੀ ਪਿਆ ਜੇ ਤੂੰ ਬੂਏ ਤੂੰ ਅਲਵਿਦਾ ਕਰਨੀ। ਹਾਂ ਅਲਬਤਾ ਇਲਾਜ ਰਹਿ ਗਿਆ, ਇਲਾਜ ਵਾਲਾ ਜਿਹੜੀ ਗੱਲ ਹੈ ਨਾ ਉਹ ਤੂੰ ਨਾ ਚੱਕਰੀ, ਇਲਾਜ ਮੈਂ ਉਹਨਾਂ ਆਪੇ ਕਰ ਲਈ ਸਾਂ।
ਉਹ ਮੁੜੇ ਤਾਂ ਉਹ ਗੱਲ ਆਪਣੇ ਗੱਲ ਮੁਸੀਬਤ ਗੱਤਣ ਵਾਲੀ ਹੋਈ ਬਈ ਇਹਨੂੰ ਮੰਜੀ ਤੇ ਬਾਹਰ ਕੀ ਮਤਲਬ ਹੈ ਇਹ ਬਕਵਾਸ ਨਾ ਕਰ ਬਈ ਮੁੜ ਜਿਹੜੀ ਸਿੱਧੀ ਗੱਲ ਹੈ ਉਹ ਤਾਂ ਕਰਨੀ ਹੈ ਹੁਣ ਐਂ ਤਾਂ ਦੇ ਦਾ ਰਿਸ਼ਤਾ ਮੈਂ ਸਾਰੀ ਗੱਲਾਂ ਬਰਦਾਸ਼ਤ ਕਰ ਲਈ ਇਹ ਗੱਲ ਮੈਂ ਕਦੀ ਨਾ ਬਰਦਾਸ਼ਤ ਕਰ ਸਕ ਤੇ ਹੁਣ ਕੀਤੀ ਤੇ ਮੁੜ ਕਰੀ ਨਹੀਂ ਪ੍ਰੇਮੀ ਤੇਰੀ ਮਰਜ਼ੀ ਦੀ ਗੱਲ ਹੈ ਮੇਰਾ ਤਾਂ ਦਿਲ ਲਾਈ ਬਈ ਤੂੰ ਕਰੇ ਚਾ ਤੇ ਐਂ ਲੈਣਾ ਵੀ ਰਿਸ਼ਤਾ ਕਿਸੇ ਨਹੀਂ ਉਹ ਐਵੇਂ ਮੁੜ ਨਾ ਗੰਦਾ ਤੇ ਘੋੜਾ ਹੁੰਦਾ ਵੱਧ ਤੋਂ ਜਦੋਂ ਤੋਂ ਉਹਨੂੰ ਦੇਣੀ ਕੌਲੀ ਵੀ ਕਾਈ ਨੀ ਹੁਣ ਕਿਸੇ ਦਾ ਦਿਮਾਗ ਮਤਲਬ ਤੁਸੀਂ ਮੁਲਕ ਜਿਹੜੇ ਆਉਂਦੇ ਸਿਰਫ ਕੌਲੀਆਂ ਲੈਣ ਫਾਂਡੇ ਲੈਣ ਆਉਂਦੇ ਹੋ ਰਿਸ਼ਤਾ ਲੈਣ ਤਾਂ ਕੋਈ ਨੀ ਆਉਂਦਾ ਓਏ ਐਵੇਂ ਕੋਈ ਨੀ ਅੱਜ ਕੱਲ ਕਦੀ ਹਦੀਸ ਪੜ੍ਹੀ ਹਦੀਸ ਕਦੀ ਪੜ੍ਹੀ ਇਹੋ ਹੀ ਆਉਂਦੇ ਹੋ ਮੈਂ ਇਹ ਗੱਲ ਦੁਨਿਆਵੀ ਗੱਲਾਂ ਸੁਣੀਆਂ ਨੂੰ ਫਰਿੱਜ ਨਾ ਦਿਓ ਤਾਂ ਨੱਕ ਨਹੀਂ ਰਹਿੰਦਾ ਜਨਾਬ ਬੈਡ ਨਾ ਦਿਓ ਤਾਂ ਨੱਕ ਨਹੀਂ ਰਹਿੰਦਾ ਫਰਨੀਚਰ ਪੂਰਾ ਨਾ ਦਿਓ ਤਾਂ ਨੱਕ ਨਹੀਂ ਮੈਂ ਨੱਕ ਕਿਸੇ ਦਾ ਵੱਡਿਆ ਤਾਂ ਵੇਖਿਆ ਤਾਂ ਕਿਸੇ ਦਾ ਉਹ ਪ੍ਰੇਮੀ ਮੈਂ ਤਾਂ ਇਤਨਾ ਨਹੀਂ ਜਾਣਦਾ ਲੇਕਿਨ ਇਤਨਾ ਜਾਣਦਾ ਹੂੰ ਹਦੀਸ ਨੂੰ ਤੋ ਹਦੀਸ ਤੋ ਪੜਦਾ ਤਾਂ ਤੋ ਇਹ ਗੱਲ ਨਹੀਂ ਕਾਇ ਨਾ ਕਰਨੀ ਉਹ ਤਾਂ ਉਸ ਜੇਸ ਦੀ ਗੱਲ ਨਹੀਂ ਕੋਈ ਨਾ ਹੋਈ ਹੋਈ ਚਲੋ ਮੀਆਂ ਜਿੱਥੇ ਮੁਸੱਲਾ ਤੇ ਲੋਟੇ ਦੀ ਗੱਲ ਹੋਈ ਹੋਈ ਚਲੋ ਜਿੱਥੇ ਤੇਰਾ ਸਵਾਂਝ ਕਰੇ ਨਾ ਉੱਥੇ ਰਿਸ਼ਤਾ ਦੇ ਲਵੀ ਮੈਂ ਦੇ ਲਈ ਸਾਂ ਮੈਂ ਤੇਰੇ ਮੁੰਡੇ ਜਾਂਦਾ ਕੋਈ ਨਾ ਤੇ ਆਸ ਉਮੀਦ ਕਾਈ ਨਾ ਰੱਖੀ ਆਸ ਅੱਲਾ ਦੇ ਘਰ ਚ ਹੁੰਦੀ ਤੇਰੀ ਆਸ ਮੈਂ ਰੱਖਣੀ ਮੇਰਾ ਦਿਲ ਤਾਂ ਨਾ ਮੈਂ ਤੇਰੇ ਮੂੰਹ ਦੇ ਉੱਤੇ ਮਾਰਾ ਜਿਵੇਂ ਤੋ ਮੈਨੂੰ ਗਲਤ ਲਫ਼ਜ਼ ਬੋਲਿਆ ਮੈਂ ਬਰਦਾਸ਼ਤ ਨਹੀਂ ਕਰ ਸਕਦਾ ਆ ਜਾਂਦੇ ਨੇ ਉੱਥੇ ਰਿਸ਼ਤਾ ਲੈਣਾ ਰਿਸ਼ਤਾ ਲਾਲਚੀ ਲਾਲਚੀ ਇਨਸਾਨ ਹੈ ਜਿਹੜਾ ਵੀ ਸਾਡਾ ਲੰਮਦਾ ਸਿਰੋ ਲਾਲਚੀ ਤੱਕ ਰੱਖੋ ਪਹੁੰਚਦੇ ਹੋ ਸਮਾਨ ਦਿਓ ਦਿੰਦੇ ਆ ਤੁਹਾਨੂੰ ਪਤਾ ਨਹੀਂ ਬਾਬਾ ਗਿਆ ਮੈਂ ਕਿ ਕੋਈ ਨਹੀਂ ਆ ਕਹੀਂ ਰਹਿ ਗਿਆ ਹੈ ਜਾਂ ਕੀ ਰੋਲਾ ਹੈ ਸੁਬੂ ਤੋਂ ਗਿਆ ਹੋਇਆ ਤਾਂ ਵਾਪਸ ਹੀ ਕੋਈ ਨਹੀਂ ਹਟਿਆ ਅੱਲਾ ਹੀ ਖੈਰ ਕਰਿਆ ਪਤਾ ਨਹੀਂ ਕੀ ਬਣਦਾ ਇੱਕ ਨੈਟਵਰਕ ਦਾ ਮਰਨਾ ਮੋੜ ਕੀ ਪਿਆ ਖਲੋਤਾ ਹੈ ਭਈ ਨਾ ਫੋਟੋ ਹੁਣ ਆ ਗਿਆ ਪੁੱਤਰ ਕਿਸੇ ਲਾਇਆ ਤੇ ਮੈਂ ਕਿਹੜਾ ਗਿਆ ਹੋਇਆ ਮੈਂ ਇੱਥੋਂ ਨਾ ਬੇਲੀਆਂ ਨਾਲ ਨਾ ਨਿਕਲਿਆ ਜਾਂਦਾ ਹਾਂ ਉਦ ਤਾਂ ਆ ਗਿਆ ਹਲਾ ਬਹੁ ਓ ਹੋਏ ਹੋਏ ਸੁਣਾਓ ਕੀ ਸੁਣਾਵਣਾ ਪੁੱਤਰ ਤੋਂ ਜਿੰਗਾਣੇ ਗੱਲਾਂ ਮੈਨੂੰ ਪਤਾ ਇਸ ਦਾ ਬਾਰ ਦਾ ਕਿਉਂ ਖੈਰ ਹੋਵੇ ਕੀ ਹੋਇਆ ਪ੍ਰੇਮੀ ਦਾ ਕੰਮ ਵੇਖ ਪਹਿਲੇ ਬੜੀਆਂ ਭੈਣ ਦੀ ਤਾਰੀਫਾਂ ਕਰਦਾ ਰਿਹਾ ਪਰ ਸਾਰਾ ਕੋਈ ਤਰਕਾ ਮੇਰੀ ਭੈਣ ਦਾ ਤੇ ਜਿਹੜੀ ਕਸ਼ਾ ਹੈ ਅਸਾਂ ਦੋਵਾਂ ਭੈਣ ਬਿਰਾਵਾਂ ਦੇ ਕਿਤੇ ਲੈ ਜਾਵਣੀ ਹੈ ਤੇ ਜੇ ਮੈਂ ਰਿਸ਼ਤੇ ਦੀ ਗੱਲ ਕੀਤੀ ਅੱਗੇ ਮੈਂ ਤਾਂ ਇੱਕ ਰੁਪਈਆ ਵੀ ਨਹੀਂ ਇਹਦੇ ਨਾਲ ਦੇਵਣਾ ਉਦੋਂ ਸਮਾਨ ਬਣਾ ਕੇ ਲੈ ਆਵਣਾ ਇਹਨੇ ਤੇ ਉਹ ਵਾਪਸ ਲੈ ਜਾਣਾ ਨੇ ਮੈਂ ਚੁਨੇ ਦੇਵਣੇ ਕੋਈ ਬੱਕਰੀ ਦਾ ਬੱਚਾ ਵੀ ਨਹੀਂ ਦੇਵਣਾ ਲੱਗੋ ਗੱਲ ਹੈ ਕਿ ਭੈਣ ਦਾ ਹੱਕ ਖਾਂਦਾ ਪਿਆ ਮੇਰਾ ਪੁੱਤਰ ਅੱਬਾ ਇਹ ਹੁਣ ਦਾ ਮਸਲਾ ਸਾਡਾ ਤਾਂ ਮਸਲਾ ਨਹੀਂ ਹੈ ਨਾ ਕਿਉਂ ਔਰ ਮੇਰਾ ਪੁੱਤ ਅਸਾਂ ਤਾਂ ਦੱਸਣਾ ਮੇਰਾ ਹੱਕ ਬਣਦਾ ਮੈਂ ਵਡੇਰਾ ਉਹ ਬਿਰਾ ਹੈ ਉਸਦਾ ਹਾਂ ਔਰ ਉਹ ਮੁਤਾਜ ਹੈ ਅਗਰ ਬਿਰਾ ਨੂੰ ਇਸ ਚੀਜ਼ ਦਾ ਅਹਿਸਾਸ ਨਹੀਂ ਹੁੰਦਾ ਪਿਆ ਤੇ ਅਸੀਂ ਕੌਣ ਹੁੰਦੇ ਹਾਂ ਅਹਿਸਾਸ ਦਿਵਾਉਣ ਵਾਲੇ ਕਮਲਾ ਅਸੀਂ ਅਗਰ ਇਹ ਅਹਿਸਾਸ ਦਿਵਾਵੀਏ ਹਾਂ ਤੇ ਸਿੱਧੀ ਗੱਲ ਹੈ ਸਾਫ਼ ਨਜ਼ਰ ਆ ਰਿਹਾ ਹੈ ਕਿ ਅਗਲਿਆਂ ਨੇ ਹੀ ਉਹ ਮਹਿਸੂਸ ਹੋਣਾ ਹੈ ਕਿ ਇਹ ਤਾਂ ਭੋਏ ਨਾਲ ਸ਼ਾਦੀ ਕਰੋ ਇਹਨੂੰ ਤੇ ਕੋਈ ਕਮਲਾ ਹੈ ਜਿਹੜੀ ਆਪਾਂ ਦੀ ਬਹਿਣ ਇਹੋ ਜਿਹੇ ਜ਼ਹਿਨ ਦੇ ਬੰਦੇ ਦੇ ਛੱਡੇ ਉਹਨਾਂ ਤੋਂ ਉਸੇ ਟਾਈਮ ਸੋਚਣਾ ਬਈ ਇਹ ਤਾਂ ਭੋਏ ਦੇ ਮਗਰ ਜਾਂ ਪ੍ਰਾਪਤੀ ਦੇ ਮਗਰ ਕਰਦੇ ਪਏ ਨੇ ਇਹ ਕਾਲ ਨੂੰ ਹਰ ਚੀਜ਼ ਜ਼ਬਤ ਕਰਕੇ ਤੇ ਬਾਅਦ ਇਹ ਚੂਹੇ ਨੂੰ ਧੱਕਾ ਦੇ ਛੱਡ ਸੇ ਨਾ ਔਰ ਅਕਸਰ ਐਂ ਤਾਂ ਹੁੰਦਾ ਹੀ ਵੇਖਿਆ ਅੱਬ ਤੋਂ ਤਾਂ ਉਲਟਾ ਕਰ ਛੱਡਿਆ ਮੋੜ ਤੋਂ ਪੜਿਆ ਲਿਖਿਆ ਪਤਾ ਕੀ ਤੇਰੇ ਕੀ ਤੈਨੂੰ ਪੜਾਈ ਚ ਲੱਦਾ ਮੇਰਾ ਪੁੱਤ ਬਾਈ ਇੱਕ ਮੁਥਾਜ ਬਣਨ ਦਾ ਹੱਕ ਬਿਰਾ ਖਾਂਦਾ ਪਿਆ ਤੈਨੂੰ ਉਹ ਕੋਈ ਨਹੀਂ ਦਿਸਦਾ ਪਿਆ ਹੈਂ ਕਿਆ ਪੜਾਈ ਦੇ ਵਿੱਚ ਇਹ ਲੱਭਣਾ ਚਾਹੀਦਾ ਕਿ ਕਿਸੇ ਦੇ ਹੱਕ ਤੇ ਕਿਸੇ ਦੇ ਪੈਸੇ ਤੇ ਕਿਸੇ ਦੀ ਕੀਤੀ ਹੋਈ ਮਿਹਨਤ ਤੇ
ਕਿਸੇ ਦੇ ਪਿਓ ਦਾਦੇ ਦੀ ਵਿਰਾਸਤ ਤੇ ਨਜ਼ਰ ਰੱਖੀ ਜਾਵੇ। ਨਹੀਂ ਨਹੀਂ ਮੈਨੂੰ ਕੀ ਲੋੜ ਹੈ ਨਜ਼ਰ ਰੱਖਣ ਦੀ, ਪਰ ਇਹ ਤਾਂ ਭੈਣ ਦਾ ਹੱਕ ਤਾਂ ਦੇਵਣਾ ਹੈ ਨਾ। ਉਹਨਾਂ ਤੇ ਜ਼ਮੀਨ ਨਾ ਹੁੰਦੀ, ਉਹਨਾਂ ਤੇ ਕਾਸ਼ ਵੀ ਨਾ ਹੁੰਦੀ, ਸਿਰਫ ਸਾਡੇ ਕੋਲ ਹੁੰਦੀ। ਅੱਬਾ ਮੁੜੋ ਉਹਦੇ ਨਾਲ ਜਦੋਂ ਮੇਰਾ ਰਿਸ਼ਤਾ ਹੋਣਾ 5-6 ਕਿੱਲੇ ਕਰਾ ਛੱਡਿਆ। ਕਹਿੰਦੇ ਨਾ ਉਹਦੇ ਨਾ ਉਹ ਜੇ ਤੇਰੀ ਸਮਾਣੀ ਆਉਣਾ, ਅੱਛਾ ਤੇਰੇ ਨਾ ਆਉਣੀ ਆ, ਮੁੜ ਕੇ ਹੁੰਦੀ ਆਉਣੀ ਹੈ। ਹੁਣ ਜੇ ਤੇਰੀ ਉਹ ਸਮਾਣੀ ਦੱਸੋ, ਤੁਹਾਡੀ ਬੀਵੀ ਜਿਹੜੀ ਹੈ ਮਾਂ ਮੇਰੀ ਲੱਗਦੀ ਆ, ਹਾਂ ਇਹ ਦੱਸੋ ਕਿੰਨੇ ਕਿੱਲੇ ਲੈ ਗਈ ਇਹ ਨਾਲ? ਕਾਸ਼ਾ ਵੀ ਨਹੀਂ ਲੈ ਗਈ ਨਾ, ਕਾਸ਼ਾ ਨਹੀਂ ਨਾ ਲੈ ਗਈ ਨਾ। ਤੇ ਮੁੜ ਅੱਗ ਲਾਣੀ ਹੈ, ਜੋ ਜਿਸ ਦਾ ਦਿਲ ਕਰਦਾ ਉਹ ਉਹੀ ਕਰੇ। ਮੇਰੀ ਗੱਲ ਸੁਣਦਾ, ਉਹ ਅਗਰ ਧੀ ਦਾ ਹੱਕ ਰੱਖਦਾ ਪਿਆ ਬਹਿਣ ਦਾ, ਤੇ ਇਸ ਦਾ ਜਵਾਬ ਦੇ ਉਹ ਸੁਣਨਾ, ਅਸਾਂ ਨਹੀਂ ਆਉਣਾ। ਅਸਾਂ ਇਸ ਗੱਲ ਦਾ ਜਵਾਬ ਦੇ ਆਉਣਾ ਵੀ ਕਿਆ ਤੁਸੀਂ ਇੱਕ ਮਜ਼ਦੂਰ ਨਾਲ ਇਹ ਰਿਸ਼ਤਾ ਰੱਖਿਆ, ਉਹ ਲਾਲਚ ਕਿਸੇ ਮਤਲਬ ਤੂੰ ਪਾਕ ਸਾਫ਼ ਕਰਕੇ ਰੱਖਿਆ ਹੈ, ਜਾਂ ਲਾਲਚ ਨਾਲ ਭਰਿਆ ਹੋਇਆ ਹਾ ਤੁਹਾਡਾ? ਮੈਨੂੰ ਤੇਰੀਆਂ ਗੱਲਾਂ ਦੀ ਸਮਝ, ਮੇਰਾ ਪੁੱਤ ਕੱਖ ਵੀ ਕਾਈ ਨੂੰ ਆਉਂਦੀ। ਤੁਹਾਨੂੰ ਸਮਝ ਆਉਣੀ ਕੋਈ ਨਹੀਂ, ਕਿਉਂਕਿ ਤੁਹਾਡਾ ਜ਼ਹਿਨ ਹੈ ਇਹੋ ਹੀ ਆ ਮੇਰੇ ਖਿਆਲ ਦੇ ਵਿੱਚ, ਕਿ ਉਹਨਾਂ ਤੇ ਇਤਨਾ ਰਕਬਾ ਹੈ, ਉਹ ਹੇਕ ਦੀ ਹੇਕ ਹੈ, ਅੱਜ ਤੱਕ ਕੰਮ ਅਜ ਕੰਮ ਡੀ ਜਾਣਾ, 15-20 ਕਿੱਲੇ ਤਾਂ ਡੀ ਜਾ ਸੀ ਗਈ। ਅਤੇ ਮਖਾ ਉਹਦਾ ਹੱਕ ਕੇ ਬਹਿਣ ਦਾ, ਬਹਿਣ ਆਪਣੇ ਨਾਲ ਲੈ ਕੇ ਆਉਂਦੀ, ਕੋਈ ਜ਼ਰੂਰਤ ਨਹੀਂ ਹੈ। ਅੱਲਾਹ ਪਾਕ ਉਹਦੇ ਸਦਕੇ ਸਾਨੂੰ ਰੇਜ਼ ਕਿਤਨਾ ਦੇ ਸੀ ਕਿ ਅਸੀਂ ਆਪਣੀ ਜ਼ਮੀਨ ਬਣਾ ਲਈ ਸਾਂਗੇ। ਮੈਂ ਹਾਂ ਨਾ, ਮੈਂ ਕਮਾਉਣ ਵਾਲਾ ਹਾਂ ਨਾ, ਤੁਹਾਨੂੰ ਕਿਸ ਚੀਜ਼ ਦੀ ਫਿਕਰ ਹੈ? ਮੈਂ ਅੱਲਾਹ ਪਾਕ ਨੌਕਰੀ ਦੇ ਛੱਡੀ ਹੈ, ਅਸੀਂ ਇਹ ਜ਼ਮੀਨਾਂ ਕਈ ਬਣਾ ਲਈ ਸਾਂਗੇ, ਕੋਈ ਮਸਲਾ ਹੀ ਕੋਈ ਨਹੀਂ, ਤੁਸੀਂ ਭੂ ਗਲਤ ਕਰ ਛੱਡਿਆ। ਮੇਰੀ ਇੱਕ ਗੱਲ ਸੁਣ ਲਾ, ਮੈਂ ਉੱਥੇ ਜ਼ਬਾਨ ਕਰ ਆਇਆ, ਮੈਂ ਰਿਸ਼ਤੇ ਨੂੰ ਜਵਾਬ ਦੇ ਆਇਆ, ਬਸ ਰਿਸ਼ਤਾ ਕੋਈ ਨਹੀਂ ਕਰਨਾ। ਬਾਕੀ ਬਿਰਾਦਰੀ ਜੀ ਤੇ ਸਾਰੀ ਬਿਰਾਦਰੀ ਪਈ ਜਿਹੜੀ ਪਾਸੇ ਤੂੰ ਅੰਗੇਲ ਕਰੇ ਸੇ, ਮੈਨੂੰ ਆਪਣਾ ਘਰ ਵੀ ਵੇਚ ਕੇ ਲੈਣੀ ਪਈ, ਮੈਂ ਉਹ ਲਾਇ ਲਈ। ਕੋਈ ਬਜ਼ੁਰਗ ਹੋ ਮੇਰੇ, ਮੈਂ ਹੁਣ ਤੁਹਾਨੂੰ ਕੀ ਆਖਾਂ, ਕਿਸੇ ਦੀ ਧੀ ਨੂੰ ਐਂ ਉਹਨਾਂ ਦੇ ਬੂਹੇ ਤੇ ਤੋੜ ਜਾ ਕੇ ਪਹਿਲੇ ਸੱਟੇ ਹੀ ਜਵਾਬ ਦੇ ਛੱਡਣਾ, ਕਿ ਇਹ ਉਹਨਾਂ ਦੇ ਵਾਸਤੇ ਕਾਬਲੇ ਬਰਦਾਸ਼ਤ ਹੈ? ਮੇਰਾ ਪੁੱਤ ਉਸ ਗੱਲਾਂ ਹੀ ਇਹੋ ਜਿਹੀਆਂ ਕੀਤੀਆਂ ਉਹਦੇ ਫਿਰਾ, ਉਹ ਬਿਲਕੁਲ ਸਖਰੀ ਜੀ ਗੱਲ ਕੀਤੀ ਹੈ ਬਸ। ਸਿਰਫ ਮੈਂ ਕੀ ਪਤਾ ਉਹ ਅਜ਼ਮੈਂਦਾ ਪਿਆ ਹੋਵੇ, ਮੈਂ ਬਹਿਣ ਨੂੰ ਗੋਹ ਨਹੀਂ ਦੇਣੀ ਪਈ, ਇਸ ਤੋਂ ਅਗਾਂ ਇਹਨਾਂ ਦੇ ਕੀ ਖਿਆਲਾਤ ਹੁੰਦੇ? ਉਸ ਦੱਸਿਆ ਹੈ, ਉਸ ਆਖਿਆ ਮੇਰੀ ਸਵਾਣੇ ਨੂੰ ਬੱਚਾ ਹੋਣ ਵਾਲਾ ਹੈ, ਮੈਂ ਸਾਰੀ ਜਾਇਦਾਦ ਆਪਣੇ ਬੱਚੇ ਤੇ ਆਪਣੀ ਬੀਵੀ ਦੇ ਨਾਂ ਕਰਾਵਣਾ, ਜਿਹੜਾ ਹਿੱਸਾ ਮੇਰੀ ਬਹਿਣ ਦਾ ਹੈ। ਉਸ ਤਾਂ ਗੱਲ ਖੋਲ ਛੱਡੀ, ਲੁਕਾਈ ਤੋਂ ਸਕਾਈ ਨਹੀਂ। ਇੱਕ ਹੋਰ ਮੈਂ ਤਜਰਬੇ ਦੀ ਗੱਲ ਦੱਸੋ, ਤੁਹਾਡੀ ਤੇ ਮੇਰੀ ਉਮਰ ਹੈ, ਬੂੰ ਜ਼ਮੀਨ ਅਸਮਾਨ ਦਾ ਫਰਕ, ਤੂੰ ਤਾਂ ਬਾਲ ਹੋਇਆ ਮੇਰਾ ਪੁੱਤ ਕੱਲ ਦਾ। ਜਿੰਨੇ ਹੀ ਇੱਥੇ ਜ਼ਿਮੀਦਾਰ ਬੂਈ ਬਾਂਡੇ ਵਾਲੇ ਬੈਠੇ ਹਨ, ਹਾਂ ਸੋਚੋ ਕਿੰਨੇ ਐਸੇ ਜ਼ਿਮੀਦਾਰ ਹਨ ਜਿਨ੍ਹਾਂ ਆਪਣੀ ਧੀਆਂ ਜਦੋਂ ਪਰਨਾਈਆਂ ਨੂੰ ਨਾ ਬੋਏ ਉਹਨਾਂ ਦਿੱਤੀ ਹੈ, ਕਿੰਨੇ ਕਹਿਣ ਸਾਹਿਬ? ਮੈਂ ਬੰਦੇ ਵੇਖੇ ਨਾ, ਕੋਈ ਨੀ ਮੇਰੀ ਤਾਂ ਨਜ਼ਰ ਚ ਇੱਕ ਵੀ ਕੋਈ, ਮੈਂ ਆਪਣੇ ਅੱਖੀ ਨਾਲ ਬੰਦੇ ਦੋ ਸ਼ਾਦੀਆਂ ਕਰਦੇ ਵੇਖਿਆ, ਤੇ ਉਹਨਾਂ ਸਮਝਦੇ ਨਾ ਬੋਏ ਹੈ ਤਾਂ ਉਹਨਾਂ ਸ਼ਾਦੀ ਕੀਤੀ ਹੈ। ਓਏ ਅੱਜ ਬੋਏ ਨੂੰ ਹਰ ਕੋਈ ਬੰਦਾ ਵੇਖਦਾ, ਮੇਰਾ ਪੁੱਤਰ ਤੇਰਾ ਕਿਹਦੇ ਖਿਆਲ ਹੈ? ਅੱਲਾ ਪਾਕ ਦੋ ਗਜ਼ ਦੀ ਉਹ ਕਬਰ ਵਾਲੀ ਬੋਏ ਜਿਹੜੀ ਹੈ ਨਾ, ਉਹ ਹੀ ਸਾਨੂੰ ਨਸੀਬ ਕਰ ਛੱਡੇ ਨਾ, ਤੇ ਅੱਲਾ ਦੀ ਜ਼ਾਤ ਤੇ ਬਹੁ ਰਾਜ਼ੀ ਹੈ ਸਾਨੂੰ ਇਹਨਾਂ ਜ਼ਮੀਨਾਂ ਤੇ, ਜਿੰਨਾ ਤੇ ਜ਼ਮੀਨਾਂ ਹੈ ਨਹੀਂ ਨਾ, ਲੜ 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 ਕੇ ਤੇ ਮਰ ਮਰ ਕੇ ਆਪਾਂ ਸੇ ਬਹਿਣਾ ਬਿਰਾ ਪਿਤਰੇਰ ਫੁਫੇਰ ਉਹਨਾਂ ਉਹ ਕਵਾ ਕੀਤੀ ਹੋਈ ਹੈ ਬਈ ਇੰਜੋ ਸਾਰੇ ਜਹਾਨ ਚ ਗੰਦੇ ਤੇ ਘੋੜੇ ਹੋਏ ਪਏ ਹੁੰਦੇ ਨੂੰ, ਤੇ ਸ਼ਾਮੀ ਸੁੱਖ ਦੇ ਉਹ ਸਮਝਦੇ ਵੀ ਕੋਈ ਨਹੀਂ। ਹੁਣ ਅਸਾਂ ਗੰਦਿਆਂ ਘੋੜਿਆਂ ਕੋਈ ਨੂੰ ਆਉਣਾ ਨਾ, ਮੈਂ ਉਹਦੇ ਰਿਸ਼ਤਾ ਹੋਵਣ ਦੇਵਣਾ ਤੇ ਨਾ ਮੈਂ ਤੈਨੂੰ ਉਹਦੇ ਲੱਗਣ ਦੇਵਣਾ, ਸਮਝ ਆ ਗਈ? ਹੋਰ ਜਿਹਦੇ ਵਿਸ਼ਖਤ ਬਿਰਾਦਰੀ ਤੂੰ ਬਾਹਰ ਚ ਮੈਨੂੰ ਆਖ, ਉਸ ਘਰ ਮੈਂ ਲੈ ਕੇ ਦੇ, ਮੈਂ ਉਹਨਾਂ ਦੇ ਮਿੰਨਤਾਂ ਕਰ ਲਈ ਸਾਂ, ਤਰਲੇ ਕਰ ਲਈ ਸਾਂ, ਲੇਕਿਨ ਇਹ ਸਾਕ ਮੈਂ ਤੇ ਨਹੀਂ ਲੈਣ ਦੇ, ਮੈਂ ਸੁਬਾ ਵਗ ਜਾਣਾ। ਬਾਬੂ ਠੀਕ ਠੀਕ ਹੈ, ਬਸ ਠੀਕ ਹੈ, ਹੁਣ ਮੈਂ ਰਿਸ਼ਤਾ ਢੋਲ ਲੈ, ਉਦਾਂ ਹੀ ਕਰ ਲਈ ਸਾਂ, ਹੋਰ ਕੋਈ ਮੈਨੂੰ ਉਦਾਂ ਹੀ ਲੱਭ ਗਿਆ ਰਿਸ਼ਤਾ, ਠੀਕ ਨਹੀਂ ਤਾਂ ਮੈਨੂੰ ਦੱਸਣਾ ਤਾਂ ਹੈ ਨਾ, ਮੈਂ ਆਪ ਮੰਗ ਲਈ ਸਾਂ ਜਾ ਕੇ, ਐਵੇਂ ਮੰਗਣੀ ਨੇ ਜਿਵੇਂ ਤੁਸੀਂ ਹੁਣ ਮੰਗ ਗਿਆ ਹੋ, ਜਿਵੇਂ ਤੋਂ ਆਖਿਆ ਇੰਜ ਕਰੇ ਸਾਂ, ਪਰ ਇਹ ਸਾਕ ਨਹੀਂ। ਮੈਂ ਕੋਸ਼ਿਸ਼ ਕਰ ਸਾਂ ਜਿਹੜਾ ਹੈ ਨਾ, ਹਾਂ ਬਈ ਬੱਚਾ
ਹੋਵਣ ਤੋਂ ਬਾਅਦ ਉਹਨੂੰ ਇੱਥੇ ਲੈ ਆਂਸਾ ਤੇ ਮੁੜ ਤੁਹਾਡੀ ਨਾਰਾਜ਼ਗੀ ਵੀ ਨਹੀਂ ਚਾਹ ਸਕਦਾ ਹੁਣ ਮੈਂ ਨਿਕਾਹ ਕਰਕੇ ਤੇ ਫੌਰਨ ਇੱਥੇ ਲੈ ਆਂਸਾ ਤੁਹਾਨੂੰ ਆਖਸਾ ਬਿਆ ਤੁਹਾਡੀ ਨੂੰਹ ਆਈ ਬੈਠੀ ਹੈ ਅਮਾ ਸ਼ੇਰ ਮੇਰਾ ਪੁੱਤ ਕੀ ਤੇਰਾ ਮੈਂ ਦੁੱਖ ਲੱਗਾ ਹਕੀਕਤ ਚ ਮੇਰੇ ਬਜ਼ੁਰਗ ਹੋ ਤੁਸੀਂ ਤੇ ਵੱਡੇ ਹੋ ਇਤਨੀ ਸਮਝਦਾਰੀ ਤੁਸੀਂ ਮੈਂ ਨਾ ਪਤਾ ਨੀ ਕਿਤੇ ਮੁੜ ਦਿਮਾਗ ਤੁਹਾਡਾ ਗਿਆ ਤੁਸੀਂ ਇੱਕ ਮਜ਼ਦੂਰ ਸ਼ੋਦੀ ਨੂੰ ਜਾ ਕੇ ਤੋੜ ਬੂਹੇ ਤੇ ਜਵਾਬ ਦੇ ਛੱਡਿਆ ਖੁਦਾ ਦੀ ਜ਼ਾਤ ਨੂੰ ਨਾਰਾਜ਼ ਕੀਤਾ ਹੀ ਨੇ ਉਹਨਾਂ ਨੂੰ ਨਹੀਂ ਅੱਲਾ ਪਾਕ ਨੂੰ ਨਾਰਾਜ਼ ਕੀਤਾ ਹੀ ਨੇ ਮੇਰਾ ਪੁੱਤ ਅਸਾਂ ਆਖਿਆ ਅੱਲਾ ਪਾਕ ਉਹਨੂੰ ਮੁਤਾਜ ਕਰੇ ਹੈ ਇਹ ਤਾਂ ਹੁਣ ਰੱਬ ਵੱਲੋਂ ਹੋਈ ਆਈ ਸੁਣ ਜੀ ਠੀਕ ਹੈ ਠੀਕ ਹੈ ਮੈਨੂੰ ਸ਼ੱਕ ਪਾਉਂਦਾ ਛੋਰ ਜਿਹੜਾ ਨਾ ਮਲਵੇਰ ਨਾਲ ਪਿਆਰ ਨਹੀਂ ਕਰਦਾ ਤਾ ਉਹ ਪਾਗਲ ਆ ਨਹੀਂ ਜਿਹੜਾ ਪਹਿਲਾਂ ਬਾਹਰ ਸ਼ਹਿਰ ਚ ਕਰੇ ਸਾਂ ਇਸ ਗੱਲ ਤੇ ਮੈਨੂੰ ਯਕੀਨ ਨਹੀਂ ਹੁੰਦਾ ਪਿਆ ਜਿਹੜਾ ਮੈਂ ਕਾਈ ਗੱਲ ਕਰੇਨਾ ਉਹ ਗੁਕਾਈ ਕਰੇਂਦਾ ਜਿਸ ਵੇਲੇ ਮੈਂ ਸ਼ੇਰ ਦਾ ਨਾਂ ਲੈਂਦਾ ਅੱਬਾ ਅੱਲਾ ਪਾਕ ਰਾਜ਼ੀ ਹੁੰਦਾ ਜੇ ਮੁਤਾਜ ਨਾਲ ਸ਼ਾਦੀ ਕਰੀਏ ਤਾਂ ਮੁੜ ਮੁੜ ਉਹਦੀ ਗੱਲ ਕਿਉਂ ਕਰੇਂਦਾ ਮਾਵਾਂ ਯਾਰ ਇਤਨੀ ਉਮਰ ਨਿਭਾਈ ਬੈਠਾ ਅੱਜ ਵਾਲਾ ਪੁੱਤ ਦੇ ਕਦਮ ਵੇਖ ਕਿਹੜੇ ਪਾਸੇ ਟੁੱਟਦੇ ਤੇ ਕੀ ਕਰੇਂਦਾ ਵੇਖੀ ਕਰਦਾ ਬਾਲ ਡੀਪ ਕੱਢੀ ਖੋਤਾ ਸ਼ੁਕੋ ਰੇ ਤੇ ਤੂੰ ਵੀ ਖੁਸ਼ ਹੋਈ ਹੈ ਹੁਣ ਇਹ ਸਹੀ ਚੱਲਦਾ ਨੈਟ ਸ਼ੈਟ ਸਹੀ ਚੱਲ ਵਟਸਐਪ ਬਣਾ ਲੇ ਚਲੋ ਹੁਣ ਐਵੇਂ ਕੋ ਤੰਗ ਕਰੇ ਨਾ ਫੋਨ ਸ਼ੋਨ ਤੇ ਮੈਂ ਦੱਸੀ ਚਲੋ ਸ਼ੁਕਰ ਹੈ ਬੰਦੇ ਨੰਬਰ ਲੱਭ ਲੈਂਦੇ ਰਹੇ ਬੰਦੇ ਬਹੁ ਲੱਖ ਸ਼ਟ ਕਰਦੇ ਹੀ ਨੀ ਲੱਖ ਹੀ ਬੰਦੇ ਵੀ ਇੱਥੇ ਹੀ ਵਧੇ ਨੀ ਵਾਲੇਕੁਮ ਸਲਾਮ ਕੀ ਹਾਲ ਹੈ ਠੀਕ ਹੋ ਜੀ ਠੀਕ ਹੈ ਬਹੁ ਬਹੁ ਖੋਲ ਕੇ ਮੇਰੀ ਭੈਣ ਥੋੜਾ ਖੋਲ ਕੇ ਬਹੁ ਖੋਲ ਸੁਣਾਓ ਤਾਰਾ ਦੀ ਦੁਆ ਲੱਤਾਂ ਦਾ ਨਾ ਬਸ ਅੱਲਾ ਦਾ ਕਰਮ ਹੈ ਜਿਹੜੇ ਹਾਲ ਚ ਵੀ ਰੱਖੇ ਹੋਣ ਕੀ ਕਿਸੇ ਨੂੰ ਰੋ ਕੇ ਦੱਸੀਏ ਵੀ ਤੇ ਕਿਆ ਫਾਇਦਾ ਯਾਰ ਮੈਂ ਸ਼ਰਮਿੰਦਾ ਪ੍ਰੇਮੀ ਬੜਾ ਬਾਬੇ ਦੀ ਗੱਲ ਤੋਂ ਜਿਹੜਾ ਤੁਹਾਡੇ ਨਾਲ ਜਿਵੇਂ ਉਹ ਕਰ ਗਿਆ ਗੱਲਬਾਤ ਬਸ ਉਹਦੀ ਉਹਦਾ ਆਪਣਾ ਮਨ ਉਹਦੀ ਆਪਣੀ ਸੋਚ ਤੇ ਮੈਂ ਤਕਲੀਫ ਹੋਈ ਹੈ ਬਾਕੀ ਮੁੰਡਾ ਸਿੱਧੀਆਂ ਵਾਲੇ ਤੇ ਚੁੱਪ ਕਰ ਜਾਂਦੇ ਹੋ ਉਹਨਾਂ ਦੀ ਅੱਖੀ ਤੇ ਥੱਲੇ ਹੀ ਆਉਂਦੀਆਂ ਮੈਂ ਨਾ ਮਾਜ਼ਰਤ ਕਰਨ ਆਇਆ ਮੈਂ ਮਾਫ਼ੀ ਮੰਗਣ ਆਇਆ ਉਹਦੀ ਤਰਫੋਂ ਮੈਨੂੰ ਬੜੀ ਸ਼ਰਮਿੰਦਗੀ ਹੋਈ ਹੈ ਤੇ ਐਸੀ ਕੋਈ ਗੱਲ ਨਹੀਂ ਹੈ ਮੈਨੂੰ ਜਿੱਥੇ ਇਹ ਹੈ ਉੱਥੇ ਦੁਨੀਆਂ ਦੀ ਕੋਈ ਸ਼ਾਇਦ ਵੀ ਕੋਈ ਨਹੀਂ ਹੈ ਤੇ ਮੈਂ ਜ਼ਮੀਨ ਜ਼ਮੀਨ ਜਾਂ ਕੋਈ ਸ਼ਾਇਦ ਹੀ ਮੈਨੂੰ ਕੋਈ ਜ਼ਰੂਰਤ ਨਹੀਂ ਹੈ ਤੁਸੀਂ ਸਿਰਫ ਮੈਨੂੰ ਇਹਦਾ ਹੱਥ ਦੇ ਛੱਡੋ ਮੈਨੂੰ ਰਕਬੇ ਕਾ ਸ਼ਾਇਦ ਵੀ ਕੋਈ ਨਹੀਂ ਜ਼ਰੂਰਤ ਹੈ ਹੱਥ ਜੋੜ ਕੇ ਮਿਹਨਤ ਨਹੀਂ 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 ਤੁਸੀਂ ਯਕੀਨ ਕਰ ਜਾਓ ਜਦੋਂ ਮੈਂ ਗੱਲ ਸੁਣੀ ਹੈ ਨਾ ਬਾਬੇ ਤੁਹਾਡੇ ਨਾਲ ਆ ਕੇ ਜਿਵੇਂ ਦੀ ਗੱਲ ਕੀਤੀ ਹੈ ਮੈਨੂੰ ਬੜਾ ਦੁੱਖ ਲੱਗਾ ਹੈ ਕਿ ਇਸ ਤਰ੍ਹਾਂ ਉਹਨਾਂ ਕਿਉਂ ਕੀਤੀ ਹੈ ਲੇਕਿਨ ਉਹ ਇੱਕ ਪਿਓ ਬਣ ਕੇ ਸੋਚ ਰਿਹਾ ਹਾ ਵੱਡੀ ਉਮਰ ਦਾ ਬੰਦਾ ਪੁਰਾਣੀ ਸੋਚ ਦਾ ਬੰਦਾ ਹਾ ਉਸ ਆਖਿਆ ਵੀ ਹੋਣਾ ਚਾਹੀਦਾ ਦੀ ਦਾ ਜੋ ਹਿੱਸਾ ਲੇਕਿਨ ਸਾਨੂੰ ਨਹੀਂ ਚਾਹੀਦਾ ਹਿੱਸਾ ਕਾ ਸ਼ਾਇਦ ਹੀ ਨਹੀਂ ਜ਼ਰੂਰਤ ਅਲਹਮਦੁਲਿਲਾ ਮੈਨੂੰ ਅੱਲਾ ਪਾਕ ਬਹੁਤ ਅੱਛੀ ਨੌਕਰੀ ਦਿੱਤੀ ਹੈ ਅਸੀਂ ਇਹ ਜ਼ਮੀਨ ਰਕਬੇ ਸਾਰਾ ਕੁਝ ਅਸੀਂ ਬਣਾ ਸਕਦੇ ਹਾਂ ਤੁਹਾਨੂੰ ਅੱਲਾ ਪਾਕ ਸੰਭਾਲੇ ਤੋੜ ਦਾ ਪੁੱਤਰ ਦੇਵੇ ਤੇ ਜ਼ਿੰਦਗੀ ਆਲਾ ਦੇਵੇ ਇਹ ਤੁਹਾਡੀ ਨਸਲ ਤੋਂ ਹੀ ਨਾ ਮੁੱਕੇ ਜ਼ਮੀਨ ਅੱਲਾ ਪਾਕ ਇਹ ਜ਼ਮੀਨ ਤੁਹਾਨੂੰ ਨਿਵਾਉ ਰੱਖੇ ਸਾਨੂੰ ਕਿਸੇ ਸ਼ਾਇਦ ਦੀ ਜ਼ਰੂਰਤ ਨਹੀਂ ਹੈ ਤੇ ਤਹਿਰਾਂ ਜਿਹੜੀ ਹੈ ਨਾ ਇਨਸ਼ਾ ਅੱਲਾ ਇਨਸ਼ਾ ਅੱਲਾ ਇਹਨੂੰ ਮੈਂ ਕਦੇ ਵੀ ਔਖਿਆ ਨਾ ਹੋਣ ਦੇਸਾਂਗਾ
ਇਤਨਾ ਸੁੱਖ ਦੇਸਾਂ ਕਿ ਤੁਸੀਂ ਵੀ ਦੁਆਵਾਂ ਦੇਸੋ ਤੇ ਅੱਲਾ ਪਾਕ ਵੀ ਰਾਜ਼ੀ ਹੋ ਜਾਸੀ ਗਿਆ ਮੇਰੇ ਤੇ। ਅੱਲਾ ਤੇਰੇ ਭਲਾ ਕਰੇ। ਪੜ੍ਹਾਈ ਜਿਹੜੀ ਹੈ ਨਾ ਵਾਕਈ ਬੜੀ ਸ਼ਾਇਆ ਹੁੰਦੀ ਹੈ। ਤੂੰ ਇਤਨਾ ਪੜ੍ਹਿਆ ਹੋਇਆ ਹੈ ਕਿ ਤੇਰੀ ਇਹ ਸੋਚ ਤੋਂ ਪਤਾ ਲੱਗ ਗਿਆ। ਠੀਕ ਹੈ, ਉਹ ਆਪਣੀ ਜਾਤ ਸਹੀ ਆ। ਕਿਉਂ ਸਹੀ ਆ? ਉਹ ਪਿਓ ਆ, ਪਿਓ ਤਾਂ ਮੁੜ ਹਰ ਪੁੱਤਰ ਵਾਸਤੇ, ਮਤਲਬ ਕਿ ਆਪਣੇ ਪੁੱਤਰ ਵਾਸਤੇ ਇਹੀ ਚਾਹੁੰਦਾ ਨਾ। ਹਾਂ, ਮੇਰੇ ਪੁੱਤਰ ਕੋਲ ਵੀ ਜੇ ਦਾਤ ਹੋਵੇ, ਮੇਰੇ ਪੁੱਤਰ ਕੋਲ ਵੀ ਗੱਡੀਆਂ ਹੋਵੇ, ਮੇਰਾ ਪੁੱਤਰ ਵੀ ਲੱਠੇ ਹੁੰਦੀ ਹੈ। ਬੰਦਾ ਰਿਸ਼ਤੇ ਨਿਭਾ ਜਾਵੇ ਨਾ ਚੰਗੇ, ਰਿਸ਼ਤੇ ਹੀ ਜਾਇਦਾਦ ਹੁੰਦੀ, ਇਹ ਜ਼ਮੀਨਾਂ, ਇਹ ਸਾਰਾ ਕੁਝ ਕਹਿ ਕੀ ਕਰਨਾ ਹੈ, ਕਿਹਦੇ ਲੈ ਜਾਵਣੀ ਆਰਸ਼ਾ? ਔਰ ਜਦੋਂ ਤੁਹਾਡੇ ਰਿਸ਼ਤੇ ਹੀ ਤੁਹਾਡੇ ਨਾਲ ਨਹੀਂ ਹੈ ਨਾ, ਤੁਹਾਡੀ ਜਾਇਦਾਦਾਂ ਨੂੰ ਕਿਸੇ ਅੱਗ ਲਾਉਣੀ ਹੈ? ਉਹ ਕਿਹੜੀਆਂ ਜਾਇਦਾਦਾਂ ਕਿਸ ਕੰਮ ਦੀਆਂ ਨਾ? ਨਹੀਂ, ਬਹੁਤ ਸੋਹਣੀ ਗੱਲ ਕੀਤੀ, ਮੈਨੂੰ ਤੇਰੀ ਗੱਲ ਨਾ ਬਹੁਤ ਪਸੰਦ ਆਈ। ਤੇ ਅੱਲਾ ਮਾਲਕ ਤੇਰੀ ਜ਼ਿੰਦਗੀ ਕਰੇ, ਤੂੰ ਸਾਡਾ ਮਾਣ ਰੱਖਿਆ ਹੈ। ਤੇ ਮੇਰੀ ਸਲਾਹ ਹੈ ਭਾਈ, ਕੋਈ ਪਰੇਸ਼ਾਨੀ ਆਵਣ ਤੂੰ ਪਹਿਲੇ ਪਹਿਲੇ ਹੀ, ਕਿਉਂਕਿ ਮੈਂ ਡਿਊਟੀ ਤੇ ਵਗ ਜਾਣਾ, ਤੇ ਮੈਂ ਅੱਜ ਹੀ ਮੌਲਵੀ ਸਾਹਿਬ ਨੂੰ ਸੱਦ ਕੇ ਨਾ ਤੇ ਨਿਕਾਹ ਕਰ ਲਵਾਂ, ਸਾਰੀਆਂ ਪਰੇਸ਼ਾਨੀਆਂ ਖਤਮ ਹੋ ਜਾਣ। ਸਾਡੇ ਲਈ ਨਾ ਕਾਹ ਨਹੀਂ ਮੇਰਾ ਪੋਤਰੋ, ਅਸੀਂ ਤੇ ਇਹ ਦੇ ਵੇਖਣ ਵਾਸਤੇ ਬੜੇ ਦਿਨ ਤੋਂ ਤਰਸਦੇ ਵਧੇ ਆ। ਬਸ ਤੇ ਮੁੜ ਤੁਸੀਂ ਤਿਆਰੀ ਕਰੋ, ਮੈਂ ਮੌਲਵੀ ਸਾਹਿਬ ਨੂੰ ਲੈ ਆਉਣਾ ਤੇ ਇਨਸ਼ਾਅੱਲਾ। ਤੁਸੀਂ ਥੈਂ ਬੋ, ਮੌਲਵੀ ਜਾਣੇ ਤੇ ਮੈਂ ਜਾਣਾ, ਮੈਂ ਤੁਹਾਡੀ ਸਾਰੀਆਂ ਗੱਲਾਂ ਸੁਣ ਲਈਆਂ। ਵਾਕਿਆ ਹਕੀਕਤ ਆ, ਜਦੋਂ ਤੂੰ ਜਿਵੇਂ ਵਾਂਗ ਨਿਕਲਿਆ ਹੈ ਨਾ, ਮੈਨੂੰ ਮਾਲੂਮ ਹੋਇਆ ਕਿ ਮੇਰੇ ਘਰ 'ਚ ਕਾਸ਼ਾ ਵੀ ਨਹੀਂ ਬਚੀ। ਔਰ ਜਿਸ ਵਕਤ ਮੈਂ ਆਪਣਾ ਪੁੱਤਰ ਮੇਰੇ ਨਾਲ ਲੜ ਕੇ ਜਾਂਦਾ ਪਿਆ, ਉਹ ਸਭ ਤੋਂ ਵੱਡੀ ਚੀਜ਼ ਤਾਂ ਇੱਕ ਰਿਸ਼ਤਾ ਹੈ, ਤੇ ਜੇਕਰ ਉਹ ਵੀ ਪੁੱਤਰ ਮੈਨੂੰ ਛੱਡ ਕੇ ਵਗ ਜਾਵੇ ਤਾਂ ਮੇਰੇ ਕੋਲ ਕਿਹੜੀ ਸ਼ਹਿਰ ਆਏ ਗਈ? ਜਿਹੜੀ ਇਹ ਜਾਇਦਾਦ, ਇਹ ਘਰ ਬਾਰ, ਮਾਲ ਮੰਨੀ, ਇਹ ਕਿਸ ਕੰਮ ਦੀ? ਕਿਸੇ ਕੰਮ ਦੀ ਵੀ ਕਾਈ ਨਹੀਂ। ਮੇਰਾ ਪੁੱਤ ਤੂੰ ਹੈ ਤਾਂ ਸਭ ਕੁਝ ਜਾਏ। ਪ੍ਰੇਮੀ, ਮੈਂ ਗਲਤ ਹਾਂ, ਮੇਰੀ ਸੋਚ ਗਲਤ ਆ, ਮੈਂ ਹੱਥ ਜੋੜ ਕੇ ਤੇਰੇ ਕੋਲੋਂ ਆਪਣੇ ਪੁੱਤ ਵਾਸਤੇ ਰਿਸ਼ਤਾ ਮੰਗਦਾ। ਸਾਨੂੰ ਕੋਈ ਸ਼ਾਇ ਵੀ ਨਹੀਂ, ਕਿਸੇ ਸ਼ਾਇ ਦੀ ਲੋੜ ਕਾਈ ਨਹੀਂ। ਸਫੀਕਾ ਮੈਂ ਦੇ ਲੈ ਜਾਵਣੀ, ਪਰ ਨਾ ਬਾਕੀ ਹਰ ਸ਼ਾਇ ਤੂੰ ਆਪਣੇ ਕੋਲ ਰੱਖ। ਜਿਹੜਾ ਨਾ ਤਰਾਜ਼ੂ ਇੱਥੇ ਖੜੋਤਾ ਹੋਵੇ ਨਾ, ਤਾਂ ਜੋਕ ਵਗਦੀ ਪਈ ਹੋਵੇ ਨਾ, ਤਾਂ ਪਤਾ ਲੱਗ ਜਾਂਦਾ ਵੀ ਬਾਹਰ ਕਿਹੜੀ ਪਾਸੇ ਜ਼ਿਆਦਾ। ਤੇ ਇਹ ਗੱਲ ਤਾਂ ਮੈਂ ਚਾਹੁੰਦਾ, ਤਰਾਜ਼ੂ ਮੈਂ ਕਾਫੀ ਦੇਰ ਦਾ ਚਾਇਆ ਹੋਇਆ, ਮੈਂ ਵੇਂਦਾ ਰਹਿੰਦਾ ਤਰਾਜ਼ੂ ਨੂੰ, ਲੇਕਿਨ ਅੱਜ ਮੈਂ ਹਾਰ ਗਿਆ। ਮੈਂ ਕਿਉਂ? ਮੇਰੀ ਭੈਣ ਵੀ ਹੈ, ਮੇਰੀ ਧੀ ਵੀ ਹੈ, ਕਿਉਂਕਿ ਮਾਂ ਪਿਓ ਸਾਡਾ ਨਿੱਕੇ ਜਿਹੇ ਅਸੀਂ ਤਾਂ ਮਰ ਗਿਆ। ਤੂੰ ਮੰਗ ਕਿਹੜੀ ਕਿਹੜੀ ਸ਼ਾਇ ਮੰਗਣੀ? ਜਿਹੜਾ ਤੇਰਾ ਹਿੱਸਾ ਉਹ ਤਾਂ ਤੈਨੂੰ ਮਿਲਣਾ ਹੀ ਮਿਲਣਾ, ਉਹ ਤਾਂ ਸਾ ਮੈਂ ਦੇਣੀ ਹੀ ਪਏ, ਮੈਂ ਭੋਏ ਦੇਣੀ। ਉਸ ਤੋਂ ਇਲਾਵਾ ਜੋ ਜਿੱਥੇ ਤੂੰ ਹੱਥ ਰੱਖਣਾ, ਗੱਡੀ ਤੋਂ ਜਿਹੜੀ ਆਖਣੀ, ਜੋ ਮੇਰੇ ਕੋਲ ਤਰਕਾ ਹੈ, ਇੰਜ ਤਾਂ ਹੁਣ ਹੋਣਾ ਹੀ ਨਹੀਂ ਨਾ। ਜਿਹੜੀ ਇਹਦੇ ਹਿੱਸੇ ਦੀ ਹੈ ਨਾ, ਉਹ ਮੈਂ ਜਿੱਥੇ ਅੱਠ ਕਿੱਲੇ ਦੇਣੇ ਹਨ, ਉੱਥੇ ਮੈਂ 15 ਕਿੱਲੇ ਤੋਂ ਦੇਣੇ ਨੂੰ। ਉਸ ਤੋਂ ਇਲਾਵਾ ਤੂੰ ਹੁਣ ਜਵਾਈ ਹੈ ਸਾਡਾ, ਤੇ ਉਸ ਤੋਂ ਇਲਾਵਾ ਤੂੰ ਜਿਹੜੀ ਜਿਹੜੀ ਸ਼ਾਇਦ ਤੋਂ ਮੰਗਣੀ ਹੈ ਨਾ, ਮੈਂ ਪ੍ਰੇਮੀ ਆ ਜਾ। ਮੇਰੀ ਸਲਾਹ ਹੈ ਕਿ ਮੈਂ ਵਗ ਜਾਣਾ, 4 ਮਹੀਨੇ ਬਾਅਦ ਮੁੜ ਵਾਪਸ ਆਉਣਾ, ਤੇ ਤੁਸੀਂ ਸਭ ਤੋਂ ਕੀਮਤੀ ਤੇ ਸਭ ਤੋਂ ਜਿਹੜਾ ਹੈ ਨਾ ਮੇਰੇ ਨਜ਼ਦੀਕ ਮਹਿੰਗੀ ਤੋਂ ਮਹਿੰਗੀ ਚੀਜ਼ ਇਹੀ ਹੈ ਕਿ ਮੈਂ ਇਹ ਰਿਸ਼ਤੇ ਦੇ ਵਿੱਚ ਬਣ ਜਾਵਾਂ। ਤੂੰ ਨੌਕਰੀ ਰੱਖੇ ਤੇ ਤੇਰੀ ਆਪਣੀ ਮਰਜ਼ੀ, ਠੀਕ ਹੈ, ਨਾ ਰੱਖੇ ਤੇ ਇਤਨਾ ਤੇਰੇ ਕੋਲ ਪੈਸਾ ਹੈ ਕਿ ਤੂੰ ਆਪਣਾ ਕਾਰੋਬਾਰ ਆਪ ਕਰ ਸਕਦਾ। ਮੌਲਵੀ ਸਾਹਿਬ ਇੰਜ ਅਸਾਂ ਨਹੀਂ ਲਾਇਆ ਆਪਣਾ, ਅਸੀਂ ਆਪਣੇ ਦੇਹ ਨੂੰ ਡੋਲਾ ਨਾਲ ਪਰਨਾ ਕੇ ਲੈ ਜਾਸਾਂ। ਇਹ ਅੱਜ ਤੂੰ ਅਗਾਂ ਮੇਰੀ ਨੂੰਹ
ਬਲਕਿ ਨੋ ਨੀ ਮੇਰੀ ਧੀ ਆਈ ਤੇ ਹੁਣ ਇੱਥੇ ਹੱਥ ਖੜੇ ਕਰੋ ਕਿ ਸਾਨੂੰ ਪਤਾ ਲੱਗੇ ਕਿ ਸਾਨੂੰ ਰਿਸ਼ਤਾ ਲੁਹਾ ਹੋ ਗਿਆ। ਨਹੀਂ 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 ਕਰੋ ਸ਼ਗਨ, ਸਾਰੇ ਸ਼ਗਨ ਕਰਨੇ ਨੂੰ, ਜਿਹਨਾਂ ਧੀਆਂ ਦਾ ਖਾਧਾ ਨਾ ਜਿਹਨਾਂ ਧੀਆਂ ਦਾ ਆਕ ਰੱਖਿਆ ਉਹਨਾਂ ਤੋਂ ਵੱਡਾ ਲਾਂਤੀ ਕੋਈ ਨੀ ਹੁੰਦਾ ਤੇ ਤੁਸੀਂ ਦੁਆ ਕਰੋ।